ਨਮਸਕਾਰ ਜੀ, ਸਤਿ ਸ਼੍ਰੀ ਅਕਾਲ ਜੀ। ਤੁਹਾਡੀ ਆਪਣੀ ਆਰਤੀ ਤੁਹਾਡੇ ਲਈ ਲੈ ਕੇ ਹੈਗੀਆਂ ਕਿਸਮਤ ਕਰਮਾ। ਅੱਜ ਦੇ ਸ਼ੋਅ ਦੇ ਵਿੱਚ ਸਾਡੇ ਕਾਰਡ, ਸਾਡੇ ਪੱਤੇ ਦੇਖੂੰਗੀ। ਤੁਹਾਨੂੰ ਸਾਰਿਆਂ ਨੂੰ ਦੱਸੂੰਗੀ ਕਿ ਕਿਸ ਤਰ੍ਹਾਂ ਜਾਂ ਕਿੰਨੀ ਜਲਦੀ ਤੁਸੀਂ ਆਪਣੀ ਲਾਈਫ 'ਚ ਖੁਦ ਇੰਪਰੂਵਮੈਂਟ ਜਾਂ ਸਹੀ ਸਟਰੋਂਗ ਪੋਜ਼ੀਟਿਵ ਐਨਰਜੀ ਲੈ ਕੇ ਆ ਸਕਦੇ ਆ। ਯਾਦ ਰੱਖਣਾ, ਜੇ ਤੁਸੀਂ ਆਪਣੇ ਬਾਰੇ 'ਚ ਕੋਈ ਵੀ ਗੱਲ ਪੁੱਛਣਾ ਚਾਹੁੰਦੇ, ਆਪਣੇ ਸਵਾਲ, ਆਪਣੇ ਕੁਐਸਚਨ ਪਹਿਲਾਂ ਤੋਂ ਹੀ ਰੈਡੀ ਰੱਖਣਾ, ਤਿਆਰ ਰੱਖਣਾ, ਤਾਂ ਕਿ ਕਾਰਡਸ ਦੇ ਹਿਸਾਬ ਦੇ ਨਾਲ ਤੁਹਾਡੀ ਪੂਰੀ ਮਦਦ ਕਰ ਸਕਾਂ, ਤੁਹਾਨੂੰ ਦੱਸ ਸਕਾਂ ਕਿ ਕਿਸ ਤਰ੍ਹਾਂ ਜਾਂ ਕਿੰਨੀ ਜਲਦੀ ਤੁਸੀਂ ਆਪਣੀ ਲਾਈਫ ਨੂੰ ਖੁਦ ਪੋਜ਼ੀਟਿਵ ਬਣਾ ਸਕਦੇ ਹੋ ਜਾਂ ਖੁਦ ਸਟਰੋਂਗ ਬਣਾ ਸਕਦੇ ਆ। ਯਾਦ ਰੱਖਣਾ, ਜੇ ਤੁਸੀਂ ਅੱਜ ਦੇ ਲਾਈਵ ਇੰਟਰੈਕਟਿਵ ਸ਼ੋਅ ਦੇ ਵਿੱਚ ਹਿੱਸਾ ਲੈਣਾ ਚਾਹੁੰਦੇ ਹੈਗੇ ਆ ਤਾਂ ਜਿਹੜਾ ਨੰਬਰ ਸਕਰੀਨ ਦੇ ਥੱਲੇ ਲਿਖਿਆ ਆ ਰਿਹਾ ਹੈਗਾ ਆ, ਐਸੀ ਨੰਬਰ ਦੇ ਜ਼ਰੀਏ ਮੈਨੂੰ ਕੰਟੈਕਟ ਕਰ ਸਕਦੇ ਹੈਗੇ ਆ। ਜਿੰਨੀ ਵੀ ਮੇਰੇ ਕੋਲ ਹੋ ਸਕੇ ਤੁਹਾਡੀ ਮਦਦ ਜਾਂ ਤੁਹਾਡੀ ਹੈਲਪ ਜ਼ਰੂਰ ਕਰੂੰਗੀ। ਯਾਦ ਰੱਖਣਾ, ਦ 090 ਨੰਬਰ ਇਜ਼ ਦ ਨੰਬਰ that you can call ਕਿ ਜੇ ਤੁਸੀਂ ਲਾਈਵ ਸਟੂਡੀਓ ਦੇ ਵਿੱਚ ਮੇਰੇ ਨਾਲ ਐਸੀ ਵੇਲੇ ਗੱਲ ਕਰਨਾ ਚਾਹੁੰਦੇ ਹੈਗੇ ਆ, ਜਾਂ ਫਿਰ ਜੇ ਤੁਸੀਂ ਮੇਰੇ ਨਾਲ ਆਫ ਏਅਰ ਗੱਲ ਕਰਨਾ ਚਾਹੁੰਦੇ ਆ ਜਾਂ ਮੈਨੂੰ ਆ ਕੇ ਮਿਲਣਾ ਚਾਹੁੰਦੇ ਆ, ਤੇ ਉਹਦੇ ਲਈ ਜਿਹੜਾ ਪ੍ਰੀ ਬੁਕਿੰਗ ਨੰਬਰ ਹੈਗਾ ਆ, ਉਸ ਨੰਬਰ ਦੇ ਜ਼ਰੀਏ ਵੀ ਤੁਸੀਂ ਕੰਟੈਕਟ ਕਰ ਸਕਦੇ ਆ। ਜਿੰਨੀ ਵੀ ਮੇਰੇ ਕੋਲ ਹੋ ਸਕੇ ਤੁਹਾਡੀ ਮਦਦ ਜਾਂ ਤੁਹਾਡੀ ਹੈਲਪ ਜ਼ਰੂਰ ਕਰੂੰਗੀ। ਪਰ ਰਿਮੈਂਬਰ ਵਨ ਥਿੰਗ, ਆਈ ਕੈਨ ਓਨਲੀ ਹੈਲਪ ਯੂ ਇਫ ਯੂ ਕਮਿਊਨੀਕੇਟ ਵਿਦ ਮੀ। ਜਦ ਤੱਕ ਤੁਸੀਂ ਮੈਨੂੰ ਕਹਿੰਦੇ ਨਹੀਂ ਜਾਂ ਦੱਸਦੇ ਨਹੀਂ ਹੈਗੇ ਕਿ ਆਰਤੀ ਜੀ ਆਹ ਉਲਝਣ ਆ ਜਾਂ ਆਹ ਪ੍ਰੋਬਲਮ ਆ, ਉਦੋਂ ਤੱਕ ਕੁਛ ਨਹੀਂ ਹੋ ਸਕਦਾ ਹੈਗਾ। ਇਟਸ ਯੋਰ ਲਾਈਫ, ਇਟਸ ਯੋਰ ਐਨਰਜੀ ਐਂਡ ਇਟਸ ਅਪ ਟੂ ਯੂ ਟੂ ਮੇਕ ਇਟ ਵਾਟ ਯੂ ਵਾਂਟ ਇਟ ਟੂ ਬੀ। ਜੇ ਤੁਸੀਂ ਆਪਣੀ ਲਾਈਫ ਨੂੰ ਪੋਜ਼ੀਟਿਵ ਬਣਾਉਣਾ ਚਾਹੁੰਦੇ ਆ, ਥੋੜ੍ਹੀ ਜਿਹੀ ਸਹੀ ਮਿਹਨਤ ਕਰੋ, ਥੋੜ੍ਹੀ ਜਿਹੀ ਸਹੀ ਕੋਸ਼ਿਸ਼ ਕਰੋ, ਤੇ ਦੇਖੋ ਕਿ ਕੀ ਕੁਛ ਨਹੀਂ ਹੋ ਸਕਦਾ ਹੈਗਾ। ਬਟ ਇਫ ਯੂ ਡੋਨਟ ਬੋਦਰ, ਜਾਂ ਤੁਸੀਂ ਆਪਣੇ ਵੱਲੋਂ ਟਰਾਈ ਨਹੀਂ ਕਰਦੇ ਜਾਂ ਮਿਹਨਤ ਨਹੀਂ ਕਰਦੇ ਹੈਗੇ, ਫਿਰ ਕੁਛ ਵੀ ਨਹੀਂ ਹੋ ਸਕਦਾ ਹੈਗਾ। ਐਟ ਦੀ ਐਂਡ ਆਫ ਦ ਡੇ ਆਈ ਕੈਨ ਓਨਲੀ ਹੈਲਪ ਯੂ ਸੋ ਮਚ। ਯਾਦ ਰੱਖਣਾ ਕਿ ਜੇ ਤੁਸੀਂ ਅੱਜ ਦੇ ਲਾਈਵ ਇੰਟਰੈਕਟਿਵ ਸ਼ੋਅ ਦੇ ਵਿੱਚ ਹਿੱਸਾ ਲੈਣਾ ਚਾਹੁੰਦੇ ਹੈਗੇ ਆ, ਡੈਫੀਨੇਟਲੀ ਗਿਵ ਮੀ ਅ ਕਾਲ ਔਨ ਦ ਨੰਬਰ ਐਟ ਦ ਬਾਟਮ ਆਫ ਦ ਸਕਰੀਨ। ਜਿੰਨੀ ਵੀ ਮੇਰੇ ਕੋਲ ਹੋ ਸਕੇ ਤੁਹਾਡੀ ਹੈਲਪ ਜ਼ਰੂਰ ਕਰੂੰਗੀ। ਬਾਕੀ ਯਾਦ ਰੱਖਣਾ ਕਿ ਇਹ ਸ਼ੋਅ ਦੇ ਵਿੱਚ ਜਿਸ ਤਰੀਕੇ ਨਾਲ ਮੈਂ ਤੁਹਾਡੇ ਕਾਰਡਸ ਦੇਖਦੀ ਹੈਗੀ ਆ, ਇਸ ਐਜ਼ ਪਰ ਸਪਿਰਿਚੁਅਲਿਟੀ। ਸੋ ਇਹਦੇ ਵਿੱਚ ਮੈਨੂੰ ਤੁਹਾਡੀ ਕੋਈ ਵੀ ਪਰਸਨਲ ਇਨਫੋਰਮੇਸ਼ਨ ਜਾਂ ਤੁਹਾਡੀ ਪਰਸਨਲ ਡੀਟੇਲਸ ਦੀ ਜ਼ਰੂਰਤ ਨਹੀਂ ਹੁੰਦੀ ਹੈਗੀ। all I need is your question। ਸਿਰਫ ਮੈਨੂੰ ਤੁਹਾਡੇ ਸਵਾਲ ਦੀ ਜ਼ਰੂਰਤ ਆ, ਤੁਹਾਡੇ ਕੁਐਸਚਨ ਦੀ ਜ਼ਰੂਰਤ ਆ, ਫਿਰ ਉਸ ਹਿਸਾਬ ਦੇ ਨਾਲ ਮੈਂ ਤੁਹਾਡੀ ਮਦਦ ਕਰ ਦੂੰਗੀ, ਤੁਹਾਡੀ ਹੈਲਪ ਕਰ ਦੂੰਗੀ। ਬਾਕੀ ਤੁਸੀਂ ਇੰਨੀ ਗੱਲ ਜ਼ਰੂਰ ਯਾਦ ਰੱਖਣੀ ਹੈਗੀ ਕਿ ਜੇ ਤੁਸੀਂ ਆਪਣੇ ਬਾਰੇ 'ਚ ਕੋਈ ਵੀ ਗੱਲ ਪੁੱਛਣਾ ਚਾਹੁੰਦੇ ਹੈਗੇ ਆ, ਮੈਂ ਤੁਹਾਨੂੰ ਇਹੀ ਰਿਕੁਐਸਟ ਕਰੂੰਗੀ ਕਿ ਤੁਸੀਂ ਸਿਰਫ ਆਪਣਾ ਕੁਐਸਚਨ, ਆਪਣਾ ਸਵਾਲ ਤੁਸੀਂ ਰੈਡੀ ਰੱਖਣਾ ਹੈਗਾ ਆ। ਵਨ ਯੂ ਕੁਐਸਚਨ ਇਜ਼ ਰੈਡੀ, ਡੈਫੀਨੇਟਲੀ ਗਿਵ ਮੀ ਅ ਕਾਲ। ਫਿਰ ਉਸ ਹਿਸਾਬ ਦੇ ਨਾਲ ਤੁਸੀਂ ਸਿਰਫ ਆਪਣਾ ਕੁਐਸਚਨ ਪੁੱਛਣਾ ਹੋਊਗਾ ਐਂਡ ਆਈ'll do my best to help you। ਪਰ ਤੁਹਾਡੀ ਕੋਈ ਵੀ ਪਰਸਨਲ ਇਨਫੋਰਮੇਸ਼ਨ, ਤੁਹਾਡਾ ਨਾਮ ਵਗੈਰਾ, you don't need to give because I don't need that information। it's a spiritual reading। spiritual reading ਦੇ ਵਿੱਚ ਇਸ ਤਰੀਕੇ ਦੀ ਇਨਫੋਰਮੇਸ਼ਨ ਦੀ ਬਿਲਕੁਲ ਵੀ ਕੋਈ ਜ਼ਰੂਰਤ ਨਹੀਂ ਹੁੰਦੀ ਹੈਗੀ। ਸੋ the only thing that I need from you is your question। ਬਸ ਮੈਂ ਇਹੀ ਤੁਹਾਨੂੰ ਰਿਕੁਐਸਟ ਕਰੂੰਗੀ ਕਿ ਜਿਹੜਾ ਵੀ ਉਹ ਸਵਾਲ ਹੋਊਗਾ, ਕੁਐਸਚਨ ਹੋਊਗਾ, ਇੱਕੋ ਹੀ ਕੁਐਸਚਨ ਹੋਵੇ ਅਤੇ ਇੱਕ ਇਨਸਾਨ ਦੇ ਬਾਰੇ ਹੋਵੇ। ਬੈਸਟ ਆ ਕਿ ਜੇ ਉਹ ਸਵਾਲ, ਉਹ ਕੁਐਸਚਨ ਤੁਹਾਡੇ ਆਪਣੇ ਬਾਰੇ ਹੋਵੇ, ਕਿਉਂਕਿ ਉਹਦੇ ਨਾਲ ਉਸ ਹਿਸਾਬ ਦੇ ਨਾਲ ਮੈਂ ਤੁਹਾਡੀ ਜ਼ਿਆਦਾ ਮਦਦ ਕਰ ਸਕੂੰਗੀ। ਜੇ ਤੁਸੀਂ ਕਿਸੇ ਹੋਰ ਦੇ ਲਈ ਪੁੱਛਣਾ ਚਾਹੁੰਦੇ ਹੈਗੇ ਆ, ਉਹ ਵੀ ਤੁਸੀਂ ਪੁੱਛ ਸਕਦੇ ਆ। ਪਰ ਯਾਦ ਰੱਖਣਾ ਕਿ ਜੇ ਤੁਸੀਂ ਕਿਸੇ ਹੋਰ ਦੇ ਬਾਰੇ ਪੁੱਛਣਾ ਚਾਹੁੰਦੇ ਹੈਗੇ ਆ, ਤਾਂ ਉਹ ਤੁਹਾਡੀ ਇਮੀਡੀਏਟ ਫੈਮਿਲੀ ਵਿੱਚੋਂ ਹੋਣੇ ਚਾਹੀਦੇ ਆ। ਫੋਰ ਐਗਜ਼ਾਮਪਲ, ਜੇ ਤੁਸੀਂ ਆਪਣੇ ਭੈਣ ਭਰਾਵਾਂ ਦੇ ਬਾਰੇ 'ਚ ਪੁੱਛਣਾ ਹੈਗਾ ਆ, ਜਾਂ ਫਿਰ ਤੁਹਾਡੀ ਕਿਤੇ ਰਿਸ਼ਤੇ ਦੀ ਗੱਲ ਚੱਲ ਰਹੀ ਹੈਗੀ ਆ, ਉਹਦੇ ਬਾਰੇ 'ਚ ਤੁਸੀਂ ਪੁੱਛਣਾ ਚਾਹੁੰਦੇ ਹੈਗੇ ਆ, ਜਾਂ ਆਪਣੇ ਪਾਰਟਨਰ ਦੇ ਬਾਰੇ 'ਚ ਪੁੱਛਣਾ ਚਾਹੁੰਦੇ ਹੈਗੇ ਆ, ਜਾਂ ਬੱਚਿਆਂ ਦੇ ਬਾਰੇ 'ਚ ਪੁੱਛਣਾ ਚਾਹੁੰਦੇ ਹੈਗੇ ਆ, ਪੇਰੈਂਟਸ ਦੇ ਬਾਰੇ 'ਚ ਪੁੱਛਣਾ ਆ, ਉਹ ਤੁਸੀਂ ਆਪਣੇ ਪੁੱਛ ਸਕਦੇ ਹੈਗੇ ਆ। ਪਰ ਜੇ ਤੁਸੀਂ ਮੈਨੂੰ ਕਹੋ ਕਿ ਆਰਤੀ ਜੀ ਅਸੀਂ ਕਿਸੇ ਫਰੈਂਡ ਦੇ ਮੁੰਡੇ ਦੇ ਬਾਰੇ 'ਚ ਜਾਣਨਾ ਆ, ਜਾਂ ਕਿਸੇ ਫਰੈਂਡ ਦੀ ਕੁੜੀ ਦੇ ਬਾਰੇ 'ਚ ਜਾਣਨਾ ਹੈਗਾ, then that's unethical and immoral and I wouldn't be able to help you with anything like that। ਪਰ ਹਾਂ, ਜੇ ਤੁਸੀਂ ਇਮੀਡੀਏਟ ਫੈਮਿਲੀ ਦੇ ਬਾਰੇ 'ਚ ਪੁੱਛਣਾ ਚਾਹੁੰਦੇ ਹੈਗੇ ਆ, ਤੇ ਫਿਰ ਜਿੰਨੀ ਵੀ ਮੇਰੇ ਕੋਲ ਹੋ ਸਕੇ ਤੁਹਾਡੀ ਮਦਦ, ਤੁਹਾਡੀ ਹੈਲਪ ਜ਼ਰੂਰ ਕਰੂੰਗੀ। ਪਰ ਇੱਕ ਗੱਲ ਤੁਸੀਂ ਜ਼ਰੂਰ ਯਾਦ ਰੱਖਣੀ ਹੈਗੀ ਹੈ ਕਿ ਜਿਨ੍ਹਾਂ ਦੀ ਵੀ ਰੀਡਿੰਗ ਮੈਂ ਕਰੂੰਗੀ, ਜੇ ਕੋਈ ਉਪਾਅ ਜਾਂ ਕੋਈ ਰੈਮੇਡੀ ਬਣਦੀ ਆ, ਉਹਨਾਂ ਦੀ ਨਿਕਲਦੀ ਹੈਗੀ ਆ, ਉਹ ਉਪਾਅ, ਉਹ ਰੈਮੇਡੀ ਉਸੇ ਇਨਸਾਨ ਨੂੰ ਕਰਨੀ ਪਊਗੀ ਕਿ ਜਿਨ੍ਹਾਂ ਦੀ ਮੈਂ ਰੀਡਿੰਗ ਕਰ ਰਹੀ ਹੈਗੀ ਆ। ਇਟਸ ਨੋਟ ਲਾਈਕ ਕਿ ਉਹਨਾਂ ਦੇ ਬਿਹਾਫ 'ਤੇ ਕੋਈ ਹੋਰ ਰੈਮੇਡੀਜ਼ ਕਰ ਦੇਵੇ ਅਤੇ ਉਹਦੇ ਨਾਲ ਹੈਲਪ ਹੋ ਜੂਗੀ। ਇਟ ਵੁਡਨਟ ਹੈਲਪ ਐਂਡ ਆਈ'll explain why। ਕਿਉਂਕਿ ਬੇਸਿਕਲੀ ਜਿਹੜਾ ਇਨਸਾਨ ਸਭ ਤੋਂ ਪਹਿਲਾਂ ਆਪਣੇ ਵੱਲੋਂ ਕਰਮ ਕਰਦਾ ਆ, ਉਹ ਆਪਣੀ ਕਿਸਮਤ ਬਦਲਦਾ ਆ। ਸੋ ਜਦੋਂ ਤੁਸੀਂ ਆਪਣੀ ਰੈਮੇਡੀਜ਼ ਕਰਦੇ ਆ, ਤੁਸੀਂ ਉਸ ਹਿਸਾਬ ਦੇ ਨਾਲ ਤੁਸੀਂ ਆਪਣੇ ਕਰਮ ਕਰ ਰਹੇ ਆ, ਅਤੇ ਜਿਹੜਾ ਉਹ ਰੈਮੇਡੀ ਦਾ ਤੁਹਾਨੂੰ ਰਿਜ਼ਲਟ ਮਿਲਣਾ ਆ ਤੁਹਾਡੀ ਲਾਈਫ ਦੇ ਵਿੱਚ, ਉਹ ਤੁਹਾਡੀ ਫਿਰ ਤੇਰੀ ਕਿਸਮਤ ਬਣ ਕੇ ਤੁਹਾਡੇ ਸਾਹਮਣੇ ਆਉਣੀ ਹੈਗੀ ਆ। ਫਿਰ ਅਸੀਂ ਜਿੱਦਾਂ ਦੇ ਕਰਮ ਕਰਦੇ ਹਾਂ, ਉਸ ਹਿਸਾਬ ਦੇ ਨਾਲ ਅਸੀਂ ਆਪਣੀ ਕਿਸਮਤ ਬਣਾਉਂਦੇ ਹੈਗੇ ਆ। ਅਸੀਂ ਆਪਣੀ ਕਿਸਮਤ ਨੂੰ ਪੋਜ਼ੀਟਿਵ ਵੀ ਬਣਾ ਸਕਦੇ ਹਾਂ, ਜਾਂ ਰੱਬ ਨਾ ਕਰੇ ਪਰ ਨੈਗੇਟਿਵ ਵੀ ਬਣਾ ਸਕਦੇ ਹੈਗੇ ਆ। ਅਨਫੋਰਚੁਨੇਟਲੀ ਕਾਫੀ ਲੋਕ ਜਾਣੇ ਅਣਜਾਣੇ ਦੇ ਵਿੱਚ ਆਪਣੀ ਤਕਦੀਰ, ਆਪਣੀ ਲੱਕ, ਆਪਣੀ ਕਿਸਮਤ ਨੂੰ ਨੈਗੇਟਿਵ ਵੀ ਬਣਾ ਲੈਂਦੇ ਹੈਗੇ ਆ। God forbid, but if you are suffering with any sort of negative energy of that sort,
ਮੈਂ ਇੰਨੀ ਚੀਜ਼ ਤੁਹਾਨੂੰ ਜ਼ਰੂਰ ਕਹਿਣਾ ਚਾਹੂੰਗੀ ਕਿ ਡੈਫੀਨੇਟਲੀ ਟਰਾਈ ਟੂ ਗੈਟ ਸਮ ਹੈਲਪ ਸੂਨਰ ਰਾਦਰ ਦੈਨ ਲੇਟਰ। ਇਸ ਚੀਜ਼ ਨੂੰ ਜ਼ਿਆਦਾ ਦੇਰ ਦੇ ਲਈ ਨਹੀਂ ਰਹਿਣ ਦੇਣਾ ਚਾਹੀਦਾ ਹੈਗਾ, ਜ਼ਿਆਦਾ ਦੇਰ ਦੇ ਲਈ ਇਹਨੂੰ ਜ਼ਿਆਦਾ ਖਰਾਬ ਨਾ ਹੋਣ ਦਿਓ, ਕਿਉਂਕਿ ਜੇ ਕੋਈ ਵੀ ਜ਼ਿਆਦਾ ਨੈਗੇਟਿਵ ਐਨਰਜੀ ਜ਼ਿਆਦਾ ਸਟਰੋਂਗ ਹੁੰਦੀ ਆ ਜਾਂ ਜ਼ਿਆਦਾ ਖਰਾਬ ਹੁੰਦੀ ਹੈਗੀ ਆ then you wouldn't be able to move forward। ਜੇ ਤੁਸੀਂ ਆਪਣੀ ਜ਼ਿੰਦਗੀ 'ਚ ਅੱਗੇ ਵਧਣਾ ਚਾਹੁੰਦੇ ਹੈਗੇ, ਅੱਗੇ ਜਾਣਾ ਚਾਹੁੰਦੇ ਹੈਗੇ, ਫਿਰ ਆਪਣੇ ਵੱਲੋਂ ਸਹੀ ਸਟੈਪ ਲਓ, ਆਪਣੇ ਵੱਲੋਂ ਸਹੀ ਕੋਸ਼ਿਸ਼ ਕਰੋ ਅਤੇ ਦੇਖੋ ਕਿ ਕੀ ਕੁਛ ਨਹੀਂ ਹੋ ਸਕਦਾ ਹੈਗਾ। ਪਰ ਕਦੇ ਵੀ ਤੁਸੀਂ ਆਪਣੇ ਮਨ ਦੇ ਵਿੱਚ ਇਹ ਨਾ ਸੋਚੋ ਜਾਂ ਇਹ ਖਿਆਲ ਨਾ ਲੈ ਕੇ ਆਓ ਕਿ ਆਪਾਂ ਨੇ ਨੈਗੇਟਿਵ ਐਨਰਜੀ ਦਾ ਸਹਾਰਾ ਲੈ ਕੇ ਕੋਈ ਪੋਜ਼ੀਟਿਵ ਕੰਮ ਕਰਨਾ ਹੈਗਾ ਆ। ਇਹ ਦੋਨੋਂ ਚੀਜ਼ਾਂ ਦਾ ਮੇਲ ਨਹੀਂ ਹੁੰਦਾ। Negative energy is never going to turn into positive energy. That is what it is। ਪੋਜ਼ੀਟਿਵ ਐਨਰਜੀ ਆਪਣੀ ਜਗ੍ਹਾ ਆ। ਫਿਰ ਜੇ ਤੁਸੀਂ ਆਪਣੀ ਲਾਈਫ ਦੇ ਵਿੱਚ ਰੱਬ ਨਾ ਕਰੇ ਕੋਈ ਇੱਦਾਂ ਦੀ ਸਿਚੁਏਸ਼ਨ ਹੋਵੇ, ਪਰ ਜੇ ਤੁਸੀਂ ਫੀਲ ਕਰ ਰਹੇ ਹੈਗੇ ਆ that you're suffering with any sort of a negative element in your life, ਫਿਰ ਤੁਸੀਂ ਸਿਰਫ ਤੇ ਸਿਰਫ ਪਰਮਾਤਮਾ ਦੀ ਸ਼ਕਤੀ ਦਾ ਸੱਚਾ ਸਹਾਰਾ ਲਓ, ਸਿਰਫ ਪੋਜ਼ੀਟਿਵ ਐਨਰਜੀ ਦਾ ਸਹਾਰਾ ਲਓ ਕਿ ਜਿਹਦੇ ਨਾਲ ਤੁਹਾਡੀ ਸਹੀ ਮਦਦ ਹੋ ਸਕਦੀ ਹੈਗੀ ਆ। ਉਸ ਹਿਸਾਬ ਦੇ ਨਾਲ ਜਦੋਂ ਤੁਸੀਂ ਅੱਗੇ ਵਧਾਂਗੇ ਆਪਣੀ ਲਾਈਫ ਦੇ ਵਿੱਚ, ਅੱਗੇ ਜਾਓਗੇ, ਐਟ ਲੀਸਟ ਯੂ ਨੋ ਯੂ ਟੇਕਿੰਗ ਦ ਰਾਈਟ ਸਟੈਪਸ, ਅਤੇ ਤੁਹਾਨੂੰ ਇਹ ਤਸੱਲੀ ਹੋਊਗੀ ਕਿ ਕਿਉਂਕਿ ਅਸੀਂ ਰਾਈਟ ਸਟੈਪ ਲਿੱਤੇ ਆ, ਸਾਨੂੰ ਉਹਦੇ ਰਾਈਟ ਰਿਜ਼ਲਟ ਮਿਲਣਗੇ। ਪਰ ਜੇ ਤੁਸੀਂ ਆਪਣੇ ਵੱਲੋਂ ਰਾਈਟ ਸਟੈਪ ਹੀ ਨਹੀਂ ਲੈਂਦੇ ਹੈਗੇ ਜਾਂ ਰਾਈਟ ਕੋਸ਼ਿਸ਼ ਨਹੀਂ ਕਰਦੇ ਹੈਗੇ, ਫਿਰ ਤੁਹਾਨੂੰ ਉਹਦੇ ਰਾਈਟ ਰਿਜ਼ਲਟ ਕਿੱਦਾਂ ਮਿਲਣਗੇ? ਯਾਦ ਰੱਖਣਾ, ਸਾਰਾ ਕੁਝ ਆਪਣੇ ਆਪ ਨਹੀਂ ਹੋਣਾ ਹੈਗਾ। ਜੇ ਤੁਸੀਂ ਕੁਝ ਕਰਾਂਗੇ ਤਾਂ ਕੁਝ ਹੋਊਗਾ, ਜੇ ਕੁਝ ਨਹੀਂ ਕਰਾਂਗੇ ਕੁਝ ਨਹੀਂ ਹੋਊਗਾ। ਸੋ ਤੁਹਾਡੇ 'ਤੇ ਡਿਪੈਂਡ ਕਰਦਾ ਕਿ ਐਕਚੁਅਲੀ ਤੁਸੀਂ ਕਰਨਾ ਕੀ ਚਾਹੁੰਦੇ ਆ। what is it that you want in life? ਤੁਸੀਂ ਆਪਣੀ ਲਾਈਫ ਨੂੰ ਪੋਜ਼ੀਟਿਵ ਬਣਾਉਣਾ ਚਾਹੁੰਦੇ ਆ ਜਾਂ ਨੈਗੇਟਿਵ ਬਣਾਉਣਾ ਚਾਹੁੰਦੇ ਆ? ਜਿੰਨੀ ਜ਼ਿਆਦਾ ਤੁਸੀਂ ਆਪਣੇ ਵੱਲੋਂ ਮਿਹਨਤ ਕਰਾਂਗੇ, ਸਹੀ ਕੋਸ਼ਿਸ਼ ਕਰਾਂਗੇ, ਓਨਾ ਜ਼ਿਆਦਾ ਪੋਜ਼ੀਟਿਵ ਤੁਸੀਂ ਆਪਣੀ ਜ਼ਿੰਦਗੀ ਨੂੰ ਬਣਾ ਸਕਾਂਗੇ। ਜੇ ਤੁਹਾਨੂੰ ਇਹਦਾ ਲੱਗਦਾ ਕਿ ਸ਼ਾਇਦ ਤੁਹਾਨੂੰ ਡਾਕਟਰ ਆਰਤੀ ਦੀ ਮਦਦ ਦੀ ਜ਼ਰੂਰਤ ਹੈਗੀ ਆ, then definitely give me a call। ਜਿੰਨੀ ਵੀ ਮੇਰੇ ਕੋਲ ਹੋ ਸਕੇ ਤੁਹਾਡੀ ਹੈਲਪ, ਤੁਹਾਡੀ ਮਦਦ ਜ਼ਰੂਰ ਕਰੂੰਗੀ। ਪਰ ਯਾਦ ਰੱਖਣਾ, ਜਿਨ੍ਹਾਂ ਦੀ ਮੈਂ ਰੀਡਿੰਗ ਕਰ ਰਹੀ ਹੈਗੀ ਆ, ਉਹ ਰੈਮੀਡੀਜ਼ ਵੀ ਉਹਨਾਂ ਨੂੰ ਹੀ ਕਰਨੇ ਪਊਗੇ, ਬਿਕੋਜ਼ ਐਟ ਦੀ ਐਂਡ ਆਫ ਦ ਡੇ ਇਜ਼ ਦੇਅਰ ਰੀਡਿੰਗ, ਸੋ ਆਮ ਚੈਕਿੰਗ ਦੈਟ ਪਰਸਨਸ ਐਨਰਜੀ। ਕਿੰਨੀ ਵਾਰੀ ਮੈਨੂੰ ਲੋਕ ਪੁੱਛਦੇ ਕਿ ਆਰਤੀ ਜੀ ਤੁਸੀਂ ਪੂਰੀ ਫੈਮਿਲੀ ਦੀ ਰੀਡਿੰਗ ਕਰ ਦਿਓ, ਜਾਂ ਪੂਰੀ ਫੈਮਿਲੀ ਦੀ ਰੀਡਿੰਗ ਸਾਡੇ ਲਈ ਨਹੀਂ ਤੁਸੀਂ ਕਰ ਸਕਦੇ ਹੈਗੇ। ਐਂਡ ਦ ਆਨਸਰ ਇਜ਼ ਸਿੰਪਲੀ ਨੋ, ਕਿ ਤੁਸੀਂ ਪੂਰੀ ਫੈਮਿਲੀ ਦੀ ਰੀਡਿੰਗ ਇੱਕ ਪਰਸਨ ਦੀ ਰੀਡਿੰਗ ਦੇ ਨਾਲ ਨਹੀਂ ਕਰ ਸਕਦੇ ਹੈਗੇ। ਬਿਲਕੁਲ ਉਸੇ ਤਰ੍ਹਾਂ ਜੇ ਤੁਸੀਂ ਆਪਣੇ ਡਾਕਟਰ ਦੇ ਕੋਲ ਜਾਂਦੇ ਆ ਬਲੱਡ ਟੈਸਟ ਦੇ ਲਈ, ਤੇ ਤੁਸੀਂ ਉਹਨਾਂ ਨੂੰ ਕਹਿੰਦੇ ਕਿ ਤੁਹਾਡਾ ਬਲੱਡ ਟੈਸਟ ਕਰ ਦੇਣ ਅਤੇ ਉਹਦੇ ਨਾਲ ਪੂਰੀ ਫੈਮਿਲੀ ਦਾ ਆਪਣੇ ਆਪ ਹੀ ਹੋ ਜਾਊਗਾ। ਇਹ ਤਾਂ ਹੋ ਹੀ ਨਹੀਂ ਸਕਦਾ ਹੈਗਾ, ਬਿਕੋਜ਼ ਐਵਰੀ ਇੰਡੀਵਿਜੂਅਲ ਇਜ਼ ਯੂਨੀਕ। ਐਵਰੀ ਇੰਡੀਵਿਜੂਅਲ, ਹਰ ਇੱਕ ਇਨਸਾਨ ਆਪਣਾ ਉਹਦੀ ਆਪਣੀ ਇੰਡੀਵਿਜੂਅਲਿਟੀ ਉਹਨਾਂ ਦੇ ਨਾਲ ਹੈਗੀ ਹੈ। ਸੋ ਉਹਨਾਂ ਦੀ ਡਾਇਟ, ਉਹਨਾਂ ਦੇ ਵੈਲਬੀਂਗ ਸਾਰਾ ਕੁਝ ਡਿਫਰੈਂਟ ਹੋਊਗਾ। ਬਿਲਕੁਲ ਉਸੇ ਤਰ੍ਹਾਂ ਹਰ ਇੱਕ ਇਨਸਾਨ ਦੇ ਕਰਮ ਵੀ ਯੂਨੀਕ ਹੁੰਦੇ ਹੈਗੇ ਆ। ਅਸੀਂ ਜਿੱਦਾਂ ਦੇ ਆਪਣੇ ਕਰਮ ਕਰਦੇ ਹਾਂ, ਉੱਦਾਂ ਦੀ ਸਾਡੀ ਕਿਸਮਤ ਬਣਦੀ ਆ। ਫਿਰ ਚਾਹੇ ਤੁਸੀਂ ਇੱਕ ਫੈਮਿਲੀ ਦੇ ਮੈਂਬਰਸ ਆ ਜਾਂ ਤੁਸੀਂ ਇੱਕ ਘਰ ਦੇ ਵਿੱਚ ਰਹਿੰਦੇ ਆ, ਇਹ ਜ਼ਰੂਰੀ ਨਹੀਂ ਹੈ ਕਿ ਤੁਹਾਡੀ ਸਾਰਿਆਂ ਦੀ ਕਿਸਮਤ ਇੱਕੋ ਜਿਹੀ ਹੋਵੇ ਜਾਂ ਬਿਲਕੁਲ ਸੇਮ ਹੋਵੇ। ਦੇ ਕੈਨ ਬੀ ਚੇਂਜਸ ਇਨ ਦੇਅਰ। ਸੋ ਇਹ ਬਹੁਤ ਇੰਪੋਰਟੈਂਟ ਹੈਗਾ ਕਿ ਤੁਸੀਂ ਆਪਣੇ ਕਰਮਾਂ ਦੇ ਉੱਤੇ ਫੋਕਸ ਕਰਨਾ, ਕਿ ਤੁਸੀਂ ਕਿੱਦਾਂ ਦੇ ਕਰਮ ਕਰਦੇ ਆ। ਕਿਉਂਕਿ ਜਿੱਦਾਂ ਦੇ ਤੁਸੀਂ ਕਰਮ ਕਰਾਂਗੇ, ਫਿਰ ਉਸ ਹਿਸਾਬ ਦੇ ਨਾਲ ਤੁਹਾਡੀ ਕਿਸਮਤ ਦੇ ਵਿੱਚ ਬਦਲਾਵ ਆਊਗਾ ਅਤੇ ਤੁਹਾਡੀ ਕਿਸਮਤ ਚੇਂਜ ਹੋਊਗੀ। ਪਰ ਜੇ ਤੁਸੀਂ ਆਪਣੇ ਵੱਲੋਂ ਸਹੀ ਪੋਜ਼ੀਟਿਵ ਕਰਮ ਨਹੀਂ ਕਰਾਂਗੇ, ਤੁਹਾਡੀ ਕਿਸਮਤ ਦੇ ਵਿੱਚ ਉਹ ਬਦਲਾਵ ਨਹੀਂ ਆਉਣਾ ਹੈਗਾ ਜਿਹੜਾ ਆਉਣਾ ਚਾਹੀਦਾ ਹੈਗਾ ਆ। At the end of the day, I can only help you so much, I can suggest so much, ਪਰ ਤੁਹਾਡੀ ਮਰਜ਼ੀ ਹੈ ਕਿ ਤੁਸੀਂ ਆਪਣੀ ਲਾਈਫ ਦੇ ਬਾਰੇ 'ਚ ਜੇ ਕੁਝ ਕਰਨਾ ਚਾਹੁੰਦੇ ਆ ਕਿ ਨਹੀਂ। ਜਦ ਤੱਕ ਤੁਸੀਂ ਆਪਣੇ ਵੱਲੋਂ ਕੋਈ ਸੱਚੀ ਇਮਾਨਦਾਰ ਕੋਸ਼ਿਸ਼ ਨਹੀਂ ਕਰਦੇ ਹੈਗੇ, ਉਦੋਂ ਤੱਕ ਕੁਝ ਵੀ ਨਹੀਂ ਹੋ ਸਕਦਾ ਹੈਗਾ। ਰਿਮੈਂਬਰ, ਇਟਸ ਯੋਰ ਲਾਈਫ, ਯੋਰ ਐਨਰਜੀ, ਇਟਸ ਅਪ ਟੂ ਯੂ ਟੂ ਮੇਕ ਇਟ ਪੋਜ਼ੀਟਿਵ। ਜੇ ਤੁਸੀਂ ਆਪਣੀ ਲਾਈਫ ਨੂੰ ਪੋਜ਼ੀਟਿਵ ਬਣਾਉਣਾ ਚਾਹੁੰਦੇ ਹੈਗੇ ਆ, ਸਟਰੋਂਗ ਬਣਾਉਣਾ ਚਾਹੁੰਦੇ ਹੈਗੇ ਆ, ਤਾਂ ਯੂ ਕੈਨ ਡੈਫੀਨਿਟਲੀ ਮੇਕ ਇਟ ਸਟਰੋਂਗਰ। ਪਰ ਉਹਦੇ ਲਈ ਤੁਹਾਨੂੰ ਆਪਣੇ ਵੱਲੋਂ ਸਹੀ ਮਿਹਨਤ ਜਾਂ ਸਹੀ ਕੋਸ਼ਿਸ਼ ਕਰਨੀ ਪਊਗੀ। ਜਦ ਤੱਕ ਤੁਸੀਂ ਆਪਣੇ ਵੱਲੋਂ ਸੱਚੀ ਇਮਾਨਦਾਰ ਕੋਸ਼ਿਸ਼ ਨਹੀਂ ਕਰਦੇ ਹੈਗੇ, ਉਦੋਂ ਤੱਕ ਕੁਝ ਵੀ ਨਹੀਂ ਹੋ ਸਕਦਾ ਹੈਗਾ। ਐਟ ਦੀ ਐਂਡ ਆਫ ਦ ਡੇ ਮੇਰੀ ਹਮੇਸ਼ਾ ਇਹੀ ਕੋਸ਼ਿਸ਼ ਹੁੰਦੀ ਹੈਗੀ ਆ ਕਿ ਮੈਂ ਜ਼ਿਆਦਾ ਤੋਂ ਜ਼ਿਆਦਾ ਲੋਕਾਂ ਦੀ ਮਦਦ ਕਰਾਂ। ਤੁਹਾਡੀ ਵੀ ਮਦਦ ਕਰਨਾ ਚਾਹੁੰਦੀ ਹਾਂ, ਹੈਲਪ ਕਰਨਾ ਚਾਹੁੰਦੀ ਹਾਂ, ਬਟ ਆਈ ਕੈਨ ਓਨਲੀ ਹੈਲਪ ਯੂ ਇਫ ਯੂ ਕਮਿਊਨੀਕੇਟ ਵਿਦ ਮੀ। ਜਦ ਤੱਕ ਤੁਸੀਂ ਮੈਨੂੰ ਦੱਸਦੇ ਨਹੀਂ ਜਾਂ ਕਹਿੰਦੇ ਨਹੀਂ ਹੈਗੇ ਕਿ ਆਰਤੀ ਜੀ ਆਹ ਉਲਝਣ ਆ ਜਾਂ ਆਹ ਪ੍ਰੋਬਲਮ ਆ, ਉਦੋਂ ਤੱਕ ਕੁਝ ਨਹੀਂ ਹੋ ਸਕਦਾ ਹੈਗਾ। ਇਟਸ ਯੋਰ ਲਾਈਫ, ਯੋਰ ਐਨਰਜੀ, ਇਟਸ ਅਪ ਟੂ ਯੂ ਹਾਊ ਯੂ ਵਾਂਟ ਟੂ ਚੇਂਜ ਇਟ ਔਰ ਹਾਊ ਯੂ ਵਾਂਟ ਇਟ ਟੂ ਬੀ। ਤੁਸੀਂ ਆਪਣੇ ਵੱਲੋਂ ਸੱਚੀ ਕੋਸ਼ਿਸ਼ ਕਰੋ ਐਂਡ ਦੈਨ ਯੂ ਕੈਨ ਮੋਲਡ ਯੂਰ ਲਾਈਫ ਦ ਵੇ ਦੈਟ ਯੂ ਵਾਂਟ ਇਟ ਟੂ ਬੀ। ਪਰ ਯਾਦ ਰੱਖਣਾ ਕਿ ਜੇ ਤੁਸੀਂ ਅੱਧੀ ਅਧੂਰੀ ਕੋਸ਼ਿਸ਼ ਕਰਾਂਗੇ, ਫਿਰ ਉਹਦੇ ਰਿਜ਼ਲਟ ਵੀ ਤੁਹਾਨੂੰ ਉਹੋ ਜਿਹੇ ਮਿਲਣੇ ਹੈਗੇ ਆ, ਅੱਧੇ ਅਧੂਰੇ। ਜੇ ਆਪਾਂ ਪੂਰੀ ਕੋਸ਼ਿਸ਼ ਕਰਾਂਗੇ, cross all the T's and dot all the I's, then you'll notice ਕਿ ਹਾਂ ਤੁਸੀਂ ਫਿਰ ਉਨੇ ਜ਼ਿਆਦਾ ਸਕਸੈਸਫੁਲ ਹੋਵੋਗੇ in order to achieve the objective। ਕਿਹੜੀ ਤੁਸੀਂ ਆਪਣੀ ਵਿਸ਼ ਪੂਰੀ ਕਰਨਾ ਚਾਹੁੰਦੇ ਹੈਗੇ ਆ, ਕਿਹੜਾ ਆਪਣਾ ਕੰਮ ਪੂਰਾ ਕਰਨਾ ਚਾਹੁੰਦੇ ਹੈਗੇ ਆ, ਕਿਹੜੇ ਕੰਮ ਦੇ ਵਿੱਚ ਤੁਸੀਂ ਸਫਲਤਾ ਪਾਉਣਾ ਚਾਹੁੰਦੇ ਹੈਗੇ ਆ। ਡਿਪੈਂਡ ਕਰਦਾ ਕਿ ਤੁਸੀਂ ਮਿਹਨਤ ਕਿੰਨੀ ਕਰਨ ਦੇ ਲਈ ਰੈਡੀ ਆ।
ਕਿੰਨੀ ਵਾਰੀ ਮੇਰੇ ਕੋਲ ਲੋਕ ਆਉਂਦੇ ਰੀਡਿੰਗ ਦੇ ਲਈ, ਹੈਲਪ ਦੇ ਲਈ, ਅਤੇ ਉਹਨਾਂ ਦੇ ਸੁਪਨੇ ਤਾਂ ਬਹੁਤ ਵੱਡੇ ਵੱਡੇ ਹੁੰਦੇ ਆ, ਪਰ ਜਿਸ ਵੇਲੇ ਮਿਹਨਤ ਕਰਨ ਦੀ ਟਾਈਮ ਆਉਂਦੀ ਹੈਗੀ ਕਹਿੰਦੇ ਆਰਤੀ ਜੀ ਮਿਹਨਤ ਨਹੀਂ ਕਰਨੀ ਹੈਗੀ, ਇੱਦਾਂ ਦਾ ਕੁਛ ਕਰ ਦਿਓ ਕਿ ਜਿੱਥੇ ਤੁਸੀਂ ਸਾਡੇ ਲਈ ਪ੍ਰੇ ਕਰ ਦਿਓ ਸਾਰਾ ਕੁਛ ਆਪਣੇ ਆਪ ਹੀ ਠੀਕ ਹੋ ਜਾਵੇ। It doesn't exist. That scenario does not exist. ਸਭ ਤੋਂ ਇੰਪੋਰਟੈਂਟ ਚੀਜ਼, ਜੇ ਤੁਸੀਂ ਆਪਣੀ ਲਾਈਫ ਦੇ ਵਿੱਚ ਸਕਸੈਸਫੁਲ ਹੋਣਾ ਚਾਹੁੰਦੇ ਹੈਗੇ ਆ, you will have to put in the effort, you will have to put in the hard work. ਇੱਦਾਂ ਹੋ ਹੀ ਨਹੀਂ ਸਕਦਾ ਕਿ ਤੁਸੀਂ ਕੁਛ ਵੀ ਨਾ ਕਰੋ, ਹੱਥ 'ਤੇ ਹੱਥ ਕਰਕੇ ਬੈਠੇ ਰਹੋ ਅਤੇ ਆਪਣੇ ਆਪ ਹੀ ਸਾਰਾ ਕੁਛ ਸਹੀ ਹੋ ਜਾਵੇ। ਇਹਨੇ ਸੇ ਤੁਹਾਨੂੰ ਆਪਣੇ ਵੱਲੋਂ ਖੁਦ ਮਿਹਨਤ ਕਰਨੀ ਪਊਗੀ, ਖੁਦ ਕੋਸ਼ਿਸ਼ ਕਰਨੀ ਪਊਗੀ। ਜੇ ਤੁਸੀਂ ਕੋਈ ਟੈਸਟ ਵੀ ਪਾਸ ਕਰਨਾ ਚਾਹੁੰਦੇ ਹੈਗੇ ਆ, ਤੁਹਾਨੂੰ ਉਹਦੇ ਲਈ ਖੁਦ ਰਿਵਾਈਜ਼ ਕਰਨਾ ਪਊਗਾ, ਉਹਦੇ ਲਈ ਖੁਦ ਸਟੱਡੀ ਕਰਨਾ ਪਊਗਾ, ਤਾਂ ਹੀ ਤੁਹਾਡੇ ਪਾਸ ਹੁੰਦੇ ਤੁਹਾਨੂੰ ਚਾਂਸਿਸ ਵੀ ਹੋਣਗੇ। ਪਰ ਜੇ ਤੁਸੀਂ ਬੁੱਕ ਨੂੰ ਹੱਥ ਨਹੀਂ ਲਾਣਾ, ਤੁਸੀਂ ਟੈਸਟ ਦੇ ਲਈ ਰਿਵਾਈਜ਼ ਬਿਲਕੁਲ ਵੀ ਨਹੀਂ ਕਰਨਾ, ਅਤੇ ਤੁਸੀਂ ਕਹੋਗੇ ਕੋਈ ਐਗਜ਼ਾਮ ਅਸੀਂ ਪਾਸ ਹੋ ਜਾਈਏ, ਇੱਦਾਂ ਤਾਂ ਹੋ ਹੀ ਨਹੀਂ ਸਕਦਾ। ਸੋ ਜੇ ਤੁਸੀਂ ਚਾਹੁੰਦੇ ਕਿ ਤੁਹਾਡਾ ਐਗਜ਼ਾਮ ਪਾਸ ਹੋਵੇ, ਤੁਹਾਨੂੰ ਪੜ੍ਹਾਈ ਵੀ ਕਰਨੀ ਪਊਗੀ, ਤੁਹਾਨੂੰ ਪੜ੍ਹਨਾ ਵੀ ਪਊਗਾ, ਤਾਂ ਹੀ ਕਿਤੇ ਕਿ ਤੁਸੀਂ ਸਕਸੈਸਫੁਲ ਹੋ ਸਕਦੇ ਆ। ਸੋ ਬੀ ਵੈਰੀ ਪ੍ਰੈਕਟੀਕਲ, ਬੀ ਵੈਰੀ ਲੌਜੀਕਲ ਇਨ ਲਾਈਫ। ਇਹ ਬਹੁਤ ਜ਼ਿਆਦਾ ਜ਼ਰੂਰੀ ਹੈਗਾ ਆ। ਤਾਂ ਹੀ ਅਸੀਂ ਇਸ ਸ਼ੋਅ ਦਾ ਨਾਮ ਰੱਖਿਆ ਹੈਗਾ ਕਿਸਮਤ ਕਰਮਾ। ਕਿਉਂ? ਕਿਉਂਕਿ ਜੇ ਤੁਸੀਂ ਆਪਣੀ ਕਿਸਮਤ ਚਮਕਾਉਣਾ ਚਾਹੁੰਦੇ ਹੈਗੇ ਆ, ਉਹਦੇ ਲਈ ਸਹੀ ਕਰਮ ਕਰੋ। ਹੁਣ ਜਿਹੜੇ ਤੁਸੀਂ ਕਰਮ ਕਰਦੇ ਹੈਗੇ ਆ, ਇਹ ਪ੍ਰੈਕਟੀਕਲ ਕਰਮ ਵੀ ਹੋ ਸਕਦੇ ਹੈਗੇ ਆ। ਫੋਰ ਐਗਜ਼ਾਮਪਲ, ਜੇ ਤੁਸੀਂ ਕੋਈ ਜੋਬ ਲੱਭਦੇ ਆ, ਤੁਸੀਂ ਜੋਬ ਦੇ ਲਈ ਅਪਲਾਈ ਵੀ ਕਰਨਾ ਹੋਊਗਾ, ਉਹ ਪ੍ਰੈਕਟੀਕਲ ਸਟੈਪ ਆ। ਤੁਸੀਂ ਆਪਣੀ CV ਬਣਾਉਣੀ ਹੋਊਗੀ, ਅਪਡੇਟ ਕਰਨੀ ਹੋਊਗੀ, ਐਪਲੀਕੇਸ਼ਨ ਫੋਰਮ ਸਹੀ ਤਰੀਕੇ ਨਾਲ ਭਰਨਾ ਹੋਊਗਾ। ਇਹ ਸਾਰੇ ਪ੍ਰੈਕਟੀਕਲ ਸਟੈਪ ਆ। ਜੇ ਉਹਨਾਂ ਨੇ ਤੁਹਾਨੂੰ ਇੰਟਰਵਿਊ ਲਈ ਸੱਦਿਆ ਜਾਂ ਬੁਲਾਇਆ, ਤੁਹਾਨੂੰ ਇੰਟਰਵਿਊ 'ਤੇ ਲਈ ਜਾਣਾ ਪਊਗਾ। ਦਿਸ ਆਰ ਆਲ ਪ੍ਰੈਕਟੀਕਲ ਸਟੈਪਸ। ਪਰ ਉਹਦੇ ਨਾਲ ਦੀ ਨਾਲ ਜੇ ਤੁਹਾਨੂੰ ਕੋਈ ਸਪਿਰਿਚੁਅਲ ਸਟੈਪ ਦਿੱਤਾ ਜਾਵੇ ਜਾਂ ਕੋਈ ਸਪਿਰਿਚੁਅਲ ਕਰਮ ਦਿੱਤਾ ਜਾਵੇ ਕਹਿੰਦੇ ਤੁਹਾਨੂੰ ਕਿਹਾ ਜਾਵੇ ਕਿ ਤੁਸੀਂ ਆਹ ਕਰਮ ਕਰਨਾ ਹੈਗਾ ਜਾਂ ਆਹ ਤੁਸੀਂ ਉਪਾਅ ਦੇ ਨਾਮ ਦੇ ਉੱਤੇ ਸਟੈਪ ਲੈਣਾ ਹੈਗਾ ਆ, ਦੈਨ ਦੋਜ਼ ਆਰ ਦ ਸਪਿਰਿਚੁਅਲ ਸਟੈਪਸ ਯੂ ਨੀਡ ਟੂ ਟੇਕ। ਪਰ ਇੱਕ ਗੱਲ ਤੁਸੀਂ ਜ਼ਰੂਰ ਯਾਦ ਰੱਖਣੀ ਹੈਗੀ ਕਿ ਸਪਿਰਿਚੁਅਲ ਸਟੈਪ ਲੈਣ ਦੇ ਨਾਲ ਅਸੀਂ ਸਿਰਫ ਆਪਣਾ ਰਸਤਾ ਕਲੀਅਰ ਕਰਦੇ ਹਾਂ, ਦੈਟਸ ਵਾਟ ਵੀ ਡੂ। ਪਰ ਪ੍ਰੈਕਟੀਕਲੀ ਤੁਹਾਨੂੰ ਉਸ ਰਸਤੇ 'ਤੇ ਚੱਲਣਾ ਤਾਂ ਵੀ ਖੁਦ ਪਊਗਾ। ਹੁਣ ਜੇ ਤੁਹਾਡਾ ਰਸਤਾ ਸਾਫ਼ ਆ, ਤੁਹਾਡਾ ਰਸਤਾ ਕਲੀਅਰ ਆ, ਪਰ ਤੁਸੀਂ ਤਾਂ ਵੀ ਉਸ ਸਾਫ਼ ਰਸਤੇ 'ਤੇ ਵੀ ਨਹੀਂ ਚੱਲਦੇ ਹੈਗੇ, ਦੈਨ ਹੂਜ਼ ਫਾਲਟ ਇਜ਼ ਦੈਟ? ਸੋ ਇਹਦੇ ਲਈ ਤੁਹਾਨੂੰ ਬਹੁਤ ਕੇਅਰਫੁਲ ਰਹਿਣਾ ਪਊਗਾ ਆਪਣੇ ਵੱਲੋਂ ਕਿ ਜਦੋਂ ਵੀ ਤੁਸੀਂ ਕੋਈ ਸਟੈਪ ਲੈਂਦੇ ਹੈਗੇ ਆ, ਮੇਕ ਸ਼ੋਰ ਕਰਨਾ ਹੈਗਾ ਤਾਂ ਯੂ ਫੋਲੋ ਇਟ ਥਰੂ। ਜਦੋਂ ਅਸੀਂ ਆਪਣੀ ਲਾਈਫ ਦੇ ਵਿੱਚ ਸਹੀ ਸਪਿਰਿਚੁਅਲ ਸਟੈਪ ਲੈਂਦੇ ਹੈਗੇ ਆ, ਤਾਂ ਪ੍ਰੈਕਟੀਕਲ ਸਟੈਪ ਵੀ ਨਾਲ ਦੀ ਨਾਲ ਸਾਨੂੰ ਲੈਣੇ ਪੈਂਦੇ ਹੈਗੇ। ਇਟ ਗੋਜ਼ ਹੈਂਡ ਇਨ ਹੈਂਡ, ਕਿਉਂਕਿ ਅਸੀਂ ਆਪਣੀ ਸਪਿਰਿਚੁਅਲਿਟੀ ਦੇ ਥਰੂ ਅਸੀਂ ਆਪਣੀ ਲਾਈਫ ਦੇ ਵਿੱਚ ਅਸੀਂ ਆਪਣੀ ਰਿਐਲਿਟੀ ਨੂੰ ਪੋਜ਼ੀਟਿਵ ਬਣਾਉਣਾ ਚਾਹੁੰਦੇ, ਅਸੀਂ ਆਪਣੀ ਲਾਈਫ ਦੇ ਵਿੱਚ ਉਹ ਸਹੀ ਪੋਜ਼ੀਟਿਵ ਐਨਰਜੀ ਲੈ ਕੇ ਆਉਣਾ ਚਾਹੁੰਦੇ ਹੈਗੇ ਜਿਹੜੀ ਆਉਣੀ ਚਾਹੀਦੀ ਹੈਗੀ ਆ। ਸੋ ਵੀ ਹੈਵ ਟੂ ਮੈਨੀਫੈਸਟ ਦ ਐਨਰਜੀ ਇਨ ਟੂ ਆਰ ਲਾਈਫ ਸਮਹਾਓ। ਪਰ ਉਹ ਸਿਰਫ ਤਾਂ ਹੋ ਸਕਦਾ ਕਿ ਅਸੀਂ ਜੇ ਆਪਣੇ ਸਹੀ ਸਪਿਰਿਚੁਅਲ ਕਰਮ ਪ੍ਰੈਕਟੀਕਲ ਤਰੀਕੇ ਨਾਲ ਕਰੀਏ ਕਿ ਜਿਹਦੇ ਨਾਲ ਸਾਡੀ ਜ਼ਿਆਦਾ ਮਦਦ ਹੋ ਸਕਦੀ ਹੈਗੀ ਆ। ਯਾਦ ਰੱਖਣਾ, ਜੇ ਤੁਸੀਂ ਆਪਣੇ ਬਾਰੇ ਵੀ ਕੋਈ ਵੀ ਗੱਲ ਪੁੱਛਣਾ ਚਾਹੁੰਦੇ ਹੈਗੇ, ਤੁਹਾਡਾ ਕੋਈ ਵੀ ਸਵਾਲ ਹੈਗਾ ਆ, then definitely give me a call। ਜਿੰਨੀ ਵੀ ਮੇਰੇ ਕੋਲ ਹੋ ਸਕੇ ਤੁਹਾਡੀ ਮਦਦ, ਤੁਹਾਡੀ ਹੈਲਪ ਜ਼ਰੂਰ ਕਰੂੰਗੀ। ਪਰ remember one thing, I can only help you if you communicate with me। ਸਕਰੀਨ ਦੇ ਥੱਲੇ ਨੰਬਰ ਲਿਖੇ ਆ ਰਹੇ ਨੇ, ਐਸੀ ਨੰਬਰ ਦੇ ਉੱਤੇ ਮੈਨੂੰ ਕੰਟੈਕਟ ਕਰ ਸਕਦੇ ਆ। ਜਿੰਨੀ ਵੀ ਮੇਰੇ ਕੋਲ ਹੋ ਸਕੇ ਤੁਹਾਡੀ ਮਦਦ ਜਾਂ ਤੁਹਾਡੀ ਹੈਲਪ ਜ਼ਰੂਰ ਕਰੂੰਗੀ। ਪਰ remember one thing, I can only help you if you communicate with me। ਸੋ ਸਭ ਤੋਂ ਇੰਪੋਰਟੈਂਟ ਚੀਜ਼ ਇਹ ਹੈਗੀ ਹੈ that you have your question ready when you get in touch with me, ਕਿਉਂਕਿ ਤਾਂ ਹੀ ਤੁਹਾਡੀ ਮਦਦ ਕਰ ਸਕੂੰਗੀ। ਜਿੰਨੀ ਜ਼ਿਆਦਾ ਤੁਹਾਡੀ ਕੌਨਸਨਟ੍ਰੇਸ਼ਨ ਰਹੂਗੀ, ਜਿੰਨਾ ਜ਼ਿਆਦਾ ਤੁਹਾਡਾ ਧਿਆਨ ਕੁਐਸਚਨ ਵੱਲ ਰਹੂਗਾ, ਉਨੀ ਜ਼ਿਆਦਾ ਡੀਟੇਲ ਦੇ ਵਿੱਚ ਫਿਰ ਮੈਂ ਤੁਹਾਡੀ ਹੈਲਪ ਕਰ ਸਕੂੰਗੀ। ਸੋ ਟਰਾਈ ਟੂ ਮੇਕ ਸ਼ੋਰ ਕਿ ਤੁਹਾਡੇ ਆਸ ਪਾਸ ਕੋਈ ਇੰਟਰਫੇਰੈਂਸ ਨਾ ਹੋਵੇ, ਕੋਈ ਹੋਰ ਆਵਾਜ਼ ਨਾ ਹੋਵੇ। ਆਪਣਾ ਪੂਰਾ ਧਿਆਨ, ਆਪਣਾ ਪੂਰਾ ਕੌਨਸਨਟ੍ਰੇਸ਼ਨ ਤੁਸੀਂ ਆਪਣੇ ਸਵਾਲ, ਆਪਣੇ ਕੁਐਸਚਨ 'ਤੇ ਰੱਖਣਾ ਹੋਊਗਾ। ਐਂਡ ਦੈਨ ਜਦੋਂ ਤੁਸੀਂ ਲਾਈਵ ਸ਼ੋਅ ਦੇ ਵਿੱਚ ਫੋਨ ਕਰਾਂਗੇ, ਓਲ ਯੂ ਨੀਡ ਟੂ ਡੂ ਇਜ਼ ਵਾਸਟ ਕੀਪਿੰਗ ਯੋਰ ਕੁਐਸਚਨ ਇਨ ਯੋਰ ਮਾਈਂਡ, ਤੁਸੀਂ ਮੈਨੂੰ ਸਟਾਪ ਕਹਿਣਾ ਹੋਊਗਾ। ਜਦੋਂ ਤੁਸੀਂ 3 ਵਾਰੀ ਸਟਾਪ ਕਹੋਗੇ, ਮੈਂ ਤੁਹਾਡੇ 3 ਕਾਰਡ ਤੁਹਾਡੇ ਲਈ ਸਿਲੈਕਟ ਕਰ ਦੂੰਗੀ। ਫਿਰ ਮੈਂ ਆਪਣੇ ਵੱਲੋਂ ਵੀ ਤੁਹਾਡੇ ਲਈ ਕੁਝ ਐਕਸਟਰਾ ਕਾਰਡਸ ਕੱਢੂੰਗੀ ਕਿ ਜਿਹਦੇ ਨਾਲ ਤੁਹਾਨੂੰ ਥੋੜ੍ਹੀ ਜਿਹੀ ਹੋਰ ਡੀਟੇਲ ਦੇ ਵਿੱਚ ਦੱਸ ਸਕਾਂ। ਰੀਡਿੰਗ ਕਰਕੇ ਫਿਰ ਮੈਂ ਤੁਹਾਨੂੰ ਦੱਸ ਸਕਦੀ ਹੈਗੀ ਕਿ ਤੁਹਾਡੇ ਸਭ ਤੋਂ ਪੋਜ਼ੀਟਿਵ ਸਟੈਪ ਕਿਹੜਾ ਹੈਗਾ ਆ। ਪਰ ਬਿਨਾਂ ਰੀਡਿੰਗ ਕੀਤੇ I can't just guess, I can't just tell you just like that ਕਿ ਤੁਹਾਨੂੰ ਕਿਹੜਾ ਉਪਾਅ ਕਰਨਾ ਪਊਗਾ ਜਾਂ ਕਿਹੜੀ ਰੈਮੇਡੀ ਕਰਨੀ ਪਊਗੀ। I won't be able to tell you that until I've actually looked into your energy field। So how will I check your energy field? ਤੁਹਾਡਾ energy field check ਕਰਨ ਦੇ ਲਈ I will have to do a reading for you। So ਉਹਦੇ ਲਈ ਬਹੁਤ ਜ਼ਿਆਦਾ ਇੰਪੋਰਟੈਂਟ ਹੈਗਾ ਆ ਕਿ ਤੁਸੀਂ ਮੇਰੇ ਨਾਲ ਕਮਿਊਨੀਕੇਟ ਕਰੋ। And because I do your reading in a spiritual way,
याद रखना, आई डोंट नीड योर पर्सनल इन्फॉर्मेशन। अपना नाम, अपनी पर्सनल डिटेल्स अपने कोल ही रखियो। जस्ट आस्क मी योर क्वेश्चन कि तुहाडा सवाल की हैगा या उस हिसाब के जिन्नी भी मेरे को हो सके थोड़ी मदद या थोड़ी हेल्प जरूर करूँगी। बिकॉज एट द एंड ऑफ द डे इट्स योर लाइफ, योर एनर्जी एंड इट्स अप टू यू हाउ पॉजिटिव यू वांट टू मेक इट। जब तक तुसी खुद अपने आप तुसी कोशिश नहीं करते हैगे या अपने वालों मेहनत नहीं करते हैगे, यू वोंट सी दिस डिजायर्ड रिजल्ट्स इन योर लाइफ। हर एक इंसान सपने लैंदा हैगा, हर एक इंसान बहुत कुछ चाहता हैगा कि असीं सक्सैसफुल होइए या असीं अपनी लाइफ के अगे बढ़िए या साडी लाइफ पॉजिटिव होवे, पर तुसीं उहदे लई प्रैक्टिकली कर की रही हैं ये देखना ज़रूरी है। एंड इफ समथिंग्स an obstacle in your path or something is stopping you, then ask yourself, what's stopping me? ਕਿਹੜਾ ਉਹ ਰੀਜ਼ਨ ਹੈਗਾ ਕਿ ਜਿਹਦੀ ਵਜ੍ਹਾ ਨਾਲ ਤੁਸੀਂ ਆਪਣੀ ਲਾਈਫ ਦੇ ਵਿੱਚ ਸਕਸੈਸਫੁਲ ਨਹੀਂ ਹੋ ਪਾਉਂਦੇ ਹੈਗੇ ਜਾਂ ਤੁਸੀਂ ਆਪਣੀ ਜ਼ਿੰਦਗੀ 'ਚ ਅੱਗੇ ਵੱਧ ਨਹੀਂ ਰਹੇ ਹੈਗੇ। ਪਹਿਲਾਂ ਤੁਸੀਂ ਖੁਦ ਨੂੰ ਇਹ ਚੀਜ਼ ਪੁੱਛੋ। ਮੈਨੂੰ ਕੰਟੈਕਟ ਕਰਨ ਤੋਂ ਵੀ ਪਹਿਲਾਂ ਤੁਸੀਂ ਆਪਣੇ ਮਨ ਦੇ ਵਿੱਚ ਇਹ ਸੋਚੋ, what's stopping you? ਜੇ ਤੁਸੀਂ ਆਪਣੀ ਲਾਈਫ ਦੇ ਵਿੱਚ ਕੁਝ ਅਚੀਵ ਕਰਨਾ ਚਾਹੁੰਦੇ ਆ, ਤੁਸੀਂ ਕੁਝ ਪਾਉਣਾ ਚਾਹੁੰਦੇ ਆ, ਕੁਝ ਕਰਨਾ ਚਾਹੁੰਦੇ, ਕੁਝ ਪਾਉਣਾ ਚਾਹੁੰਦੇ ਆ, what's stopping you from getting there? ਜਿਹੜਾ ਵੀ ਕੋਈ ਉਹ ਆਬਸਟੀਕਲ ਹੈਗਾ ਆ ਜਾਂ ਕੋਈ ਪ੍ਰੋਬਲਮ ਹੈਗੀ ਆ ਜਾਂ ਕੁਝ ਵੀ ਆ, ਤੁਸੀਂ ਉਹਨੂੰ ਪਹਿਲਾਂ ਸਭ ਤੋਂ ਪਹਿਲਾਂ ਦੇਖੋ, ਇਜ਼ ਇਟ ਸਮਥਿੰਗ ਦੈਟ ਯੂ ਕੈਨ ਡੂ ਸਮਥਿੰਗ ਅਬਾਊਟ ਇਟ ਜਾਂ ਕੋਈ ਇਹੋ ਜਿਹੀ ਚੀਜ਼ ਹੈਗੀ ਦੈਟ ਯੂ ਕਾਂਟ ਡੂ ਐਨੀਥਿੰਗ ਅਬਾਊਟ ਇਟ। ਇਫ ਇਜ਼ ਸਮਥਿੰਗ ਦੈਟ ਮੇਬੀ ਜਿਹਦੇ ਬਾਰੇ ਤੁਸੀਂ ਕੁਝ ਕਰ ਸਕਦੇ ਹੈਗੇ ਆ, ਮੇਬੀ ਤੁਸੀਂ ਉਸ ਪ੍ਰੋਬਲਮ ਨੂੰ ਸੋਰਟ ਆਊਟ ਕਰ ਸਕਦੇ ਹੈਗੇ ਆ, ਦੈਨ ਟਰਾਈ ਟੂ ਰਿਜ਼ੋਲਵ ਇਟ ਯੋਰਸੈਲਫ। ਉਹਨੂੰ ਖੁਦ ਠੀਕ ਕਰਨ ਦੀ ਕੋਸ਼ਿਸ਼ ਕਰੋ, ਉਹਨੂੰ ਖੁਦ ਪੋਜ਼ਿਟਿਵ ਬਣਾਉਣ ਦੀ ਕੋਸ਼ਿਸ਼ ਕਰੋ। ਪਰ ਜੇ ਤੁਸੀਂ ਖੁਦ ਆਪਣੇ ਵੱਲੋਂ ਸੱਚੀ ਇਮਾਨਦਾਰ ਕੋਸ਼ਿਸ਼ ਨਹੀਂ ਕਰਦੇ ਹੈਗੇ, ਆਪਣੇ ਵੱਲੋਂ ਸਹੀ ਮਿਹਨਤ ਨਹੀਂ ਕਰਦੇ ਹੈਗੇ, ਇਟਸ ਸਿੰਪਲੀ ਨੋਟ ਗੋਇੰਗ ਟੂ ਹੈਪਨ। So it's your life, your energy, and it's up to you to turn it around, make it positive. याद रखना कि जे तुसीं मेरे नाल लाइव शो दे विच गल करना चाहते हैगे आ, डेफिनेटली गिव मी अ कॉल। जिन्नी भी मेरे कोल हो सके थोड़ी मदद या थोड़ी हेल्प जरूर करूँगी। बट एट द एंड ऑफ द डे आई कैन ओनली हेल्प यू इफ यू कम्यूनीकेट विद मी। सो जब तक तुसीं मैनूं कहंदे नहीं या दसदे नहीं हैगे कि आरती जी आह उलझन आ या आह प्रॉब्लम आ, उदों तक कुछ नहीं हो सकता हैगा। इट्स योर लाइफ, योर एनर्जी, इट्स अप टू यू टू मेक इट पॉजिटिव। जदों तुसीं अपने वालों मेहनत करांगे, तुसीं नोटिस करांगे कि तुसीं अपने कर्म खुद कर रहे हैं, तो ਉਹਦੀ वजह ਨਾਲ ਕੀ ਹੋਊਗਾ ਕਿ ਤੁਹਾਡੀ ਕਿਸਮਤ ਬਦਲੂਗੀ। ਹੁਣ ਨੋਰਮਲੀ ਕੀ ਹੁੰਦਾ ਕਿ ਜੇ ਤੁਸੀਂ ਕਿਸੇ ਫੈਮਿਲੀ ਯੂਨਿਟ ਦੇ ਵਿੱਚ ਰਹਿੰਦੇ ਹੈਗੇ ਆ, ਤੇ ਜਦੋਂ ਵੀ ਫੈਮਿਲੀ ਦੇ ਕੋਈ ਵੀ ਇੱਕ ਮੈਂਬਰ ਵੀ ਕੋਈ ਸਟੈਪ ਲੈਂਦਾ ਹੈਗਾ ਆ, ਉਹਦੀ ਵਜ੍ਹਾ ਨਾਲ ਉਹਦਾ ਅਸਰ ਦੂਸਰੇ ਫੈਮਿਲੀ ਮੈਂਬਰਸ 'ਤੇ ਵੀ ਪੈਂਦਾ ਹੈਗਾ ਆ। ਹੁਣ ਇਹ ਅਸਰ ਪੋਜ਼ਿਟਿਵ ਵੀ ਹੋ ਸਕਦਾ ਜਾਂ ਨੈਗੇਟਿਵ ਵੀ ਹੋ ਸਕਦਾ ਹੈਗਾ, ਡਿਪੈਂਡ ਕਰਦਾ ਕਿ ਸਟੈਪ ਕਿਹੜਾ ਲਿੱਤਾ ਗਿਆ ਤੇ ਕਾਹਦੇ ਲਈ ਲਿੱਤਾ ਗਿਆ। ਸੋ ਜੇ ਤਾਂ ਤੁਸੀਂ ਕੋਈ ਪੋਜ਼ਿਟਿਵ ਸਟੈਪ ਆਪਣੇ ਵੱਲੋਂ ਲੈਂਦੇ ਹੈਗੇ ਆ ਐਂਡ ਸੇ ਯੂ ਕੀਪਿੰਗ ਦ ਰਾਈਟ ਸਪਿਰਿਚੁਅਲ ਡਿਸਪਲਿਨਸ, ਪਰ ਤੁਹਾਡੇ ਫੈਮਿਲੀ ਮੈਂਬਰਸ ਉਹ ਰਾਈਟ ਸਪਿਰਿਚੁਅਲ ਡਿਸਪਲਿਨਸ ਨਹੀਂ ਫੋਲੋ ਕਰ ਰਹੇ ਜਾਂ ਨਹੀਂ ਰੱਖ ਰਹੇ, then obviously it's going to have an adverse effect. ਸੋ ਜਦ ਵੀ ਤੁਸੀਂ ਕੋਈ ਕਰਮ ਵੀ ਕਰਦੇ ਆ ਜਾਂ ਕੋਈ ਸਟੈਪ ਵੀ ਲੈਂਦੇ ਆ, ਜੇ ਤੁਸੀਂ ਕੋਈ ਪਾਠ ਕਰਦੇ, ਕੋਈ ਪ੍ਰੇਅਰ ਕਰਦੇ ਹੈਗੇ ਆ, ਕੁਛ ਵੀ ਤੁਸੀਂ ਕੋਈ ਸਟੈਪ ਲੈਂਦੇ ਹੈਗੇ ਆ, ਮੇਕ ਸ਼ੋਰ ਕਿ ਜਦੋਂ ਤੁਸੀਂ ਉਹ ਸਟੈਪ ਲੈਂਦੇ ਹੈਗੇ ਆ, ਯੂ ਆਰ ਫੋਲੋਇੰਗ ਦ ਰਾਈਟ ਡਿਸਪਲਿਨਸ ਵਿਦ ਇਟ ਐਜ਼ ਵੈਲ। ਜ਼ਿਆਦਾਤਰ ਮੈਂ ਇਹੀ ਮਿਸਟੇਕ ਨੋਟਿਸ ਕਰਦੀ ਹਾਂ ਕਿ ਜਿੱਥੇ ਲੋਕ ਗਲਤੀਆਂ ਕਰਦੇ ਹੈਗੇ, ਇਹ ਮਿਸਟੇਕ ਕਈ ਵਾਰੀ ਉਹਨਾਂ ਤੋਂ ਬਹੁਤ ਜ਼ਿਆਦਾ ਹੋ ਜਾਂਦੀ ਹੈਗੀ ਆ ਕਿ ਕਈ ਵਾਰੀ ਉਹਨਾਂ ਨੂੰ ਦੱਸਿਆ ਹੀ ਨਹੀਂ ਜਾਂਦਾ, ਉਹਨਾਂ ਨੂੰ ਪਤਾ ਹੀ ਨਹੀਂ ਹੁੰਦਾ ਹੈਗਾ ਕਿ ਜੇ ਅਸੀਂ ਆਹ ਕਰਮ ਕਰ ਰਹੇ ਹਾਂ ਕਿ ਇਹਦੇ ਨਾਲ ਸਾਨੂੰ ਇਹ ਡਿਸਪਲਿਨ ਵੀ ਰੱਖਣੇ ਪੈਂਦੇ ਆ। Sometimes some people make some disciplines up in their mind and they just think generically that maybe this is something that I should do. But there's a lot more to it than what meets the eye, than what you think it is. So किसी भी चीज़ पर तुसीं उदां ही अपने मन च सोच के ना करो, find out कि actually ਇਹਦੇ ਸਹੀ disciplines ਕੀ ਹੈਗੇ ਆ and try to keep the right spiritual disciplines that will help you in the right way. ਜਿੱਦਾਂ ਕਿ ਹੁਣੀ ਨਵਰਾਤਰੀ ਹੁਣੀ ਹੋ ਕੇ ਗਈ ਹੈਗੀ, ਅੱਜ ਦਾ ਦਿਨ ਕਾਫੀ ਲੋਕਾਂ ਨੇ ਆਪਣੀ ਅਸ਼ਟਮੀ ਮਨਾਈ ਹੈ ਅਤੇ ਨਵਰਾਤਰੀ ਦਾ ਵੀ ਉਹਨਾਂ ਨੇ ਆਪਣਾ ਵਰਤ ਖੋਲ੍ਹਿਆ ਹੈਗਾ। ਪਰ ਸਭ ਤੋਂ ਇੰਪੋਰਟੈਂਟ ਚੀਜ਼ ਇਹ ਹੈਗੀ ਆ ਕਿ ਇਹਦੇ ਵਿੱਚ ਕਾਫੀ ਲੋਕਾਂ ਦੇ ਮਨ ਦੇ ਵਿੱਚ ਆਉਂਦਾ ਹੈਗਾ ਕਿ ਕੁਝ ਡਿਸਪਲਿਨ ਇਹੀ ਆ ਕਿ ਸ਼ਾਇਦ ਅਸੀਂ ਐਲਕੋਹਲ ਅਵੋਇਡ ਕਰੀਏ ਜਾਂ ਨੋਨ ਵੈਜ ਅਵੋਇਡ ਕਰੀਏ, ਪਰ most people don't know that you also avoid cutting your hair. ਬਾਲ ਕੱਟਣੇ ਵੀ ਮਨਾ ਆ। A lot of people don't know this. ਕੁਛ ਹੋਰ ਵੀ ਇਹਦੇ ਡਿਸਪਲਿਨਸ ਹੁੰਦੇ ਹੈਗੇ ਆ ਜਿਹੜੇ ਨਹੀਂ ਰੱਖੇ ਜਾਂਦੇ ਹੈਗੇ। ਫੋਰ ਐਗਜ਼ਾਮਪਲ ਅਵੋਇਡ ਅਨੀਅਨ ਐਂਡ ਗਾਰਲਿਕ, ਪਰ ਕਾਫੀ ਲੋਕਾਂ ਨੂੰ ਇਸ ਚੀਜ਼ ਦਾ ਨਹੀਂ ਪਤਾ ਹੈਗਾ ਬਿਕੋਜ਼ ਇਟਸ ਨੋਟ ਸਮਥਿੰਗ ਦੈਟਸ ਜਨਰਲੀ ਡਿਸਕਸਡ। ਕਿ ਨੇ ਸੇ ਇਸ ਚੀਜ਼ ਨੂੰ ਅੰਡਰਸਟੈਂਡ ਕਰਨਾ ਬਹੁਤ ਜ਼ਰੂਰੀ ਹੈ। ਆਰ ਯੂ ਫੋਲੋਇੰਗ ਦ ਕਰੈਕਟ ਡਿਸਪਲਿਨਸ, ਆਰ ਯੂ ਡੂਇੰਗ ਐਵਰੀਥਿੰਗ ਦ ਕਰੈਕਟ ਵੇ। ਤੋ ਸਰ ਬਹੁਤ ਜ਼ਿਆਦਾ ਇੰਪੋਰਟੈਂਟ ਹੈ। ਯੂ ਮੇਕਿੰਗ ਯੂ ਵਾਂਟ ਟੂ ਇੰਪਰੂਵ ਯੋਰ ਐਨਰਜੀ, ਪਰ ਤੁਹਾਡੇ ਘਰ ਤੁਹਾਡੇ ਪਰਿਵਾਰ ਦੇ ਵਿੱਚ ਹੋਰ ਵੀ ਫੈਮਿਲੀ ਮੈਂਬਰਸ ਰਹਿੰਦੇ ਆ,
हो सकता है कि you're following the right disciplines and you're following the right spiritual disciplines that's requested of you, पर हो सकता है कि family members ना उन्होंने follow कर रहे हों. How do you know someone else is not sneaking in a beer can into their house? इन्हें से इस चीज़ बारे केयरफुल होना बहुत ज़रूरी हैगा आ कि जद भी तुसी अपने वालों कोई भी स्टैप लेंदे हैगे आ, really think about the consequences of your actions. तो जे थानू ये पता है कि तुसी कोई खास स्पिरिचुअल तुसी टास्क कर रहे हैं तो शायद वो पूरी तरह डिसिप्लिन ना रखे जान, then you need to find a way कि जिहदे नाल कोई किसी चीज़ का तुहाडे उत्ते कोई नैगेटिव असर ना होवे. क्योंकि जद भी असीं कोई स्पिरिचुअल काम करते पॉजिटिव स्टैप लेंदे वी ट्राइंग टू टेक हैल्प डायरैक्टली फ्रॉम द सोर्स. सो असीं परमात्मा कोलों डायरैक्टली मदद लैण दी कोशिश करते हैगे आ, पर जदों सानूं डायरैक्टली वो मदद नहीं मिलती हैगी, वो हैल्प नहीं मिलती हैगी, then we try to, unfortunately कुछ लोग की ट्राई करते हैं, they try to follow some other tactics ਜਿਹਦੇ ਵਿੱਚ ਉਹ ਕਈ ਵਾਰੀ ਨੈਗੇਟਿਵ ਐਨਰਜੀ ਦਾ ਸਹਾਰਾ ਲੈਣਾ ਸ਼ੁਰੂ ਕਰ ਦਿੰਦੇ ਹੈਗੇ ਆ. ਪਰ ਰੱਬ ਨਾ ਕਰੇ ਜੇ ਤੁਸੀਂ ਨੈਗੇਟਿਵ ਐਨਰਜੀ ਦਾ ਸਹਾਰਾ ਲੈਣਾ ਸ਼ੁਰੂ ਕਰਤਾ, then you're just going to get into more trouble. It's not going to help you in any way whatsoever. Negative energy attracts negative energy. ਫਿਰ ਜਦੋਂ ਤੁਸੀਂ ਨੈਗੇਟਿਵ ਐਨਰਜੀ ਦਾ ਸਹਾਰਾ ਲੈਂਦੇ ਆ ਉਹਦੇ ਨਾਲ ਉਹ ਹੋਰ ਨੈਗੇਟਿਵ ਐਨਰਜੀ ਨੂੰ ਅਟਰੈਕਟ ਕਰਦੇ ਆ. And before you know it, you're stuck and there's no way out. So अपने आप ਨੂੰ ਉਸ ਬੰਦਿਸ਼ ਦੇ ਵਿੱਚ ਪਾਓ ਹੀ ਨਾ. ਕੋਸ਼ਿਸ਼ ਕਰੋ ਕਿ ਜੋ ਵੀ ਹੋ ਜਾਵੇ ਤੁਸੀਂ ਆਪਣੀ ਲਾਈਫ ਦੇ ਵਿੱਚ ਨੈਗੇਟਿਵ ਐਨਰਜੀ ਦਾ ਸਹਾਰਾ ਨਹੀਂ ਲੈਣਾ, ਤੁਸੀਂ ਡਾਰਕ ਐਨਰਜੀ ਦਾ ਸਹਾਰਾ ਬਿਲਕੁਲ ਨਹੀਂ ਲੈਣਾ ਹੈਗਾ. ਜੇ ਤੁਹਾਡੀ ਲਾਈਫ ਦੇ ਵਿੱਚ ਕਿਸੇ ਵੀ ਕਿਸਮ ਦੀ ਕੋਈ ਬੰਦਿਸ਼ ਹੈਗੀ ਆ ਜਾਂ ਰੱਬ ਨਾ ਕਰੇ ਕੋਈ ਰੁਕਾਵਟ ਹੈਗੀ ਆ ਜਾਂ ਕੋਈ ਪ੍ਰੋਬਲਮ ਹੈਗੀ ਆ, ਡੈਫੀਨੇਟਲੀ ਤੁਸੀਂ ਮੇਰੀ ਟੀਮ ਦੇ ਨਾਲ ਗੱਲ ਕਰ ਲਓ ਐਂਡ ਦੇ ਵਿਲ ਡੂ देयर बेस्ट टू अरेंज अ डेट टाइम प्लेस फॉर अस टू मीट और स्पीक. जिन्नी भी मेरे को हो सके थोड़ी मदद जरूर करूँगी. याद रखना कि जे तुसीं मेरे नाल ऑफर गल करना चाहते हैं या परसनली आके मिलना चाहते हैं, ਉਹਦੇ ਲਈ ਜਿਹੜਾ 0203 ਨੰਬਰ ਹੈਗਾ ਆ, ਯੂ ਕੈਨ ਕਾਲ ਔਨ ਦੈਟ ਨੰਬਰ ਐਟ ਐਨੀ ਟਾਈਮ. ਹੁਣ ਵੀ ਜੇ ਤੁਸੀਂ ਉਸ ਨੰਬਰ 'ਤੇ ਫੋਨ ਕਰ ਸਕਦੇ ਆ. ਅੱਜ ਰਾਤ ਨੂੰ 10 ਵਜੇ ਤੱਕ ਫੋਨ ਲਾਈਨਸ ਓਪਨ ਰਹਿਣਗੀਆਂ. ਉਹ ਤੋਂ ਬਾਅਦ ਕੱਲ੍ਹ ਸਵੇਰ ਨੂੰ 7 ਵਜੇ ਤੋਂ ਲੈ ਕੇ ਰਾਤ ਨੂੰ 10 ਵਜੇ ਤੱਕ 7 ਦਿਨ ਜਿਹੜਾ ਪ੍ਰੀ ਬੁਕਿੰਗ ਦਾ ਨੰਬਰ ਹੈਗਾ ਆ ਓਪਨ ਰਹਿੰਦਾ ਹੈ. ਤੁਸੀਂ ਕਿਸੇ ਵੀ ਵੇਲੇ ਉਸ ਨੰਬਰ 'ਤੇ ਫੋਨ ਕਰ ਸਕਦੇ ਆ. ਜੇ ਹੁਣੀ 10 ਵਜੇ ਤੋਂ ਪਹਿਲਾਂ ਫੋਨ ਕਰ ਲਾਂਗੇ, ਮੇਰੀ ਟੀਮ ਦੇ ਨਾਲ ਤੁਹਾਡੀ ਹੁਣੀ ਗੱਲ ਹੋ ਜੂਗੀ ਅਤੇ ਉਹ ਤੁਹਾਡੇ ਲਈ ਡੇਟ ਟਾਈਮ ਵਗੈਰਾ ਅਰੇਂਜ ਕਰ ਦੇਣਗੇ. ਸੋ ਔਨ ਦੈਟ ਡੇਟ ਦੈਟ ਟਾਈਮ you'll be able to meet me or speak to me and I'll do my best to help you in every way that I can. But at the end of the day I can only help you if you communicate with me. So ਇਹ ਸਭ ਤੋਂ ਇੰਪੋਰਟੈਂਟ ਚੀਜ਼ ਹੈਗੀ ਆ. ਬਾਕੀ ਯਾਦ ਰੱਖਣਾ ਕਿ ਜਦੋਂ ਮੈਂ ਤੁਹਾਡੀ ਰੀਡਿੰਗ ਵੀ ਕਰਦੀ ਹੈਗੀ ਆ, ਜੇ ਤੁਹਾਡੀ ਰੀਡਿੰਗ ਦੇ ਵਿੱਚ ਮੈਨੂੰ ਕੋਈ ਚੀਜ਼ ਨਜ਼ਰ ਆਉਂਦੀ ਹੈਗੀ ਆ, ਤੁਹਾਨੂੰ ਕੋਈ ਰੈਮੇਡੀ ਸੁਜੈਸਟ ਕੀਤੀ ਗਈ ਹੈਗੀ ਆ, that remedy has been suggested for that time, your energy at that time. ਜੇ ਤੁਹਾਡੀ ਰੀਡਿੰਗ ਦੇ ਵਿੱਚ ਨਜ਼ਰ ਆ ਰਿਹਾ ਹੈਗਾ ਕਿ ਤੁਹਾਡੀ ਐਨਰਜੀ ਬਹੁਤ ਹੀ ਨੈਗੇਟਿਵ ਹੈਗੀ ਆ, ਇਜ਼ ਬੈਸਟ that you sort it out sooner rather than later. ਜੇ ਤੁਹਾਡੀ ਰੀਡਿੰਗ ਦੇ ਵਿੱਚ ਨਜ਼ਰ ਆਉਂਦਾ ਹੈਗਾ ਕਿ ਹਜੇ ਤੁਹਾਡੇ ਕੋਲ ਥੋੜ੍ਹਾ ਜਿਹਾ ਟਾਈਮ ਹੈਗਾ ਆ, then at least you know that you can wait a while and think about taking any sort of major steps. ਪਰ ਜੇ ਤੁਹਾਡੀ ਰੀਡਿੰਗ ਦੇ ਵਿੱਚ ਇਹ ਆਉਂਦਾ ਹੈਗਾ ਕਿ ਤੁਹਾਨੂੰ ਹੁਣੀ ਰਾਈਟ ਸਟੈਪ ਲੈਣਾ ਚਾਹੀਦਾ ਹੈਗਾ ਆ, then ਫਿਰ ਤੁਸੀਂ ਰਾਈਟ ਟਾਈਮ 'ਤੇ ਰਾਈਟ ਸਟੈਪ ਲਓ. ਫੋਰ ਐਗਜ਼ਾਮਪਲ ਜੇ ਤੁਸੀਂ ਕੰਮ ਲੱਭ ਰਹੇ ਆ, ਜੋਬ ਲੱਭ ਰਹੇ ਆ, ਤੁਹਾਡੀ ਰੀਡਿੰਗ ਦੇ ਵਿੱਚ ਇੱਦਾਂ ਨਜ਼ਰ ਆਉਂਦਾ ਕਿ ਤੁਹਾਨੂੰ ਹੁਣੀ ਜੋਬ ਲੱਭ ਲੈਣੀ ਚਾਹੀਦੀ ਹੈ, ਨਹੀਂ ਤਾਂ ਮੁਸ਼ਕਿਲ ਹੋ ਜਾਊਗਾ. ਅਤੇ ਤੁਹਾਨੂੰ ਇਹ ਦੱਸਿਆ ਜਾਂਦਾ ਕਿ ਤੁਹਾਨੂੰ ਕਿਸੇ ਖਾਸ ਦਿਨ 'ਤੇ ਤੁਹਾਨੂੰ ਅਪਲਾਈ ਕਰਨਾ ਚਾਹੀਦਾ. ਦੈਨ ਸਟਾਰਟ ਡੂਇੰਗ ਦੈਟ ਰੈਮੇਡੀ ਸਟ੍ਰੇਟ ਅਵੇ. ਜਲਦੀ ਤੋਂ ਜਲਦੀ ਸਹੀ ਸਟੈਪ ਲੈਣੇ ਸ਼ੁਰੂ ਕਰ ਦਿਓ ਸੋ ਇਟ ਹੈਲਪਸ ਯੂ ਇਨ ਅ ਪੋਜ਼ੀਟਿਵ ਵੇ. ਬਟ ਦੀ ਪ੍ਰੋਬਲਮ ਤਾਂ ਆਉਂਦੀ ਹੈਗੀ ਹੈ ਕਿ ਜਦੋਂ ਤੁਸੀਂ ਰਾਈਟ ਟਾਈਮ 'ਤੇ ਰਾਈਟ ਸਟੈਪ ਨਹੀਂ ਲੈਂਦੇ ਹੈਗੇ. ਕਿਉਂਕਿ ਤੁਸੀਂ ਰਾਈਟ ਟਾਈਮ 'ਤੇ ਰਾਈਟ ਸਟੈਪ ਨਹੀਂ ਲੈਂਦੇ ਹੈਗੇ, ਇਟਸ ਡਿਫਿਕਲਟ ਫॉर ਯੂ ਟੂ ਮੂਵ ਫੋਰਵਰਡ ਦੈਨ. ਫਿਰ ਤੁਹਾਡੀ ਲਾਈਫ ਦੇ ਵਿੱਚ ਉਹ ਸਕਸੈਸ, ਉਹ ਪੋਜ਼ੀਟਿਵ ਐਨਰਜੀ ਨਹੀਂ ਆ ਸਕਦੀ ਜਿਹੜੀ ਆਉਣੀ ਚਾਹੀਦੀ ਹੈਗੀ ਆ. ਸੋ ਡੋਂਟ ਜੈਪਰਡਾਈਜ਼ ਯੂਰ ਓਨ ਚਾਂਸਿਸ ਟੂ ਬੀ ਸਕਸੈਸਫੁਲ. ਜਿੱਥੇ ਤੱਕ ਹੋ ਸਕੇ ਆਪਣੀ ਲਾਈਫ ਨੂੰ ਤੁਸੀਂ ਪੋਜ਼ੀਟਿਵ ਬਣਾਓ ਅਤੇ ਆਪਣੀ ਲਾਈਫ ਦੇ ਵਿੱਚ ਰਾਈਟ ਟਾਈਮ 'ਤੇ ਉਹ ਰਾਈਟ ਚੇਂਜਸ ਲੈ ਕੇ ਆਓ ਕਿ ਜਿਹਦੇ ਨਾਲ ਤੁਸੀਂ ਆਪਣੀ ਜ਼ਿੰਦਗੀ 'ਚ ਅੱਗੇ ਵੱਧ ਸਕਦੇ ਹੈਗੇ ਆ. If you feel that you're stuck in any way whatsoever, you don't have to remain like that for a long while or for a long time. You can change that situation. ਜੇ ਤੁਸੀਂ ਇਸ ਵੇਲੇ ਕਿਸੇ ਸਿਚੁਏਸ਼ਨ ਦੇ ਵਿੱਚ ਹੈਗੇ ਆ and you're not happy in that situation, you don't like your current circumstances, you can change all of that. And it doesn't take forever. ਤੁਹਾਨੂੰ ਸਿਰਫ ਆਪਣੇ ਵੱਲੋਂ ਥੋੜ੍ਹੀ ਜਿਹੀ ਹਿੰਮਤ ਕਰਨੀ ਪਊਗੀ, ਪਰਮਾਤਮਾ 'ਤੇ ਵਿਸ਼ਵਾਸ ਰੱਖਣਾ ਪਊਗਾ. ਪਰਮਾਤਮਾ 'ਤੇ ਵਿਸ਼ਵਾਸ ਰੱਖ ਕੇ ਤੁਸੀਂ ਆਪਣੇ ਵੱਲੋਂ ਸਹੀ ਪੋਜ਼ੀਟਿਵ ਸਟੈਪ ਲਓ and then watch your dreams turn into reality.
You can manifest that, you can turn it into reality, पर ਉਹਦੇ ਲਈ ਹਾਂ ਮਿਹਨਤ ਜ਼ਰੂਰ ਕਰਨੀ ਪਊਗੀ। ਇੱਦਾਂ ਨਹੀਂ ਹੋ ਸਕਦਾ ਕਿ ਬਿਨਾਂ ਮਿਹਨਤ ਕੀਤੇ ਆਪਣੇ ਆਪ ਹੀ ਆਟੋਮੈਟਿਕਲੀ ਸਾਰਾ ਕੁਝ ਹੋ ਜਾਵੇ। A lot of people do request that, but I haven't got a magic wand। ਆਟੋਮੈਟਿਕਲੀ ਨਹੀਂ ਹੋ ਸਕਦਾ ਹੈਗਾ, ਤੁਹਾਨੂੰ ਆਪਣੇ ਵੱਲੋਂ ਥੋੜ੍ਹੀ ਬਹੁਤ ਮਿਹਨਤ ਜ਼ਰੂਰ ਕਰਨੀ ਪਊਗੀ। ਜਦੋਂ ਤੁਸੀਂ ਆਪਣੇ ਵੱਲੋਂ ਰਾਈਟ ਸਟੈਪ ਲਓਗੇ ਜਾਂ ਪੋਜ਼ੀਟਿਵ ਸਟੈਪ ਲਓਗੇ, ਦੈਨ ਯੂ ਨੋਟਿਸ ਕਿ ਤੁਹਾਡੀ ਲਾਈਫ ਦੇ ਵਿੱਚ ਫਿਰ ਪੋਜ਼ੀਟਿਵ ਚੇਂਜ ਆਉਂਦਾ ਹੈਗਾ ਆ। But when you start taking the right positive steps, don't stop midway। ਇਹ ਬਹੁਤ ਇੰਪੋਰਟੈਂਟ ਹੈਗਾ ਆ। Try to reach your full potential। ਇਹ ਦੇਖੋ ਕਿ what is the best you can do, and when you achieve your best, see can I do better than this। ਬਹੁਤ ਇੰਪੋਰਟੈਂਟ ਆ। But don't settle for anything less than the absolute best, because ਇਹ ਬਹੁਤ ਇੰਪੋਰਟੈਂਟ ਹੈ ਤੁਹਾਡੇ ਲਈ। It's your life, we've only got one life, and I would say give it your best shot। ਆਪਣੇ ਵੱਲੋਂ ਤੁਸੀਂ ਪੂਰੀ ਕੋਸ਼ਿਸ਼ ਕਰੋ ਕਿ ਤੁਸੀਂ ਆਪਣੀ ਲਾਈਫ ਨੂੰ ਜਿੰਨਾ ਸਕਸੈਸਫੁਲ ਬਣਾ ਸਕਦੇ ਆ, ਜਿੰਨਾ ਪੋਜ਼ਿਟਿਵ ਬਣਾ ਸਕਦੇ ਆ, ਉਹਨਾਂ ਤੁਸੀਂ ਇਹਨੂੰ ਪੋਜ਼ਿਟਿਵ ਬਣਾਓ। ਪਰ ਜੇ ਤੁਸੀਂ ਆਪਣੇ ਵੱਲੋਂ ਸੱਚੀ ਇਮਾਨਦਾਰ ਕੋਸ਼ਿਸ਼ ਨਹੀਂ ਕਰਦੇ ਹੈਗੇ, ਸਹੀ ਮਿਹਨਤ ਨਹੀਂ ਕਰਦੇ ਹੈਗੇ, then you won't be able to manifest your dreams into reality as fast as you'd like to। ਅਤੇ ਜ਼ਿੰਦਗੀ ਦੇ ਬਾਰੇ ਸਾਡੇ ਕੋਲ ਇਹੀ ਸਭ ਤੋਂ ਵੱਡੀ, ਜੇ ਮੈਂ ਕਹਿ ਸਕਦੀ ਜਿਹੜੀ ਸਾਡੀ ਕਮਜ਼ੋਰੀ ਹੁੰਦੀ ਹੈ ਇਨਸਾਨ ਦੀ, ਉਹ ਇਹੀ ਹੁੰਦੀ ਹੈਗੀ ਆ ਕਿ ਅਸੀਂ ਟਾਈਮ ਦੇ ਨਾਲ ਬੰਨੇ ਜਾਂਦੇ ਹੈਗੇ ਆ। ਜਿਹੜਾ ਹਕਾਲ ਆ, ਟਾਈਮ ਆ, ਇਹ ਸਾਡੇ ਬਸ ਦੇ ਵਿੱਚ ਨਹੀਂ ਹੈਗਾ, ਅਸੀਂ ਇਹਦੇ ਬਸ ਦੇ ਵਿੱਚ ਆ। It doesn't stop for anyone, you know, so whether you want to sit still or whether you want to move fast, the clock will still keep ticking, time's still going to be running forward। Now it's up to you to make the most of this time। ਜਦ ਤੋਂ ਸਾਡਾ ਜਨਮ ਹੁੰਦਾ ਹੈਗਾ ਆ, ਉਸੇ ਡੇਟ ਤੋਂ ਹੀ ਸਾਡੀ ਐਕਸਪਾਇਰੀ ਡੇਟ ਸਾਡੇ ਨਾਲ ਆ ਜਾਂਦੀ ਹੈਗੀ ਆ। But it's up to us to make the most of each and every moment in life। You know, life is when ਜਦੋਂ ਤੁਸੀਂ ਆਪਣੇ ਮਨ 'ਚ ਡਿਸਾਈਡ ਕਰ ਲਓ ਕਿ ਮੈਂ ਰੋਜ਼ ਅੱਧਾ ਘੰਟਾ अर्ਲੀ ਉੱਠਣਾ ਆ because you want to live half an hour more। Make the most of your time, make the most of your life, and if God's given you this life and God's given you opportunities, turn those opportunities into golden opportunities। ਜੇ ਤੁਹਾਡੀ ਲਾਈਫ ਦੇ ਵਿੱਚ ਕੋਈ ਓਪਰਚੁਨਿਟੀ ਆਉਂਦੀ ਹੈਗੀ, ਤੁਸੀਂ ਇਹਨੂੰ ਗੋਲਡਨ ਓਪਰਚੁਨਿਟੀ ਬਣਾਓ। ਆਪਣੇ ਵੱਲੋਂ ਮਿਹਨਤ ਕਰੋ, ਕੋਸ਼ਿਸ਼ ਕਰੋ। ਜੇ ਤੁਸੀਂ ਆਪਣੇ ਵੱਲੋਂ ਸਹੀ ਮਿਹਨਤ ਕਰਦੇ ਆ, ਸਹੀ ਕੋਸ਼ਿਸ਼ ਕਰਦੇ ਹੈਗੇ ਆ, ਯੂ ਕੈਨ ਬਿਕਮ ਵੈਰੀ ਸਕਸੈਸਫੁਲ ਇਨ ਲਾਈਫ। ਤੁਸੀਂ ਆਪਣੀ ਲਾਈਫ ਨੂੰ ਬਹੁਤ ਪੋਜ਼ਿਟਿਵ, ਬਹੁਤ ਕੰਫਰਟੇਬਲ, ਬਹੁਤ ਹੀ ਅੱਛਾ ਬਣਾ ਸਕਦੇ ਹੈਗੇ ਆ। ਬਸ ਤੁਸੀਂ ਮਿਹਨਤ ਕਰਨ ਵਾਲੇ ਤਾਂ ਬਣੋ। ਪਰ ਜੇ ਤੁਸੀਂ ਆਪਣੇ ਵੱਲੋਂ ਮਿਹਨਤ ਹੀ ਨਹੀਂ ਕਰਨੀ ਹੈਗੀ, ਤੇ ਤੁਸੀਂ ਇਹੀ ਦੇਖਣਾ ਹੈਗਾ ਕਿ ਦੂਸਰੇ ਮਿਹਨਤ ਕਰਨ, ਦੂਸਰੇ ਹਾਰਡ ਵਰਕ ਕਰਨ, ਤੇ ਅਸੀਂ ਸਿਰਫ ਇੰਜੋਏ ਕਰੀਏ ਲਾਈਫ ਨੂੰ, ਉਹ ਵੀ ਚੀਜ਼ ਪੋਸੀਬਲ ਨਹੀਂ ਹੈਗੀ। ਜਦ ਤੱਕ ਤੁਸੀਂ ਖੁਦ ਆਪਣੇ ਵੱਲੋਂ ਤੁਸੀਂ ਕੋਈ ਕੋਸ਼ਿਸ਼ ਨਹੀਂ ਕਰਦੇ ਹੈਗੇ, ਉਦੋਂ ਤੱਕ ਤੁਹਾਨੂੰ ਆਪਣੀ ਮਿਹਨਤ ਦੇ ਰਾਈਟ ਰਿਜ਼ਲਟ ਨਹੀਂ ਮਿਲਣੇ ਹੈਗੇ ਜਿਹੜੇ ਮਿਲਣੇ ਚਾਹੀਦੇ ਹੈਗੇ ਆ। ਐਟ ਦੀ ਐਂਡ ਆਫ ਦ ਡੇ ਇਟਸ ਯੋਰ ਲਾਈਫ, ਯੋਰ ਐਨਰਜੀ, ਐਂਡ ਇਟਸ ਅਪ ਟੂ ਯੂ ਟੂ ਬੀ ਪੋਜ਼ਿਟਿਵ। ਜੇ ਤੁਸੀਂ ਆਪਣੇ ਵੱਲੋਂ ਰਾਈਟ ਸਟੈਪ ਲੈਣਾ ਚਾਹੁੰਦੇ ਹੈਗੇ ਆ, ਰਾਈਟ ਟਾਈਮ 'ਤੇ ਰਾਈਟ ਸਟੈਪ ਲਓ ਕਿ ਜਿਹਦੇ ਨਾਲ ਤੁਸੀਂ ਆਪਣੀ ਲਾਈਫ ਨੂੰ ਸਟਰੋਂਗ ਬਣਾ ਸਕਦੇ ਹੈਗੇ ਆ। ਪਰ ਜੇ ਤੁਸੀਂ ਆਪਣੇ ਵੱਲੋਂ ਬੋਦਰ ਹੀ ਨਹੀਂ ਕਰਨਾ, ਮਿਹਨਤ ਹੀ ਨਹੀਂ ਕਰਨੀ ਹੈਗੀ, ਦੈਨ ਡੋਂਟ ਸੇ ਐਂਡ ਕਰਾਈ ਯੋਰ ਫੇਟ। ਦੇयर इज़ नो ਪੋਇੰਟ। ਕਿਉਂਕਿ ਜੇ ਤੁਸੀਂ ਰੋਈ ਜਾਓਗੇ, ਸੋਚੋਗੇ ਕਿ ਤੁਹਾਡੇ ਨਾਲ ਕੁਝ ਅੱਛਾ ਕਿਉਂ ਨਹੀਂ ਹੁੰਦਾ ਹੈਗਾ, ਸਾਡਾ ਕੋਈ ਕੰਮ ਕਿਉਂ ਨਹੀਂ ਬਣਦਾ ਹੈਗਾ, ਤਾਂ ਨਹੀਂ ਬਣਦਾ ਕਿਉਂਕਿ ਤੁਸੀਂ ਬਣਾਉਂਦੇ ਨਹੀਂ, ਤਾਂ ਨਹੀਂ ਕੁਝ ਅੱਛਾ ਹੁੰਦਾ ਕਿਉਂਕਿ ਤੁਸੀਂ ਕੁਝ ਹੋਣ ਨਹੀਂ ਦਿੰਦੇ। ਜੇ ਤੁਸੀਂ ਆਪਣੀ ਸਿਚੁਏਸ਼ਨ ਨੂੰ ਚੇਂਜ ਕਰਨਾ ਚਾਹੁੰਦੇ ਹੋ, ਯੂ ਕੈਨ ਚੇਂਜ ਇਟ। ਬਸ ਆਪਣੇ ਵੱਲੋਂ ਤੁਹਾਨੂੰ ਮਿਹਨਤ ਕਰਨੀ ਪਊਗੀ। ਅਤੇ ਕਿੰਨੀ ਵਾਰੀ ਇੱਦਾਂ ਹੁੰਦਾ ਹੈਗਾ ਕਿ ਤੁਸੀਂ ਮਿਹਨਤ ਕਰਨ ਦੇ ਲਈ ਵੀ ਰੈਡੀ ਹੁੰਦੇ ਆ, ਪਰ ਸਮਝ ਨਹੀਂ ਆਉਂਦਾ ਕਿ ਅਸੀਂ ਸਟੈਪ ਕਿਹੜਾ ਲਈਏ, ਕਿੱਦਾਂ ਆਪਣੀ ਲਾਈਫ ਨੂੰ ਚੇਂਜ ਕਰੀਏ, ਕਿੱਦਾਂ ਆਪਣੀ ਲਾਈਫ ਨੂੰ ਪੋਜ਼ਿਟਿਵ ਬਣਾਈਏ। So if you're stuck anywhere, definitely give me a call। I'll check your energy for you। ਤੇ ਜੋ ਵੀ ਮੈਨੂੰ ਤੁਹਾਡੀ ਰੀਡਿੰਗ ਦੇ ਵਿੱਚ ਨਜ਼ਰ ਆਉਂਦਾ ਹੈਗਾ ਆ, I'll definitely share that information with you। ਕਿਉਂਕਿ ਸਭ ਤੋਂ ਪਹਿਲਾਂ ਇਹ ਚੀਜ਼ ਸਾਡੇ ਲਈ ਅੰਡਰਸਟੈਂਡ ਕਰਨੀ ਜ਼ਰੂਰੀ ਆ that you need to realize where the problem is first। ਕਿਉਂਕਿ ਕਿੰਨੀ ਵਾਰੀ ਕੀ ਹੁੰਦਾ ਕਿ people are in denial, ਉਹ ਐਕਸੈਪਟ ਹੀ ਨਹੀਂ ਕਰਨਾ ਚਾਹੁੰਦੇ ਕਿ ਉਹਨਾਂ ਦੀ ਲਾਈਫ 'ਚ ਕੁਝ ਰੋਂਗ ਹੈਗਾ ਆ। ਸੋ ਸਭ ਤੋਂ ਪਹਿਲਾ ਸਟੈਪ ਇਹੀ ਹੋਊਗਾ ਐਕਸੈਪਟੈਂਸ, ਕਿ ਤੁਸੀਂ ਸਭ ਤੋਂ ਪਹਿਲਾਂ ਇਹ ਐਕਸੈਪਟ ਕਰਨਾ ਕਿ ਐਕਚੁਅਲੀ ਪ੍ਰੋਬਲਮ ਹੈਗੀ ਆ ਅਤੇ ਕਿੱਥੇ ਆ। ਵੰਸ ਯੂ ਨੋ ਵੇਅਰ ਦ ਪ੍ਰੋਬਲਮ ਇਜ਼ ਔਰ ਵਾਟ ਸੋਰਟ ਆਫ ਅ ਪ੍ਰੋਬਲਮ ਦੇਰ ਇਜ਼, ਫਿਰ ਤੁਸੀਂ ਉਹਦਾ ਸਹੀ ਸੋਲਿਊਸ਼ਨ ਲੱਭ ਸਕਦੇ ਹੈਗੇ ਆ। ਪਰ ਜੇ ਤੁਸੀਂ ਉਪਾਅ ਵੀ ਕਰਦੇ ਆ, ਨਾਲ ਦੇ ਨਾਲ ਤੁਹਾਨੂੰ ਉੱਦਾਂ ਵੀ ਲੱਗਦਾ ਹੈਗਾ ਕਿ ਸ਼ਾਇਦ ਕੋਈ ਪ੍ਰੋਬਲਮ ਹੀ ਨਹੀਂ ਹੈਗੀ, ਦੈਨ ਵਾਈ ਆਰ ਯੂ ਡੂਇੰਗ ਦ ਰੈਮੇਡੀ। ਫਿਰ ਇਹਦਾ ਮਤਲਬ ਕਿ ਤੁਸੀਂ ਜਿਹੜਾ ਵੀ ਕੋਈ ਕਰਮ ਕਰ ਰਹੇ ਆ, ਜਿਹੜਾ ਵੀ ਤੁਸੀਂ ਕੋਈ ਸਟੈਪ ਲੈ ਰਹੇ ਹੈਗੇ, ਤੁਸੀਂ ਅੱਧੇ ਅਧੂਰੇ ਮਨ ਦੇ ਨਾਲ ਲੈ ਰਹੇ ਆ। ਅੱਧੇ ਅਧੂਰੇ ਮਨ ਦੇ ਨਾਲ ਤੁਸੀਂ ਕੋਈ ਵੀ ਸਟੈਪ ਲਓਗੇ, ਤੁਹਾਨੂੰ ਕਦੇ ਵੀ ਉਹਦੇ ਪੂਰੇ ਰਿਜ਼ਲਟ ਨਹੀਂ ਮਿਲਣੇ ਹੈਗੇ। ਸੋ ਯੂ ਨੀਡ ਟੂ ਮੇਕ ਸ਼ੋਰ ਕਿ ਜੇ ਤੁਸੀਂ ਆਪਣੀ ਲਾਈਫ ਨੂੰ ਪੋਜ਼ਿਟਿਵ ਬਣਾਉਣਾ ਚਾਹੁੰਦੇ ਹੈਗੇ ਆ, ਸਟਰੋਂਗ ਬਣਾਉਣਾ ਚਾਹੁੰਦੇ ਹੈਗੇ ਆ, ਉਹਦੇ ਲਈ ਤੁਸੀਂ ਸਹੀ ਸਟੈਪ ਲਓ, ਸਹੀ ਟਾਈਮ 'ਤੇ ਸਹੀ ਸਟੈਪ ਲਓ। ਇਟਸ ਰੀਅਲੀ ਇੰਪੋਰਟੈਂਟ ਐਂਡ ਦ ਪਾਵਰ ਆਫ ਪਰਸੈਪਸ਼ਨ ਇਜ਼ ਵੈਰੀ ਵੈਰੀ ਸਟਰੋਂਗ। ਸੋ ਆਪਣੇ ਐਟੀਟਿਊਡ ਨੂੰ, ਆਪਣੀ ਸੋਚ ਨੂੰ ਪੋਜ਼ਿਟਿਵ ਰੱਖੋ, ਇਹ ਬਹੁਤ ਜ਼ਰੂਰੀ ਆ।
ਜਿਸ ਤਰੀਕੇ ਦੇ ਨਾਲ ਤੁਸੀਂ ਦੁਨੀਆ ਨੂੰ ਦੇਖਦੇ ਆ, ਦੁਨੀਆ ਨੂੰ ਦੇਖਣ ਦਾ ਨਜ਼ਰੀਆ ਚੇਂਜ ਕਰ ਲਓ। ਮੇਕ ਯੂਰ ਐਟੀਟਿਊਡ ਪੋਜ਼ਿਟਿਵ ਐਟ 올 ਟਾਈਮਸ। ਉਹਦੇ ਨਾਲ ਵੀ ਸਾਡੀ ਕਾਫੀ ਹੈਲਪ ਹੋ ਜਾਣੀ ਹੈਗੀ ਆ। You know, when you look at things differently, the things that you're looking at change. So ਤੁਸੀਂ ਆਪਣੀ ਐਟੀਟਿਊਡ ਨੂੰ, ਆਪਣੀ ਐਨਰਜੀ ਨੂੰ ਪੋਜ਼ਿਟਿਵ ਬਣਾਓ। ਪੋਜ਼ਿਟਿਵ ਤਰੀਕੇ ਦੇ ਨਾਲ ਤੁਸੀਂ ਦੁਨੀਆ ਨੂੰ ਦੇਖੋ, so that you know that how to bring that right energy into your life. ਸੋਚੋ ਇਹਦੇ ਬਾਰੇ ਥੋੜਾ ਜਿਹਾ। I'll see you guys. Keep in touch with friends and family across Europe with Leica Mobile's new EU Plus bundle for only £35. EU Plus bundle gives you unlimited calls to the UK and Europe, 3 gigabytes of data and unlimited text to the UK. And the best news is your minutes, data and texts are valid when you travel to Leica Mobile countries. To buy this bundle, text 535 to 3535. Order your free SIM at leicamobile.co.uk today. Terms and conditions apply. हेस्टन हाइड वेस्ट लंदन के सबसे शानदार होटल्स में से एक, with 303 air conditioned rooms and suites, one of the largest banquet spaces in London, meeting room for up to 1200 people, conferences, musical function, weddings या कोई भी गैदरिंग, मनपसंद भोजन, शानदार आयोजन और बेहतरीन वेन्यू, 400 गाड़ियों की पार्किंग के साथ। Heston Hyde. For bookings, call 0208 572 1818. Pure Heaven. Non-alcoholic celebration drinks. All the fun without the alcohol. Pure Heaven. Make every moment a sparkling moment. Now available at selected Tesco stores and Amazon. राजनीति, धार्मिक, आर्थिक, सामाजिक या कभी कभी अंतर्राष्ट्रीय। राजनीति के गलियारों में अलग अलग नुक्कड़ों पर व्यक्तियों के बीच, धार्मिक संस्थाओं के बीच, कभी कभी राष्ट्रों के बीच या कभी कभी व्यक्तिगत एक राजनीति लगातार चलती रहती है। और यही राजनीति हम लेके आ रहे हैं हर बुधवार शाम 7 बजे आपके एमए टीवी पर। देखना मत भूलिए राजनीति। वसीयतनामा और ट्रस्ट बनाने के साथ ही आप अपने परिवार और जायदाद की हिफाजत हमेशा के लिए कर सकते हैं। एबेकस विल्स एंड ट्रस्ट माहिर हैं। विल्स और ट्रस्ट लिखने में, इनहेरिटेंस टैक्स प्लानिंग और पावर ऑफ अटर्नी बनाने में। हमारी लीगल टीम आपकी कागजी कार्रवाई आपके हालात और जरूरत के मुताबिक बनाते हैं। आप ही की मदद करने के लिए है यहाँ on 0845 025 000। काहे की शर्म, माई बाप नहीं ना कोई धर्म। Hi, this is Ranveer Kapoor and you're watching Kismat Karma only on MA TV. फन हर फन मौला हर दम। ਨਮਸਕਾਰ ਜੀ, ਸਤਿ ਸ਼੍ਰੀ ਅਕਾਲ ਜੀ। ਉਮੀਦ ਕਰਦੇ ਤੁਹਾਨੂੰ ਸਾਰਿਆਂ ਨੂੰ ਬ੍ਰੇਕ ਪਸੰਦ ਆਇਆ ਹੋਊਗਾ। ਤੁਹਾਨੂੰ ਸਾਰਿਆਂ ਨੂੰ ਯਾਦ ਰੱਖੋ ਜੇ ਤੁਸੀਂ ਅੱਜ ਵੀ ਲਾਈਵ ਇੰਟਰੈਕਟਿਵ ਸ਼ੋਅ ਦੇ ਵਿੱਚ ਹਿੱਸਾ ਲੈਣਾ ਚਾਹੁੰਦੇ ਹੈਗੇ ਆ ਤੇ ਜਿਹੜਾ ਨੰਬਰ ਸਕਰੀਨ ਦੇ ਥੱਲੇ ਲਿਖਿਆ ਆ ਰਿਹਾ ਹੈਗਾ ਆ, ਐਸੇ ਨੰਬਰ ਦੇ ਜ਼ਰੀਏ ਮੈਨੂੰ ਕੰਟੈਕਟ ਕਰ ਸਕਦੇ ਹੈਗੇ ਆ। ਰਿਮੈਂਬਰ ਦ ਫੋਨ ਲਾਈਨਸ ਆਰ ਓਪਨ, ਦੇ ਆਰ ਵਰਕਿੰਗ। ਜੇ ਤੁਸੀਂ ਮੇਰੇ ਨਾਲ ਗੱਲ ਕਰਨਾ ਚਾਹੁੰਦੇ ਹੈਗੇ ਆ, ਮੇਰੇ ਨਾਲ ਕਮਿਊਨੀਕੇਟ ਕਰਨਾ ਚਾਹੁੰਦੇ ਹੈਗੇ ਆ, ਜ਼ਰੂਰ ਕਰ ਸਕਦੇ ਹੈਗੇ ਆ। ਜਿੰਨੀ ਵੀ ਮੇਰੇ ਕੋਲੋਂ ਹੋ ਸਕੇ ਕਾਰਡਸ ਦੇ ਹਿਸਾਬ ਦੇ ਨਾਲ ਤੁਹਾਡੀ ਮਦਦ ਜਾਂ ਤੁਹਾਡੀ ਹੈਲਪ ਜ਼ਰੂਰ ਕਰੂੰਗੀ। ਪਰ ਰਿਮੈਂਬਰ ਐਟ ਦੀ ਐਂਡ ਆਫ ਦ ਡੇ ਆਈ ਕੈਨ ਓਨਲੀ ਹੈਲਪ ਯੂ ਇਫ ਯੂ ਕਮਿਊਨੀਕੇਟ ਵਿਦ ਮੀ। ਸੋ ਲੈਟ ਮੀ ਨੋ ਐਗਜ਼ੈਕਟਲੀ ਵਾਟ ਇਟ ਇਜ਼ ਦੈਟ ਯੂ ਵਾਂਟ ਹੈਲਪ ਵਿਦ। ਜਿੰਨੀ ਵੀ ਮੇਰੇ ਕੋਲ ਹੋ ਸਕੇ ਤੁਹਾਡੀ ਹੈਲਪ ਜ਼ਰੂਰ ਕਰੂੰਗੀ। ਪਰ ਰਿਮੈਂਬਰ ਵਨ ਥਿੰਗ, at the end of the day I can only help you so much on live TV ਕਿਉਂਕਿ ਸਭ ਤੋਂ ਇੰਪੋਰਟੈਂਟ ਚੀਜ਼ ਇਹ ਹੈਗੀ ਹੈ that sometimes I'm limited to what I can say or what we can talk about on live TV। so ਜੇ ਕੋਈ ਮੈਨੂੰ ਤੁਹਾਡੀ ਰੀਡਿੰਗ ਦੇ ਵਿੱਚ ਕੋਈ ਇਹੋ ਜਿਹੀ ਗੱਲ ਨਜ਼ਰ ਆਈ ਕਿ ਜੋ ਸਹੀ ਨਹੀਂ ਹੈਗੀ ਤੁਹਾਡੀ ਲਾਈਫ ਦੇ ਵਿੱਚ, ਮੈਨੂੰ ਇਹ ਨਜ਼ਰ ਆ ਰਿਹਾ ਕਿ ਜਦੋਂ ਰੱਬ ਨਾ ਕਰੇ ਕੋਈ ਡਾਰਕ ਐਨਰਜੀ ਆ ਜਾਂ ਕੋਈ ਸਟਰੋਂਗ ਨੈਗੇਟਿਵ ਐਨਰਜੀ ਆ, ਜਾਂ ਰੱਬ ਨਾ ਕਰੇ ਕਿ ਕਿਸੇ ਨੇ ਮੈੜੀ ਵਿਦਿਆ ਦਾ ਕੋਈ ਸਹਾਰਾ ਲਿੱਤਾ ਆ ਜਾਂ ਕੋਈ ਡਾਰਕ ਐਨਰਜੀ ਦਾ ਸਹਾਰਾ ਲਿੱਤਾ ਆ,
ਤੇ ਉਹਦੇ ਬਾਰੇ ਗੱਲ ਕਰਨ ਦੇ ਲਈ ਬੈਟਰ ਇਹੀ ਰਹੂਗਾ ਕਿ ਤੁਸੀਂ ਮੇਰੇ ਨਾਲ ਆਫ ਫਿਰ ਗੱਲ ਕਰ ਲਓ ਜਾਂ ਮੈਨੂੰ ਪਰਸਨਲੀ ਆ ਕੇ ਮਿਲ ਲਓ, ਤਾਂ ਹੀ ਫਿਰ ਮੈਂ ਤੁਹਾਡੀ ਜ਼ਿਆਦਾ ਮਦਦ ਕਰ ਸਕੂੰਗੀ। ਯਾਦ ਰੱਖਣਾ ਕਿ ਜੇ ਤੁਸੀਂ ਮੇਰੇ ਨਾਲ ਆਫ ਫਿਰ ਗੱਲ ਕਰਨਾ ਚਾਹੁੰਦੇ ਹੈਗੇ ਆ ਜਾਂ ਪਰਸਨਲੀ ਆ ਕੇ ਮਿਲਣਾ ਚਾਹੁੰਦੇ ਹੈਗੇ ਆ ਜਾਂ ਕੋਈ ਇਹੋ ਜਿਹੀ ਚੀਜ਼ ਡਿਸਕਸ ਕਰਨਾ ਚਾਹੁੰਦੇ ਹੈਗੇ ਆ ਤਾਂ ਉਹਦੇ ਲਈ ਬੈਟਰ ਇਹੀ ਰਹੂਗਾ ਚਾਹੇ ਤੁਸੀਂ ਹੁਣੀ ਮੇਰੀ ਟੀਮ ਦੇ ਨਾਲ ਗੱਲ ਕਰ ਲਓ। ਪ੍ਰੀ ਬੁਕਿੰਗ ਨੰਬਰ 'ਤੇ ਤੁਸੀਂ ਫੋਨ ਕਰ ਸਕਦੇ ਆ, ਮੇਰੀ ਟੀਮ ਦੇ ਨਾਲ ਗੱਲ ਕਰ ਸਕਦੇ ਆ ਅਤੇ ਉਹ ਤੁਹਾਡੇ ਲਈ ਡੇਟ ਟਾਈਮ ਵਗੈਰਾ ਅਰੇਂਜ ਕਰ ਦੇਣਗੇ। ਫਿਰ ਉਸ ਦਿਨ ਉਸ ਡੇਟ ਉਸ ਟਾਈਮ 'ਤੇ ਯਾਦ ਤੁਸੀਂ ਮੈਨੂੰ ਆ ਕੇ ਮਿਲ ਸਕਦੇ ਆ ਜਾਂ ਫਿਰ ਤੁਸੀਂ ਮੇਰੇ ਨਾਲ ਆਫ ਫਿਰ ਗੱਲ ਕਰ ਸਕਦੇ ਹੈਗੇ ਆ। ਯਾਦ ਰੱਖਣਾ ਦ ਫੋਨ ਲਾਈਨਸ ਆਰ ਓਪਨ until 10 PM ਐਵਰੀ ਨਾਈਟ। ਸਵੇਰ ਨੂੰ 7 ਵਜੇ ਤੋਂ ਲੈ ਕੇ ਰਾਤ ਨੂੰ 10 ਵਜੇ ਤੱਕ ਜਿਹੜਾ ਪ੍ਰੀ ਬੁਕਿੰਗ ਦਾ ਨੰਬਰ ਹੁੰਦਾ ਹੈਗਾ ਆ 7 ਦਿਨ ਓਪਨ ਰਹਿੰਦਾ ਆ। ਫਿਰ ਜਿਹੜੀ ਵੀ ਤੁਸੀਂ ਕੋਈ ਗੱਲ ਕਰਨੀ ਆ ਪੁੱਛਣੀ ਹੈਗੀ ਤੁਸੀਂ ਪੁੱਛ ਸਕਦੇ ਆ। ਆਈ ਡੂ ਮਾਈ ਬੈਸਟ ਟੂ ਹੈਲਪ ਯੂ। ਜੇ ਤੁਸੀਂ ਮੇਰੀ ਟੀਮ ਨਾਲ ਗੱਲ ਕਰਾਂਗੇ ਤੁਹਾਡੇ ਲਈ ਡੇਟ ਅਤੇ ਟਾਈਮ ਵਗੈਰਾ ਅਰੇਂਜ ਕਰ ਦੇਣਗੇ। ਫਿਰ ਉਸ ਦਿਨ ਉਸ ਡੇਟ ਉਸ ਟਾਈਮ 'ਤੇ ਜਾਂ ਤਾਂ ਤੁਸੀਂ ਮੈਨੂੰ ਆ ਕੇ ਮਿਲ ਸਕਦੇ ਹੈਗੇ ਆ ਜਾਂ ਫਿਰ ਤੁਸੀਂ ਮੇਰੇ ਨਾਲ ਆਫ ਏਅਰ ਗੱਲ ਕਰ ਸਕਦੇ ਹੈਗੇ ਆ। ਆਈਦਰ ਵੇ ਆਈ ਡੂ ਮਾਈ ਬੈਸਟ ਟੂ ਹੈਲਪ ਯੂ ਇਨ ਐਵਰੀ ਵੇ ਆਈ ਕੈਨ। ਬਾਕੀ ਯਾਦ ਰੱਖਣਾ ਕਿ ਜੇ ਤੁਸੀਂ ਅੱਜ ਦੇ ਲਾਈਵ TV ਸ਼ੋਅ ਦੇ ਵਿੱਚ ਵੀ ਹਿੱਸਾ ਲੈਣਾ ਚਾਹੁੰਦੇ ਹੈਗੇ ਆ ਦੈਨ ਡੈਫੀਨੇਟਲੀ ਗਿਵ ਮੀ ਅ ਕਾਲ। ਦ ਫੋਨ ਲਾਈਨਸ ਆਰ ਓਪਨ, ਦੇ ਆਰ ਵਰਕਿੰਗ। ਜਿਹੜਾ 090 ਨੰਬਰ ਹੈਗਾ ਆ ਸਕਰੀਨ ਦੇ ਥੱਲੇ ਲਿਖਿਆ ਆ ਰਿਹਾ ਹੈਗਾ, ਐਸੇ ਨੰਬਰ ਦੇ ਜ਼ਰੀਏ ਮੈਨੂੰ ਕੰਟੈਕਟ ਕਰ ਸਕਦੇ ਹੈਗੇ ਆ। ਜਿੰਨੀ ਵੀ ਮੇਰੇ ਕੋਲ ਹੋ ਸਕੇ ਤੁਹਾਡੀ ਮਦਦ ਜਾਂ ਤੁਹਾਡੀ ਹੈਲਪ ਜ਼ਰੂਰ ਕਰੂੰਗੀ। ਬਟ ਐਟ ਦੀ ਐਂਡ ਆਫ ਦ ਡੇ ਆਈ ਕੈਨ ਓਨਲੀ ਹੈਲਪ ਯੂ ਸੋ ਮਚ। ਸਭ ਤੋਂ ਇੰਪੋਰਟੈਂਟ ਚੀਜ਼ ਇਹ ਹੈਗੀ ਆ ਤੇ ਇਫ ਯੂ ਵਾਂਟ ਟੂ ਬ੍ਰਿੰਗ ਸਮ ਪੋਜ਼ਿਟਿਵ ਐਨਰਜੀ ਇਨਟੂ ਯੋਰ ਲਾਈਫ ਤੁਹਾਨੂੰ ਆਪਣੇ ਵੱਲੋਂ ਕੋਈ ਸਹੀ ਮਿਹਨਤ ਜਾਂ ਸਹੀ ਕੋਸ਼ਿਸ਼ ਕਰਨੀ ਪਊਗੀ। ਓਨਲੀ ਦੈਨ ਕੈਨ ਦੈਟ ਪੋਜ਼ਿਟਿਵ ਐਨਰਜੀ ਕਮ ਇਨਟੂ ਯੋਰ ਲਾਈਫ। ਪਰ ਜੇ ਤੁਸੀਂ ਆਪਣੇ ਵੱਲੋਂ ਬੋਦਰ ਨਹੀਂ ਕਰਾਂਗੇ ਜਾਂ ਟਰਾਈ ਨਹੀਂ ਕਰਾਂਗੇ ਫਿਰ ਤੁਹਾਡੀ ਲਾਈਫ ਦੇ ਵਿੱਚ ਉਹ ਰਾਈਟ ਐਨਰਜੀ ਕਦੇ ਵੀ ਨਹੀਂ ਆ ਸਕਦੀ ਹੈਗੀ ਜਿਹੜੀ ਆਉਣੀ ਚਾਹੀਦੀ ਹੈਗੀ ਆ। At the end of the day, I can only help you so much, but the most important thing is that you communicate with me first. So ਤੁਸੀਂ ਮੈਨੂੰ ਸਭ ਤੋਂ ਪਹਿਲਾਂ ਦੱਸਣਾ ਹੋਊਗਾ, ਕਹਿਣਾ ਹੋਊਗਾ ਕਿ ਆਰਤੀ ਜੀ ਆਹ ਪ੍ਰੋਬਲਮ ਆ, ਆਹ ਉਲਝਣ ਆ, and then I'll see the best way that I can help you. But remember one thing, I can only help you if you communicate with me. ਜਦ ਤੱਕ ਤੁਸੀਂ ਮੈਨੂੰ ਦੱਸਦੇ ਨਹੀਂ ਹੈ, ਮੈਨੂੰ ਕਹਿੰਦੇ ਨਹੀਂ ਹੈਗੇ ਕਿ ਆਰਤੀ ਜੀ ਆਹ ਉਲਝਣ ਆ ਜਾਂ ਆਹ ਪ੍ਰੋਬਲਮ ਆ, ਉਦੋਂ ਤੱਕ ਕੁਛ ਨਹੀਂ ਹੋ ਸਕਦਾ ਹੈਗਾ। It's your life, it's your energy, and it's up to you to make it positive. ਤੁਹਾਨੂੰ ਖੁਦ ਮਿਹਨਤ ਕਰਨੀ ਪਊਗੀ। ਇੱਦਾਂ ਹੋ ਹੀ ਨਹੀਂ ਸਕਦਾ ਹੈਗਾ ਕਿ ਤੁਸੀਂ ਕੁਛ ਵੀ ਨਾ ਕਰੋ ਅਤੇ ਸਾਰਾ ਕੁਛ ਆਪਣੇ ਆਪ ਹੀ ਠੀਕ ਹੋ ਜਾਵੇ। ਇਟ ਡਜ਼ਨਟ ਵਰਕ ਲਾਈਕ ਦੈਟ। ਥੋੜ੍ਹੀ ਬਹੁਤ ਮਿਹਨਤ ਆਪਣੇ ਵੱਲੋਂ ਕਰਨੀ ਪਊਗੀ, ਥੋੜ੍ਹੀ ਬਹੁਤ ਕੋਸ਼ਿਸ਼ ਆਪਣੇ ਵੱਲੋਂ ਕਰਨੀ ਪਊਗੀ। ਜਦ ਤੱਕ ਤੁਸੀਂ ਆਪਣੇ ਵੱਲੋਂ ਸਹੀ ਪੋਜ਼ੀਟਿਵ ਸਟੈਪ ਨਹੀਂ ਲੈਂਦੇ ਹੈਗੇ ਜਾਂ ਆਪਣੇ ਵੱਲੋਂ ਰਾਈਟ ਸਟੈਪ ਨਹੀਂ ਲੈਂਦੇ ਹੈਗੇ ਯੂ ਆਰ ਨੋਟ ਗੋਇੰਗ ਟੂ ਗੈਟ ਦ ਰਾਈਟ ਰਿਜ਼ਲਟਸ। ਬਹੁਤ ਜ਼ਰੂਰੀ ਹੈ। ਐਂਡ ਦ ਵਰਸਟ ਥਿੰਗ ਇਜ਼ ਜਿੰਨੇ ਲਾਈਕ ਕਿੰਨੀ ਵਾਰੀ ਲੋਕ ਕੀ ਕਰਦੇ ਹੈਗੇ ਆ ਕਿ ਉਹ ਜਦੋਂ ਉਹਨਾਂ ਦੀ ਲਾਈਫ ਵਿੱਚ ਕੋਈ ਨੈਗੇਟਿਵ ਐਨਰਜੀ ਆਉਂਦੀ ਹੈਗੀ ਆ ਦੇ ਇਗਨੋਰ ਇਟ and they hope for the best but they keep ignoring all these signs and all these signals ਕਿ negative energy ਉਹਨਾਂ ਦੀ ਜ਼ਿੰਦਗੀ 'ਚ ਹੈਗੀ ਆ। So don't ignore the signs, ਬਹੁਤ important ਹੈ। ਜੇ ਕੋਈ ਮੁਸ਼ਕਿਲ ਹੈਗੀ ਹੈ ਤੁਸੀਂ ਉਹਦਾ ਸਾਹਮਣਾ ਕਰੋ। Accept what's going on in your life. Don't bury your head in the sand, ਕਿਉਂਕਿ ਜੇ ਤੁਸੀਂ ਇਗਨੋਰੈਂਸ ਵੱਲ ਚਲੇ ਗਏ, ਜੇ ਤੁਸੀਂ ਉਸ ਚੀਜ਼ ਨੂੰ ਇਗਨੋਰ ਕਰਨਾ ਸ਼ੁਰੂ ਕਰਤਾ, ਜਦੋਂ ਖਰਗੋਸ਼ ਨਹੀਂ ਕਰਦੇ ਕੋਈ ਪ੍ਰੋਬਲਮ ਆਉਂਦੀ ਦੇਖਦੇ ਨਾ ਅੱਖਾਂ ਮੀਚ ਲੈਂਦੇ ਹੈਗੇ ਆ, ਉਹਨਾਂ ਨੂੰ ਲੱਗਦਾ ਕਿ ਕਿਉਂਕਿ ਅਸੀਂ ਆਪਣੀਆਂ ਅੱਖਾਂ ਬੰਦ ਕਰ ਲਿਆ ਪ੍ਰੋਬਲਮ ਵੀ ਗਾਇਬ ਹੋ ਗਈ। However, that's not the case. ਉੱਦਾਂ ਹੀ ਇਨਸਾਨ ਕਈ ਵਾਰੀ ਆਪਣੀ ਜ਼ਿੰਦਗੀ 'ਚ ਇੱਦਾਂ ਕਰਦਾ ਕਿ ਜੇ ਅਸੀਂ ਕਿਸੇ ਚੀਜ਼ ਨੂੰ ਇਗਨੋਰ ਕਰ ਦਈਏ ਜਾਂ ਆਪਣੀਆਂ ਅੱਖਾਂ ਮੀਚ ਲਈਏ ਕਿ ਸ਼ਾਇਦ ਉਹ ਪ੍ਰੋਬਲਮ ਦੂਰ ਹੋ ਜੂਗੀ ਜਾਂ ਦੂਰ ਚਲੇ ਜਾਊਗੀ। ਪਰ ਲਾਈਫ ਡਜ਼ਨਟ ਵਰਕ ਲਾਈਕ ਦੈਟ। ਉਹ ਪ੍ਰੋਬਲਮ ਨੇ ਉੱਥੇ ਹੀ ਰਹਿਣਾ ਆ। And the scary thing is, it will keep growing. That problem's not going to go away. ਜੇ ਤੁਸੀਂ ਚਾਹੁੰਦੇ ਕਿ ਕੋਈ ਪ੍ਰੋਬਲਮ ਦੂਰ ਜਾਵੇ ਜਾਂ ਪਿੱਛੇ ਹਟ ਜਾਵੇ, you'll have to do something about it. ਤੁਹਾਨੂੰ ਕੋਈ ਨਾ ਕੋਈ ਸਟੈਪ ਲੈਣਾ ਪਊਗਾ ਕਿ ਜਿਹਦੇ ਨਾਲ ਉਹ ਪ੍ਰੋਬਲਮ ਦੂਰ ਚਲੀ ਜਾਵੇ। ਪਰ ਯਾਦ ਰੱਖਣਾ ਉਹ ਸਟੈਪ ਵੀ ਤੁਹਾਨੂੰ ਹੀ ਲੈਣਾ ਪਊਗਾ, ਕੋਈ ਹੋਰ ਨਹੀਂ ਲੈ ਸਕਦਾ ਤੁਹਾਡੀ ਬਿਹਾਫ 'ਤੇ। ਸੋਚੋ ਇਹਦੇ ਬਾਰੇ ਥੋੜ੍ਹਾ ਜਿਹਾ। ਅਸੀਂ ਸਿੱਧਾ ਚੱਲਦੇ ਹਾਂ ਆਪਣੇ ਅੱਜ ਦੇ ਪਹਿਲੇ ਲੱਕੀ ਕਾਲਰ ਦੀ ਕੋਲ। ਹੈਲੋ ਜੀ। ਹਾਂਜੀ ਹੈਲੋ ਜੀ, ਮੈਂ ਗੱਲ ਕਰਨਾ ਚਾਹ ਰਿਹਾ ਸੀ ਤੁਹਾਡੇ ਨਾਲ। ਹਾਂਜੀ ਜ਼ਰੂਰ, ਕੀ ਪੁੱਛਣਾ ਚਾਹੁੰਦੇ ਸੀ ਤੁਸੀਂ? ਮੈਂ ਪੁੱਛਣਾ ਸੀਗਾ ਕਿ ਮੇਰਾ ਭਾਈ ਅਤੇ ਮੇਰੀ ਫੈਮਿਲੀ ਪਾਕਿਸਤਾਨ ਦੇ ਵਿੱਚ ਆ ਅਤੇ ਉਹਨਾਂ ਦੇ ਮਤਲਬ ਕਾਫੀ ਪਰੇਸ਼ਾਨੀ ਦੇ ਵਿੱਚ ਹੈਗੇ ਆ ਇਸ ਟਾਈਮ। ਉਹਨਾਂ ਦੇ ਕੇਸ ਵਗੈਰਾ ਚੱਲ ਰਿਹਾ ਹੈਗਾ ਡਿਵੋਰਸ ਦਾ, ਮੇਰੀ ਸਿਸਟਰ ਦਾ। ਅਤੇ ਬਾਕੀ ਉਹ ਕੇਸ ਚੱਲ ਰਹੇ ਅਤੇ ਲੜਾਈ ਝਗੜੇ ਵਗੈਰਾ ਹੋ ਰਹੇ ਹੈਗੇ ਉਹਦੇ ਪਿੱਛੇ। ਉਹਦੇ ਵਿੱਚ ਉਹ ਕੇਸ ਸੂਰਤ ਹਾਲ ਦੇ ਵਿੱਚ ਜਾ ਰਹੀ ਹੈਗੀ ਹੈ, ਡਾਇਰੈਕਸ਼ਨ ਕਿੱਧਰ ਨੂੰ ਜਾ ਰਹੇ ਸਾਰੇ। ਅੱਛਾ ਜੀ, ਤੇ ਤੁਸੀਂ ਮੈਨੂੰ ਦੱਸੋ ਕੇਸ ਮੇਨਲੀ ਕਿਹਨਾਂ ਦੇ ਨਾਮ ਤੇ ਹੋ ਰਿਹਾ ਆ? ਅਸਲ 'ਚ ਉਹ ਬ੍ਰਦਰ ਇਨ ਲਾਅ ਜਿਹੜਾ ਸਾਡਾ ਸੀਗਾ ਉਹ ਤੰਗ ਕਰ ਰਿਹਾ ਹੈਗਾ, ਉਹ ਪ੍ਰੈਸ਼ਰਾਈਜ਼ ਕਰ ਰਿਹਾ, ਝਗੜਾ ਕਰਦਾ ਹੈਗਾ, ਡਿਵੋਰਸ ਦਾ ਕੇਸ ਚੱਲ ਰਿਹਾ ਵਾ। ਅੱਛਾ ਜੀ। ਤੇ ਉਹ ਆ ਕੇ ਮਤਲਬ ਨਜਾਇਜ਼ ਬੰਦਿਆਂ ਦੇ ਨਾਲ ਆ ਕੇ ਪ੍ਰੈਸ਼ਰਾਈਜ਼ ਕਰ ਰਿਹਾ ਹੈਗਾ, ਧਮਕੀਆਂ ਦਿੰਦਾ, ਲੜਾਈ ਝਗੜੇ ਦੀਆਂ ਇਸ ਤਰ੍ਹਾਂ।
ਓਕੇ, ਤੁਸੀਂ ਇੱਦਾਂ ਕਰਨਾ ਕਿ ਤੁਸੀਂ ਇਹੀ ਗੱਲ ਤੁਸੀਂ ਆਪਣੇ ਮਨ ਦੇ ਵਿੱਚ ਰੱਖਣਾ। ਮੈਨੂੰ ਸਟਾਪ ਕਹਿ ਦੇਣਾ, ਮੈਂ ਕਾਰਡ ਸੇ ਕਿ ਹੁਣੀ ਤੁਹਾਨੂੰ ਦੱਸ ਦਿੰਦੀ ਹਾਂ। ਤੁਸੀਂ ਮੈਨੂੰ ਸਟਾਪ ਕਹਿ ਦੇਣਾ, ਮੈਂ ਉਸੇ ਕਾਰਡ ਤੇ ਰੁਕ ਜਾਊਂਗੀ। ਸ਼ੁਰੂ ਕਰਨੀ ਹੈ ਜੀ। ਅੱਛਾ ਜੀ, ਆ ਹੋ ਗਿਆ ਫਰਸਟ ਕਾਰਡ ਤੁਹਾਡਾ। ਤੇ ਇੱਕ ਵਾਰੀ ਹੋਰ ਕਹਿ ਦੇਣਾ ਪਲੀਜ਼। ਅੱਛਾ ਜੀ, ਆ ਹੋ ਗਿਆ ਤੇਰਾ ਦੂਸਰਾ ਕਾਰਡ। ਤੇ ਇੱਕ ਵਾਰੀ ਹੋਰ ਕਹਿ ਦੇਣਾ ਪਲੀਜ਼। ਅੱਛਾ ਜੀ, ਆ ਹੋ ਗਏ ਤੇਰੇ 3 ਕਾਰਡ। ਮੈਂ ਤਾਂ ਕਰਦੀ ਹਾਂ, ਮੈਂ ਆਪਣੇ ਸਿਰਫ ਵੀ ਤੁਹਾਡੇ ਕੁਛ ਐਕਸਟਰਾ ਕਾਰਡਸ ਕੱਢ ਲੈਂਦੀ ਹਾਂ ਕਿ ਡਿਟੇਲ 'ਚ ਦੱਸ ਸਕਾਂ। ਓਕੇ, ਦੇਖੋ ਸਭ ਤੋਂ ਪਹਿਲੀ ਚੀਜ਼ ਤਾਂ ਮੈਂ ਤੁਹਾਨੂੰ ਇਹ ਜ਼ਰੂਰ ਕਹਿਣਾ ਚਾਹੂੰਗੀ ਕਿ ਜਿਸ ਹਿਸਾਬ ਨਾਲ ਕਾਰਡਸ ਆ ਰਹੇ ਹੈਗੇ ਨਾ, ਇਹ ਪਤਾ ਲੱਗ ਰਿਹਾ ਹੈਗਾ ਕਿ ਅਨਫੋਰਚੂਨੇਟਲੀ ਉਹਨਾਂ ਦੇ ਕੋਲ ਇਸ ਵੇਲੇ ਸਪੋਰਟ ਬਹੁਤ ਜ਼ਿਆਦਾ ਆ। ਹਾਂਜੀ। ਹੈ ਨਾ, ਤੇ ਬਹੁਤ ਵੱਡੀ ਜਿਹੜੀ ਦੁੱਖ ਦੀ ਗੱਲ ਹੈਗੀ ਹੈ ਨਾ ਕਿ ਇਸ ਵੇਲੇ ਜਿਹੜੇ ਉਹ ਝੂਠ ਬੋਲ ਰਹੇ ਆ, ਉਹ ਅੱਗ ਅੰਗਰ ਫੈਲ ਰਹੇ ਆ। ਦੂਸਰੇ ਉਹਨਾਂ ਨੂੰ ਬਿਲੀਵ ਵੀ ਕਰ ਰਹੇ ਆ, ਕਿਉਂਕਿ ਕਈ ਵਾਰੀ ਨਹੀਂ ਹੁੰਦਾ ਕਿ ਜੇ ਕੋਈ ਇਨਸਾਨ ਉੱਚੀ ਉੱਚੀ ਚੀਕਾਂ ਮਾਰ ਮਾਰ ਕੇ ਕੁਝ ਬੋਲੇ, ਫਿਰ ਸਾਰਿਆਂ ਨੂੰ ਲੱਗਦਾ ਕਿ ਸ਼ਾਇਦ ਇਹ ਤਾਂ ਸੱਚ ਹੀ ਹੋਊਗਾ। ਹਾਂਜੀ। ਹੈ ਨਾ, ਤੁਹਾਡੀ ਸਿਸਟਰ ਜਿਹੜੀ ਹੈ ਬਹੁਤ ਸ਼ਰੀਫ ਆ, ਭੋਲੇ ਆ। ਤੁਹਾਡੀ ਫੈਮਿਲੀ ਏਦਾਂ ਦੀ ਹੈ ਨਹੀਂ ਕਦੇ ਕਿ ਉੱਚੀ ਆਵਾਜ਼ ਨਾਲ ਕਿਸੇ ਨਾਲ ਬੋਲੀਏ ਵੀ ਜਾਂ ਕਿਸੇ ਏਦਾਂ ਦੀ ਧਮਕੀਆਂ ਦੇਣਾ, ਤੁਸੀਂ ਇਹ ਚੀਜ਼ਾਂ ਹੈ ਹੀ ਨਹੀਂ। ਤੇ ਕਈ ਵਾਰੀ ਜਿਹੜੇ ਸ਼ਰੀਫ ਇਨਸਾਨ ਹੁੰਦਾ ਨਾ, ਉਹਨੂੰ ਸਭ ਤੋਂ ਜ਼ਿਆਦਾ ਉਹਦੀ ਸ਼ਰਾਫਤ ਹੀ ਮਾਰਦੀ ਆ, ਕਿਉਂਕਿ ਤੁਸੀਂ ਕੋਸ਼ਿਸ਼ ਕਰ ਰਹੇ ਹੈਗੇ ਕਿ ਤੁਸੀਂ ਸਹੀ ਤਰੀਕੇ ਨਾਲ ਉਹਦੇ ਨਾਲ ਤੁਸੀਂ ਹੈਂਡਲ ਕਰੋ ਜਾਂ ਡੀਲ ਕਰੋ, ਪਰ ਉਹ ਜਿਹੜਾ ਇਨਸਾਨ ਆ ਉਹਨੂੰ ਸਹੀ ਗਲਤ ਦਾ ਉਹਨੂੰ ਕੁਝ ਫਰਕ ਨਹੀਂ ਹੈਗਾ। ਸਭ ਤੋਂ ਪਹਿਲੀ ਚੀਜ਼ ਤਾਂ ਮੈਂ ਤੁਹਾਨੂੰ ਇਹ ਕਹਿਣੀ ਚਾਹੂੰਗੀ ਕਿ ਅਨਫੋਰਚੂਨੇਟਲੀ ਜਿਸ ਹਿਸਾਬ ਨਾਲ ਮੈਨੂੰ ਕਾਰਡਸ ਨਜ਼ਰ ਆ ਰਹੇ ਆ, ਇੱਕ ਤਾਂ ਚੀਜ਼ ਇਹ ਮੈਨੂੰ ਨਜ਼ਰ ਆ ਰਹੀ ਹੈ ਕਿ ਉਹਨਾਂ ਨੂੰ ਸਪੋਰਟ ਬਹੁਤ ਆ, ਉਹਨਾਂ ਦੀ ਪਹੁੰਚ ਬਹੁਤ ਆ। ਤੇ ਉਹ ਏਦਾਂ ਦੇ ਮੁਲਕ ਵਿੱਚ ਹੈਗੇ ਆ ਕਿ ਜਿੱਥੇ ਜ਼ਿਆਦਾ ਸੱਚਾਈ ਨਹੀਂ ਚੱਲਦੀ ਹੈਗੀ, ਕਿ ਇਹ ਪਤਾ ਕਿ ਜਿੱਦਾਂ ਉਹ ਚੱਲਦੀ ਕਿਹਦੀ ਆ ਜ਼ਿਆਦਾ, ਉਹ ਚੀਜ਼ ਇੰਪੋਰਟੈਂਟ ਆ। ਤੇ ਉਸ ਹਿਸਾਬ ਨਾਲ ਮੈਨੂੰ ਨਜ਼ਰ ਆ ਰਿਹਾ ਹੈ ਕਿ ਇਸ ਵੇਲੇ ਅਨਫੋਰਚੂਨੇਟਲੀ ਚੀਜ਼ਾਂ ਉਹਨਾਂ ਦੇ ਫੇਵਰ ਦੇ ਵਿੱਚ ਹੋ ਰਹੀਆਂ ਆ। ਦੂਸਰੀ ਗੱਲ ਇਹ ਮੈਂ ਤੁਹਾਨੂੰ ਜ਼ਰੂਰ ਕਹਿਣਾ ਚਾਹੂੰਗੀ ਕਿ ਜਦ ਵੀ ਤੁਹਾਡੀ ਸਿਸਟਰ ਦੇ ਨਾਲ ਨੈਕਸਟ ਗੱਲ ਹੋਈ, ਤੁਸੀਂ ਉਹਨਾਂ ਨੂੰ ਕਹਿਣਾ ਕਿ ਕੁਝ ਵੀ ਹੋ ਜਾਵੇ, ਕੋਸ਼ਿਸ਼ ਕਰਨ ਕਿ ਉਹਨਾਂ ਨੇ ਆਪਣੀ ਬੋਡੀ ਦੇ ਉੱਪਰਲੇ ਹਿੱਸੇ ਤੇ ਨੀਲਾ ਜਾਂ ਕਾਲਾ ਰੰਗ ਬਿਲਕੁਲ ਨਹੀਂ ਪਾਉਣਾ। ਨਾ, ਇਹ ਤਾਂ ਹੁਣ ਤੋਂ ਹੀ ਤੁਸੀਂ ਸਟਾਰਟ ਕਰ ਲਓ। ਬਾਕੀ ਜਿਹੜੇ ਘਰ ਦੇ ਵਿੱਚ ਦੂਸਰੇ ਵੀ ਫੈਮਿਲੀ ਮੈਂਬਰਸ ਨੇ ਕਿ ਜਿਨ੍ਹਾਂ ਨੂੰ ਉਹ ਜ਼ਿਆਦਾ ਟਰਬਲ ਕਰ ਰਹੇ ਹੈ, ਕਿਉਂਕਿ ਉਹ ਡਾਇਰੈਕਟ ਨਹੀਂ ਕਰਨਗੇ, ਉਹ ਇਨਡਾਇਰੈਕਟਲੀ ਵੀ ਟਰਬਲ ਕਰਨਗੇ। ਹੈ ਨਾ, ਤੇ ਉਹਨਾਂ ਨੂੰ ਵੀ ਤੁਸੀਂ ਕਹਿਣਾ ਹੈਗਾ ਕਿ ਆਪਣੀ ਬੋਡੀ ਦੇ ਉੱਪਰਲੇ ਹਿੱਸੇ ਤੇ ਜਦ ਤੱਕ ਇਹ ਕੇਸ ਠੰਡਾ ਨਹੀਂ ਹੋ ਜਾਂਦਾ ਹੈਗਾ, ਉਦੋਂ ਤੱਕ ਆਪਾਂ ਨੇ ਬੋਡੀ ਦੇ ਉੱਪਰਲੇ ਹਿੱਸੇ ਤੇ ਅਸੀਂ ਨੀਲਾ ਜਾਂ ਕਾਲਾ ਰੰਗ ਬਿਲਕੁਲ ਨਹੀਂ ਪਾਉਣਾ। ਇਨਫੈਕਟ ਮੈਂ ਤੁਹਾਨੂੰ ਇਹ ਜ਼ਰੂਰ ਕਹੂੰਗੀ ਕਿ ਕਿਉਂਕਿ ਉਸ ਮੁਲਕ ਦੇ ਵਿੱਚ ਤਾਂ ਜਿੱਦਾਂ ਬਹੁਤ ਜ਼ਿਆਦਾ ਤੁਹਾਨੂੰ ਜਿੱਦਾਂ ਗਰੀਬ ਲੋਕ ਬਹੁਤ ਜ਼ਿਆਦਾ ਮਿਲ ਜਾਣਗੇ ਨਾ, ਹੋਮਲੈਸ ਪੀਪਲ, ਬੈਗਰਸ ਸਾਨੂੰ ਬਹੁਤ ਜ਼ਿਆਦਾ ਮਿਲ ਜਾਣਗੇ। ਫਿਰ ਜਿੱਥੇ ਤੱਕ ਹੋ ਸਕੇ ਤੁਸੀਂ ਆਪਣੀ ਸਿਸਟਰ ਨੂੰ ਇਹ ਜ਼ਰੂਰ ਕਹਿਣਾ ਹੈਗਾ ਆ ਕਿ ਜੇ ਤੁਸੀਂ ਉੱਥੇ ਜਿੱਦਾਂ ਕਿਸੇ ਹੋਮਲੈਸ ਪਰਸਨ ਦੀ ਤੁਸੀਂ ਮਦਦ ਕਰ ਸਕਦੇ ਹੈਗੇ ਆ ਜਾਂ ਉੱਥੇ ਖਾਣਾ ਖਿਲਾ ਸਕਦੇ ਹੈਗੇ ਆ ਗਰੀਬਾਂ ਨੂੰ, ਤੇ ਉਹ ਬਹੁਤ ਅੱਛਾ ਹੋਊਗਾ। ਹੈ ਨਾ, ਤੇ ਉਹ ਕੁਝ ਵੀ ਖਿਲਾ ਸਕਦੇ, ਇਹ ਨਹੀਂ ਕਿ ਕੋਈ ਖਾਸ ਚੀਜ਼ ਹੀ ਖਿਲਾਣੀ ਹੈਗੀ ਆ, ਕੁਝ ਵੀ ਜਿੱਦਾਂ ਚਾਹੇ ਉਹਨਾਂ ਦੇ ਲਈ ਜੇ ਕੁਝ ਏਦਾਂ ਨਹੀਂ ਹਿੰਮਤ ਹੈਗੀ ਕਿ ਅਸੀਂ ਉਹਨਾਂ ਨੂੰ ਕੁਝ ਖਿਲਾ ਸਕੇ, ਕਿਉਂਕਿ ਤੁਹਾਨੂੰ ਪਤਾ ਤੇ ਕੋਰਟ ਕੇਸਿਸ ਤੇ ਵੀ ਕਿੰਨੇ ਪੈਸੇ ਖਰਚ ਹੋ ਜਾਂਦੇ ਹੈਗੇ ਆ। ਜੇ ਏਦਾਂ ਹੀ ਹੋਵੇ ਕਿ ਜਿੱਦਾਂ ਸਿਰਫ ਚਾਹ ਤੇ ਬਿਸਕਿਟ ਹੀ ਦੇ ਸਕਦੇ ਆ, ਤੇ ਉਹ ਉਹਨਾਂ ਲਈ ਸਭ ਤੋਂ ਬੈਸਟ ਰਹੂਗਾ। ਨਾ, ਪਰ ਇਹ ਇਹਨਾਂ ਦੇ ਲਈ ਬਹੁਤ ਇੰਪੋਰਟੈਂਟ ਹੈ ਕਿ ਇਦਾਂ ਦਾ ਕੁਝ ਹੀ ਜਿੱਦਾਂ ਸਟਾਰਟ ਕਰਨ, ਕਿਉਂਕਿ ਉਹਦੇ ਨਾਲ ਫਿਰ ਇਹਨਾਂ ਦੇ ਰਸਤੇ ਜ਼ਿਆਦਾ ਖੁੱਲ ਜਾਣਗੇ। ਬਾਕੀ ਮੈਂ ਇੰਨੀ ਚੀਜ਼ ਤੁਹਾਨੂੰ ਜ਼ਰੂਰ ਰਿਕੁਐਸਟ ਕਰੂੰਗੀ, ਤੁਸੀਂ ਈਮੇਲ ਯੂਜ਼ ਕਰ ਲੈਂਦੇ ਆ ਜੀ? ਹਾਂਜੀ। ਓਕੇ, ਫਿਰ ਤੁਸੀਂ ਏਦਾਂ ਕਰਨਾ, ਤੁਸੀਂ ਚਾਹੇ ਹੁਣੀ ਮੇਰੀ ਟੀਮ ਦੇ ਨਾਲ ਗੱਲ ਕਰ ਲਓ, ਉਹਨਾਂ ਤੋਂ ਤੁਹਾਨੂੰ ਨਾ ਮੇਰਾ ਈਮੇਲ ਐਡਰੈਸ ਮਿਲ ਜਾਏਗਾ। ਤੁਸੀਂ ਮੈਨੂੰ ਈਮੇਲ ਕਰਕੇ ਤੁਸੀਂ ਮੈਨੂੰ ਇੱਕ ਤਾਂ ਆਪਣੀ ਸਿਸਟਰ ਦਾ ਪੂਰਾ ਨਾਮ ਤੁਸੀਂ ਉਹਦੇ ਵਿੱਚ ਲਿਖ ਦੇਣਾ, ਤੇ ਉਹਦਾ ਕੋਈ ਨਿਕ ਨੇਮ, ਜਿੱਦਾਂ ਕਈ ਵਾਰੀ ਅਸੀਂ ਜਦੋਂ ਨਾਮ ਕੁਝ ਹੁੰਦਾ ਪਰ ਅਸੀਂ ਘਰ ਦੇ ਵਿੱਚ ਕੁਝ ਹੋਰ ਕਰਕੇ ਬੁਲਾਉਂਦੇ ਆ, ਤੇ ਨਾ ਜੋ ਉਹਨਾਂ ਦਾ ਨਿਕ ਨੇਮ ਆ ਉਹ ਵੀ ਨਾਲ ਲਿਖ ਦੇਣਾ, ਤੇ ਨਾਲ ਆਪਣੇ ਬ੍ਰਦਰ ਇਨ ਲੋ ਦਾ ਵੀ ਨਾਮ ਲਿਖ ਲੈਣਾ ਹੈਗਾ ਆ। ਨਹੀਂ, ਕਿਉਂਕਿ ਇਸ ਵੇਲੇ ਜ਼ਿਆਦਾ ਉਹ ਅਨਫੋਰਚੂਨੇਟਲੀ ਉਹਨਾਂ ਦੀ ਸਪੋਰਟ ਜ਼ਿਆਦਾ ਹੋ ਰਹੀ ਆ, ਉਹਨਾਂ ਦੀ ਜ਼ਿਆਦਾ ਚੱਲ ਰਹੀ ਹੈਗੀ। ਤੁਹਾਡੀ ਸਿਸਟਰ ਦੀ ਤਾਂ ਵਿਚਾਰੀ ਦੀ ਕਦੇ ਨਾ ਕੋਈ ਸੁਣਵਾਈ ਸੀਗੀ ਨਾ ਹੈਗੀ ਆ, ਹੈ ਨਾ। ਸੋ ਇਹ ਸਿਚੁਏਸ਼ਨ ਨੂੰ ਟਰਨ ਅਰਾਊਂਡ ਕਰਨਾ ਬਹੁਤ ਜ਼ਰੂਰੀ ਹੈ। ਜਦੋਂ ਤੁਸੀਂ ਮੈਨੂੰ ਉਹ ਨਾਮ ਈਮੇਲ ਕਰਦੇ, ਉਹਨਾਂ ਦੇ ਨਾਮ ਦੀ ਐਨਰਜੀ ਚੈੱਕ ਕਰਕੇ ਮੈਂ ਤੁਹਾਡੀ ਸਿਸਟਰ ਦੇ ਲਈ ਤੁਹਾਨੂੰ ਇੱਕ ਉਪਾਅ ਦਊਂਗੀ, ਤੇ ਤੁਸੀਂ ਉਹਨਾਂ ਨੂੰ ਇਹੀ ਕਹਿਣਾ ਹੈਗਾ ਕਿ ਲਾਈਕ ਜਿਸ ਤਰੀਕੇ ਨਾਲ ਉਹ ਰੈਮੇਡੀ ਦਿੱਤੀ ਗਈ ਆ ਉਸੇ ਤਰੀਕੇ ਨਾਲ ਕਰਨੀ ਹੈਗੀ ਆ।
ਪਰ ਟੂ ਬੀ ਓਨੈਸਟ ਮੈਨੂੰ ਪਤਾ ਕਿ ਉਹਨਾਂ ਕੋਲੋਂ ਕਰ ਹੋ ਜੂਗੀ। ਛੋਟੀ ਜਿਹੀ ਉਹਨਾਂ ਨੇ ਪੜ੍ਹਾਈ ਕਰਨੀ ਹੈਗੀ ਆ, ਪਰ ਉਹਦੇ ਨਾਲ ਬਹੁਤ ਜ਼ਿਆਦਾ ਮਦਦ ਹੋਊਗੀ ਉਹਨਾਂ ਦੀ। ਠੀਕ ਆ। ਵੈਸੇ ਇਸ ਵੇਲੇ ਉਹ ਜਿਹਦਾ ਪ੍ਰੇ ਕਰਦੇ ਆ। ਹਾਂਜੀ। ਗੁੱਡ ਫਿਰ ਠੀਕ ਆ, ਕਿਉਂਕਿ ਕਈ ਵਾਰੀ ਇੱਦਾਂ ਨਾ ਕਿ ਕੁਛ ਲੋਕਾਂ ਨੂੰ ਜਦੋਂ ਪੜ੍ਹਨਾ ਨਹੀਂ ਆਉਂਦਾ ਜਾਂ ਉਹਨਾਂ ਨੂੰ ਸਮਝ ਨਹੀਂ ਆਉਂਦੀ, ਸੋ ਮੈਂ ਚਾਹੁੰਦੀ ਕਿ ਉਹਨਾਂ ਦੇ ਲਈ ਜਿੱਦਾਂ ਸਿੰਪਲ ਹੋਵੇ। ਜੇ ਤਾਂ ਉਹ ਆਲਰੇਡੀ ਪ੍ਰੇ ਕਰਦੇ ਹੈਗੇ ਆ ਤੇ ਫਿਰ ਉਹਨਾਂ ਦੇ ਲਈ ਜ਼ਿਆਦਾ ਸੌਖਾ ਹੋਊਗਾ। ਸ਼ਾਇਦ ਉਹਨਾਂ ਨੂੰ ਆਲਰੇਡੀ ਜ਼ਬਾਨੀ ਆਉਂਦਾ ਵੀ ਹੋਵੇ, ਪਰ ਤਾਂ ਵੀ ਮੈਂ ਈਮੇਲ ਦੇ ਵਿੱਚ ਤੁਹਾਨੂੰ ਪਾ ਦੂੰਗੀ। ਪਰ ਪਹਿਲਾਂ ਮੈਨੂੰ ਉਹਨਾਂ ਦੇ ਨਾਮ ਤੁਸੀਂ ਦੋਨਾਂ ਦੇ ਭੇਜ ਦਿਓ, ਫਿਰ ਮੈਂ ਤੁਹਾਨੂੰ ਦੱਸੂੰਗੀ ਕਿ ਬੈਸਟ ਕਿਹੜਾ ਆ। ਜੇ ਹੋ ਸਕੇ ਅੱਜ ਰਾਤ ਨੂੰ ਹੀ ਮੈਨੂੰ ਈਮੇਲ ਪਾ ਦਿਓ ਤਾਂ ਕਿ ਨਾ ਅਸੀਂ ਉਹ ਜਲਦੀ ਤੋਂ ਜਲਦੀ ਸਟਾਰਟ ਕਰ ਸਕਣ, ਕਿਉਂਕਿ ਇਸ ਵੇਲੇ ਸਿਚੁਏਸ਼ਨ ਠੀਕ ਨਹੀਂ ਹੈਗੀ। ਅਸੀਂ ਇਹਨੂੰ ਹਜੇ ਵੀ ਟਰਨ ਅਰਾਊਂਡ ਕਰ ਸਕਦੇ ਹਾਂ, ਪਰ ਸਾਡੇ ਕੋਲ ਜ਼ਿਆਦਾ ਟਾਈਮ ਨਹੀਂ ਹੈਗਾ। ਠੀਕ ਹੈ, ਮੈਂ ਤੁਹਾਨੂੰ ਈਮੇਲ ਕਰਦਾ, ਆਪਣੀ ਟੀਮ ਨੂੰ ਕਹਿਣਾ ਮੈਨੂੰ ਈਮੇਲ ਐਡਰੈਸ ਦੇਵੇ। ਹਾਂਜੀ, ਤੁਸੀਂ ਉਹਨਾਂ ਨੂੰ ਹੁਣੀ ਫੋਨ ਕਰਕੇ ਨਾ ਉਹਨਾਂ ਤੋਂ ਤੁਸੀਂ ਈਮੇਲ ਐਡਰੈਸ ਲੈ ਲਓ, ਜਿਹੜਾ 0203 ਨੰਬਰ ਹੈਗਾ ਆ ਨਾ, ਇਸ ਨੰਬਰ ਤੇ ਫੋਨ ਕਰਕੇ ਉਹ ਤੁਸੀਂ ਮੇਰਾ ਈਮੇਲ ਐਡਰੈਸ ਲੈ ਸਕਦੇ ਹੈਗੇ ਆ। ਥੈਂਕ ਯੂ ਸੋ ਮਚ। ਖੁਦਾ ਹਾਫਿਜ਼ ਜੀ। ਤੇ ਹਾਂਜੀ, ਯਾਦ ਰੱਖਣਾ ਕਿ ਜੇ ਤੁਸੀਂ ਮੈਨੂੰ ਈਮੇਲ ਕਰਨਾ ਚਾਹੁੰਦੇ ਹੈਗੇ ਆ ਤੇ ਜਾਂ ਤਾਂ ਤੁਸੀਂ ਜਿਹੜਾ ਪ੍ਰੀ ਬੁਕਿੰਗ ਦਾ ਨੰਬਰ ਹੈਗਾ ਆ ਇਹ 'ਤੇ ਫੋਨ ਕਰਕੇ ਤੁਸੀਂ ਗੱਲ ਕਰ ਸਕਦੇ ਹੈਗੇ ਆ, ਜਾਂ ਫਿਰ ਤੁਸੀਂ ਸ਼ੋਅ ਦਾ ਨਾਮ ਜਾਂ ਮੇਰਾ ਨਾਮ ਤੁਸੀਂ ਸਰਚ ਕਰੋ ਤੇ ਤੁਹਾਨੂੰ ਸਾਰੀ ਇਨਫੋਰਮੇਸ਼ਨ ਵੈਸੇ ਵੀ ਮਿਲ ਜਾਣੀ ਹੈਗੀ ਆ। ਪਰ ਮੈਂ ਇੰਨੀ ਚੀਜ਼ ਤੁਹਾਨੂੰ ਜ਼ਰੂਰ ਕਹਿਣਾ ਚਾਹੂੰਗੀ ਕਿ ਇਟਸ ਰੀਲੀ ਇੰਪੋਰਟੈਂਟ ਕਿ ਕਦੇ ਵੀ ਲਾਈਫ ਦੇ ਵਿੱਚ ਕਿਸੇ ਵੀ ਨੈਗੇਟਿਵਿਟੀ ਨੂੰ ਬਦਲ ਨਹੀਂ ਦੇਣਾ ਹੈਗਾ। ਕਿੰਨੀ ਵਾਰੀ ਜਿੱਦਾਂ ਆਈ ਫੀਲ ਸੌਰੀ ਫॉर ਹਿਸ ਸਿਸਟਰ, ਕਿਉਂਕਿ ਮੈਨੂੰ ਪਤਾ ਕਿ ਕਈ ਵਾਰੀ ਇੱਦਾਂ ਇਨਸਾਨ ਹੁੰਦਾ ਹੈ ਕਿ ਅਸੀਂ ਆਪਣੇ ਵੱਲੋਂ ਸਹੀ ਸਟੈਪ ਲੈਣਾ ਚਾਹੁੰਦੇ ਹਾਂ ਜਾਂ ਸਹੀ ਸਭ ਕੁਝ ਕਰਨਾ ਚਾਹੁੰਦੇ ਹੈਗੇ ਹਾਂ, ਪਰ ਮਨ ਦੇ ਵਿੱਚ ਇਹ ਹੁੰਦਾ ਹੈਗਾ ਕਿ ਰੱਬ ਨੂੰ ਤਾਂ ਸੱਚੇ ਇਨਸਾਨ ਦਾ ਸਾਥ ਦੇਣਾ ਚਾਹੀਦਾ ਹੈਗਾ ਆ, ਜੋ ਅੱਛਾ ਇਨਸਾਨ ਆ ਉਹਦਾ ਸਾਥ ਦੇਣਾ ਚਾਹੀਦਾ ਹੈਗਾ ਆ। ਪਰ ਤਾਂ ਵੀ ਜੇ ਕੋਈ ਅੱਛਾ ਇਨਸਾਨ ਹੁੰਦਾ ਆ ਜਾਂ ਕੋਈ ਸੱਚਾ ਇਨਸਾਨ ਹੁੰਦਾ ਹੈਗਾ ਆ, ਸਾਡੇ ਨਾਲ ਅੱਛਾ ਕਿਉਂ ਨਹੀਂ ਹੁੰਦਾ? ਕਈ ਵਾਰੀ ਇਨਸਾਨ ਇਹੀ ਹੁੰਦਾ ਕਿ ਜਿਹੜਾ ਇਨਸਾਨ ਸ਼ਰੀਫ ਆ, ਜਿਹਦਾ ਕੋਈ ਭਲਾ ਮਾਨਸ ਇਨਸਾਨ ਆ ਜਾਂ ਕੋਈ ਸਹੀ ਇਨਸਾਨ ਆ, ਉਹਦੇ ਨਾਲ ਹੀ ਜ਼ਿਆਦਾ ਬੁਰਾ ਕਿਉਂ ਹੁੰਦਾ ਹੈਗਾ ਆ। ਮੈਂ ਇੱਕ ਚੀਜ਼ ਤੁਹਾਨੂੰ ਜ਼ਰੂਰ ਕਹਿਣਾ ਚਾਹੂੰਗੀ ਕਿ ਜੇ ਕਿਸੇ ਨੂੰ ਦੁੱਖ ਦੇਣਾ ਪਾਪ ਆ ਤੇ ਦੁੱਖ ਸਹਿਣਾ ਵੀ ਪਾਪ ਆ। You don't have to tolerate anyone's nonsense. ਕਿਤੇ ਨਹੀਂ ਲਿਖਿਆ ਹੈਗਾ, ਕਿਸੇ ਲੋ ਸਕੂਲ ਕਿਸੇ ਬੁੱਕ 'ਚ ਕਿਤੇ ਨਹੀਂ ਲਿਖਿਆ ਹੈਗਾ ਕਿ ਤੁਸੀਂ ਸਹੀ ਜਾਓ। ਤੁਸੀਂ ਕਿਉਂ ਸਹਿੰਦੇ ਆ ਨਾ ਦੁੱਖ, ਤੁਸੀਂ ਕਿਉਂ ਸਹਿੰਦੇ ਨਹੀਂ ਤਕਲੀਫ? ਜਿੱਦਾਂ ਹੀ ਤੁਹਾਨੂੰ ਪਤਾ ਲੱਗਦਾ ਹੈਗਾ ਕਿ ਕਿਤੇ ਨਾ ਕਿਤੇ ਕੁਝ ਰੋਂਗ ਹੈਗਾ ਆ, ਉਸ ਗਲਤ ਚੀਜ਼ ਦੇ ਖਿਲਾਫ ਤੁਸੀਂ ਆਵਾਜ਼ ਉਠਾਓ, ਕੁਝ ਕਰੋ ਉਹਦੇ ਲਈ, ਕੋਈ ਨਾ ਕੋਈ ਪੋਜ਼ਿਟਿਵ ਸਟੈਪ ਲਓ ਆਪਣੇ ਵੱਲੋਂ ਕਿ ਜਿਹਦੇ ਨਾਲ ਉਹ ਨੈਗੇਟਿਵਿਟੀ ਇੰਨੀ ਸਟਰੋਂਗ ਨਾ ਬਣ ਕੇ ਰਵੇ। ਅਨਫੋਰਚੂਨੇਟਲੀ ਜਿਸ ਵੇਲੇ ਇਨਸਾਨ ਨੂੰ ਥੱਲੇ ਸਿੱਟਦੇ ਆ ਉਹ ਆਪਣੇ ਹੀ ਥੱਲੇ ਸਿੱਟਦੇ ਆ। ਬਹੁਤ ਘੱਟ ਇੱਦਾਂ ਦੇ ਕੇਸ ਮੇਰੇ ਸਾਹਮਣੇ ਆਉਂਦੇ ਹੈਗੇ ਕਿ ਜਿੱਥੇ ਗੈਰਾਂ ਦੀ ਵਜ੍ਹਾ ਨਾਲ ਕੋਈ ਇਨਸਾਨ ਥੱਲੇ ਗਿਰਦਾ ਹੈਗਾ ਆ, ਨਹੀਂ ਤਾਂ ਜ਼ਿਆਦਾਤਰ ਆਪਣੇ ਹੀ ਥੱਲੇ ਸਿੱਟਦੇ ਆ। ਸੋ ਜੇ ਤੁਸੀਂ ਇਸ ਚੀਜ਼ ਨੂੰ ਨੋਟਿਸ ਕਰ ਰਹੇ ਹੈਗੇ ਆ ਕਿ ਤੁਹਾਡੇ ਘਰ ਪਰਿਵਾਰ ਦੇ ਵਿੱਚ ਵੀ ਕੋਈ ਪ੍ਰੋਬਲਮ ਹੈਗੀ ਆ ਜਾਂ ਰੱਬ ਨਾ ਕਰੇ ਕੋਈ ਨੈਗੇਟਿਵ ਐਨਰਜੀ ਹੈਗੀ ਆ, then try to find a solution sooner rather than later. ਉਸ ਨੈਗੇਟਿਵਿਟੀ ਨੂੰ ਜਾਂ ਉਸ ਨੈਗੇਟਿਵ ਐਨਰਜੀ ਨੂੰ ਇੰਨਾ ਸਟਰੋਂਗ, ਇੰਨਾ ਪਾਵਰਫੁਲ ਨਾ ਹੋਣ ਦਿਓ ਕਿ ਤੁਸੀਂ ਬਚ ਹੀ ਨਾ ਸਕੋ। ਜਿੱਥੇ ਤੱਕ ਹੋ ਸਕੇ ਤੁਸੀਂ ਆਪਣੀ ਐਨਰਜੀ ਨੂੰ, ਆਪਣੀ ਲਾਈਫ ਨੂੰ ਸਟਰੋਂਗ ਬਣਾ ਕੇ ਰੱਖਣਾ ਹੈਗਾ ਕਿ ਜਿਹਦੇ ਨਾਲ ਤੁਹਾਡੀ ਸਹੀ ਮਦਦ ਜਾਂ ਤੁਹਾਡੀ ਸਹੀ ਹੈਲਪ ਹੋ ਸਕੇ। ਪਰ ਜੇ ਤੁਸੀਂ ਆਪਣੇ ਵੱਲੋਂ ਸਹੀ ਕੋਸ਼ਿਸ਼ ਨਹੀਂ ਕਰਦੇ ਹੈਗੇ ਜਾਂ ਤੁਸੀਂ ਸਹੀ ਟਰਾਈ ਨਹੀਂ ਕਰਦੇ ਹੈਗੇ, ਤੁਹਾਡੀ ਲਾਈਫ ਦੇ ਵਿੱਚ ਉਹ ਰਾਈਟ ਐਨਰਜੀ ਕਦੇ ਵੀ ਨਹੀਂ ਆ ਸਕਦੀ ਹੈਗੀ ਜਿਹੜੀ ਆਉਣੀ ਚਾਹੀਦੀ ਆ। ਮੈਂ ਤੁਹਾਡੀ ਮਦਦ ਤਾਂ ਹੀ ਕਰ ਸਕਦੀ ਇਫ ਯੂ ਕਮਿਊਨੀਕੇਟ ਵਿਦ ਮੀ, ਪਰ ਜਦ ਤੱਕ ਤੁਸੀਂ ਮੈਨੂੰ ਦੱਸਾਂਗੇ ਨਹੀਂ, ਮੈਨੂੰ ਕਹੋਗੇ ਨਹੀਂ ਕਿ ਆਰਤੀ ਜੀ ਆਹ ਪ੍ਰੋਬਲਮ ਹੈ ਜਾਂ ਆਹ ਉਲਝਣ ਹੈ, how am I going to help you? I can only help you so much, but at the end of the day you need to communicate with me. ਇਹ ਸਭ ਤੋਂ ਇੰਪੋਰਟੈਂਟ ਚੀਜ਼ ਹੈਗੀ ਆ। ਜੇ ਸਾਡੀ ਕਮਿਊਨੀਕੇਸ਼ਨ ਹੋਊਗੀ, ਸਾਡੀ ਕਮਿਊਨੀਕੇਸ਼ਨ ਸਟਰੋਂਗ ਹੋਊਗੀ, ਸਹੀ ਹੋਊਗੀ, I'll be able to help you more and I'll be able to help you the right way. ਪਰ ਜੇ ਸਾਡੀ ਕਮਿਊਨੀਕੇਸ਼ਨ ਹੀ ਨਹੀਂ ਹੁੰਦੀ ਹੈਗੀ, how will I help you? ਜੇ ਤੁਸੀਂ ਸੋਚੀ ਜਾਂਦੇ ਹੈਗੇ ਕਿ ਅਸੀਂ ਇੱਕ ਨਾ ਇੱਕ ਦਿਨ ਆਰਤੀ ਨੂੰ ਫੋਨ ਕਰਾਂਗੇ, ਇੱਕ ਨਾ ਇੱਕ ਦਿਨ ਇਹਨਾਂ ਤੋਂ ਪੁੱਛਾਂਗੇ, that day may never come, ਕਿਉਂਕਿ you're still thinking. ਸੋਚਣ ਦੇ ਨਾਲ ਨਹੀਂ ਕੁਝ ਹੁੰਦਾ ਹੈਗਾ। ਸੋਚ ਕੇ ਤਾਂ ਤੁਸੀਂ ਜੋ ਮਰਜ਼ੀ ਕਰ ਲਓ, ਸੋਚਣ ਦੇ ਨਾਲ ਨਹੀਂ ਕੁਝ ਹੋਣਾ ਹੈਗਾ, ਕਰਨ ਦੇ ਨਾਲ ਹੁੰਦਾ ਆ। ਸੋ ਤੁਹਾਨੂੰ ਕੋਈ ਸਹੀ ਸਟੈਪ ਲੈਣਾ ਵੀ ਪਊਗਾ, ਤੁਹਾਨੂੰ ਆਪਣੇ ਵੱਲੋਂ ਕੋਈ ਪੋਜ਼ਿਟਿਵ ਸਟੈਪ ਲੈਣਾ ਵੀ ਪਊਗਾ। ਯੂ ਜਸਟ ਕਾਂਟ ਕੀਪ ਥਿੰਕਿੰਗ ਕਿ ਕਾਸ਼ ਇੱਦਾਂ ਹੋ ਜਾਵੇ, ਕਾਸ਼ ਉੱਦਾਂ ਹੋ ਜਾਵੇ। ਥਿੰਕਿੰਗ ਦੇ ਨਾਲ ਨਹੀਂ ਕੁਝ ਹੋਣਾ ਹੈਗਾ। ਇੱਦਾਂ ਹੀ ਰੀਸੈਂਟਲੀ ਮੇਰੇ ਕੋਲ ਇੱਕ ਯੰਗ ਲੇਡੀ ਆਈ ਐਂਡ ਉਹਨਾਂ ਨੇ ਮੈਨੂੰ ਰਿਕੁਐਸਟ ਕੀਤੀ ਕਿ ਆਰਤੀ ਜੀ ਤੁਸੀਂ ਪਲੀਜ਼ ਮੇਰੀ ਐਨਰਜੀ ਚੈੱਕ ਕਰੋ ਐਂਡ ਹੈਲਪ ਮੀ, ਮੈਨੂੰ ਕੋਈ ਨਾ ਕੋਈ ਇੱਦਾਂ ਦੀ ਐਫਰਮੇਸ਼ਨ ਦਿਓ ਕਿ ਜਿਹਦੇ ਨਾਲ ਮੇਰੀ ਹੈਲਪ ਹੋ ਸਕੇ। ਐਫਰਮੇਸ਼ਨ ਬੇਸਿਕਲੀ ਇੱਕ ਇੱਦਾਂ ਦੀ ਚੀਜ਼ ਹੈਗੀ ਆ ਕਿ ਜਿਹਨੂੰ ਜੇ ਅਸੀਂ ਕੋਈ ਚੀਜ਼ ਬਾਰ-ਬਾਰ ਅਸੀਂ ਰਿਪੀਟ ਕਰਦੇ ਹਾਂ ਜਾਂ ਅਸੀਂ ਕਹਿੰਦੇ ਹਾਂ ਜਾਂ ਲਿਖਦੇ ਹਾਂ ਜਾਂ ਸੁਣਦੇ ਹਾਂ
ਕਿ ਉਹਦੇ ਨਾਲ ਉਹ ਚੀਜ਼ ਸਾਡੀ ਜ਼ਿੰਦਗੀ ਦੀ ਹਕੀਕਤ ਬਣ ਜਾਂਦੀ ਹੈਗੀ, ਅਸੀਂ ਵੀ ਮੈਨੀਫੈਸਟ ਸਮਥਿੰਗ ਇਨਟੂ ਆਰ ਲਾਈਫ। ਪਰ ਉਹਨਾਂ ਨੇ ਆਪਣੀ ਲਾਈਫ ਦੇ ਵਿੱਚ ਬਹੁਤ ਜ਼ਿਆਦਾ ਹਜ਼ਾਰਾਂ ਡਿਫਰੈਂਟ ਐਫਰਮੇਸ਼ਨਸ ਉਹਨਾਂ ਨੇ ਟਰਾਈ ਕੀਤੀਆਂ ਹੋਣੀਆਂ ਆ, ਐਂਡ ਨਥਿੰਗ ਐਵਰ ਵਰਕਡ ਫॉर ਹਰ, ਨਥਿੰਗ ਰੀਲੀ ਡਨ, ਇਟ ਨੈਵਰ ਰੀਲੀ, ਨਥਿੰਗ ਰੀਲੀ ਹੈਪਨਡ। ਤੇ ਮੈਨੂੰ ਕਹਿੰਦੇ ਕਿ ਆਰਤੀ ਜੀ ਕੋਈ ਚੇਂਜ ਨਹੀਂ ਹੋਇਆ ਹੈਗਾ, ਐਂਡ ਆਮ ਰੀਲੀ ਟਰਾਈਂਗ ਮਾਈ ਬੈਸਟ, ਪਰ ਤਾਂ ਵੀ ਕੋਈ ਬਦਲਾਵ ਜਾਂ ਕੋਈ ਚੇਂਜ ਆ ਨਹੀਂ ਰਿਹਾ ਹੈਗਾ। And all she wanted to do, poor thing, she just wanted to lose some weight. That's all she wanted to do. ਕਿ ਚਾਹੁੰਦੀ ਸੀ ਕਿ ਉਹਨਾਂ ਦਾ weight lose ਹੋ ਜਾਵੇ। ਉਹਦੇ ਲਈ ਉਹਨਾਂ ਨੇ ਬਹੁਤ ਜ਼ਿਆਦਾ different affirmations ਕੀਤੇ, nothing worked। ਮੈਨੂੰ ਕਹਿੰਦੇ ਕਿ ਆਰਤੀ ਜੀ nothing's working, can you give me something which is right for me and right as per my energy? ਪਰ ਜਿਸ ਵੇਲੇ ਮੈਂ ਉਹਨਾਂ ਦੀ energy check ਕੀਤੀ, ਇਹ ਪਤਾ ਲੱਗ ਰਿਹਾ ਸੀਗਾ that she was saying certain affirmations ਕਿ ਜਿਹੜੇ ਉਹਨਾਂ ਨੇ ਇੰਟਰਨੈਟ ਤੋਂ ਲਿੱਤੇ ਹੋਣੇ ਹੈਗੇ ਆ ਜਾਂ ਕਿਸੇ ਬੁੱਕ 'ਚ ਪੜ੍ਹੇ ਹੋਣੇ ਹੈਗੇ ਆ। So she was reciting those and saying those, but that was all. That was it. That was all she was doing. ਉਹ ਕੁਛ extra ਕੁਛ ਹੋਰ ਨਹੀਂ ਕਰ ਰਹੇ ਸੀਗੇ, nothing at all. She wasn't looking after her diet, wasn't looking after her well-being, her exercise regime, nothing. That was all she was doing, was just the affirmation. ਸਿਰਫ affirmation ਕਰਨ ਦੇ ਨਾਲ ਕੁਛ ਨਹੀਂ ਹੋਣਾ ਹੈਗਾ, ਉਹ ਤਾਂ ਤੁਸੀਂ ਫਿਰ ਰੱਟਾ ਮਾਰ ਰਹੇ ਆ। But when you say something, mean it. Mean and feel everything that you say and mean it. If you want your life to be positive, then actually mean it. And ਉਹਦੇ ਲਈ ਤੁਸੀਂ ਸਹੀ ਸਟੈਪ ਵੀ ਲਓ, ਬਹੁਤ ਜ਼ਰੂਰੀ ਹੈਗਾ ਆ। Because if you don't take the right practical steps, then you won't get the right response from the universe. ਇਹ ਬਹੁਤ ਜ਼ਰੂਰੀ ਆ। ਸੋ ਜੇ ਤੁਸੀਂ ਚਾਹੁੰਦੇ ਹੈਗੇ ਆ ਫੋਰ ਐਗਜ਼ਾਮਪਲ ਕਿ ਤੁਹਾਡੀ ਲਾਈਫ ਵਿੱਚ ਕੋਈ ਵੀ ਚੇਂਜ ਆਵੇ, ਯੂ ਵਾਂਟ ਐਨੀ ਸੋਰਟ ਚੇਂਜ ਟੂ ਕਮ ਇਨਟੂ ਯੂਰ ਲਾਈਫ, ਉਹਦੇ ਨਾਲ ਦੇ ਨਾਲ ਤੁਸੀਂ ਰਾਈਟ ਪ੍ਰੈਕਟੀਕਲ ਸਟੈਪ ਵੀ ਲਓ। ਜੇ ਤੁਸੀਂ ਚਾਹੁੰਦੇ ਕਿ ਤੁਸੀਂ ਆਪਣੀ ਲਾਈਫ ਦੇ ਵਿੱਚ ਸਕਸੈਸਫੁਲ ਹੋਣਾ ਹੈਗਾ ਹੈ, ਤੁਸੀਂ ਚਾਹੁੰਦੇ ਕਿ ਤੁਹਾਡੇ ਕੋਲ ਬਰਕਤ ਆਵੇ, ਜਦੋਂ ਤੁਹਾਡੇ ਕੋਲ ਜੌਬ ਆਉਂਦੀ ਹੈ, ਤੁਹਾਡੇ ਕੋਲ ਪੈਸੇ ਆਉਂਦੇ ਹੈਗੇ, ਆਪਣੀ ਸੇਵਿੰਗਸ ਕਰੋ। ਡੋਨਟ ਵੇਸਟ ਯੂਰ ਮਨੀ, ਡੋਨਟ ਥਰੋ ਯੂਰ ਮਨੀ ਅਵੇ, ਟਰਾਈ ਟੂ ਸੇਵ ਐਜ਼ ਮਚ ਐਜ਼ ਯੂ ਕੈਨ, ਤਾਂ ਹੀ ਬਰਕਤ ਆਊਗੀ। ਪਰ ਜੇ ਤੁਸੀਂ ਸੇਵਿੰਗਸ ਹੀ ਨਹੀਂ ਕਰਨੀ ਹੈਗੀ, ਬਰਕਤ ਕਿੱਦਾਂ ਆਊਗੀ? ਫਿਰ ਤੁਸੀਂ ਰਹੋਗੇ ਕਿ ਉਹ ਸਾਡੇ ਕੋਲ ਸੇਵਿੰਗਸ ਨਹੀਂ ਹੁੰਦੇ ਹੈਗੇ, ਪਰ ਤੁਸੀਂ ਆਪਣੀ ਪਲੈਨਿੰਗ ਹੀ ਉਸ ਹਿਸਾਬ ਦੇ ਨਾਲ ਕਰੋ, ਉਸ ਤਰੀਕੇ ਨਾਲ ਕਰੋ। ਇਹ ਬਹੁਤ ਜ਼ਿਆਦਾ ਇੰਪੋਰਟੈਂਟ ਹੈਗਾ। ਤਾਂ ਯੂ ਨੀਡ ਟੂ ਮੇਕ ਸ਼ੋਰ ਕਿ ਤੁਸੀਂ ਪ੍ਰੈਕਟੀਕਲ ਸਟੈਪ ਵੀ ਸਹੀ ਲੈ ਰਹੇ ਆ। ਪਰ ਜੇ ਤੁਸੀਂ ਰਾਈਟ ਪ੍ਰੈਕਟੀਕਲ ਸਟੈਪ ਨਹੀਂ ਲੈਂਦੇ ਹੈਗੇ, ਤੁਹਾਡੀ ਜ਼ਿੰਦਗੀ ਦੇ ਵਿੱਚ ਉਹ ਰਾਈਟ ਸਕਸੈਸਫੁਲ ਐਨਰਜੀ ਨਹੀਂ ਆ ਸਕਦੀ ਹੈਗੀ ਜਿਹੜੀ ਆਉਣੀ ਚਾਹੀਦੀ ਆ। At the end of the day, it's your life and your energy. It's up to you to take it forward. It's up to you to make it successful. ਪਰ ਜੇ ਤੁਸੀਂ ਆਪਣੇ ਵੱਲੋਂ ਸੱਚੀ ਇਮਾਨਦਾਰ ਕੋਸ਼ਿਸ਼ ਨਹੀਂ ਕਰਦੇ ਹੈਗੇ, ਸਹੀ ਮਿਹਨਤ ਨਹੀਂ ਕਰਦੇ ਹੈਗੇ, ਕੁਝ ਵੀ ਨਹੀਂ ਹੋ ਸਕਦਾ ਹੈਗਾ। ਜੇ ਤੁਸੀਂ ਆਪਣੇ ਵੱਲੋਂ ਸੱਚੀ ਮਿਹਨਤ ਕਰਾਂਗੇ, ਸੱਚੀ ਕੋਸ਼ਿਸ਼ ਕਰਾਂਗੇ, ਤਾਂ ਦੇਖਿਓ ਕਿ ਕੀ ਕੁਛ ਨਹੀਂ ਹੋ ਸਕਦਾ। ਯੂ ਕੈਨ ਟਰਨ ਯੂਰ ਐਨਰਜੀ ਅਰਾਊਂਡ, ਯੂ ਕੈਨ ਮੇਕ ਯੂਰ ਲਾਈਫ ਪੋਜ਼ਿਟਿਵ, ਪਰ ਸਿਰਫ ਤੁਹਾਨੂੰ ਆਪਣੇ ਵੱਲੋਂ ਸਹੀ ਮਿਹਨਤ ਕਰਨੀ ਪਊਗੀ। ਐਂਡ ਦੈਟਸ ਇਟ, ਇਟਸ ਦੈਟ ਸਿੰਪਲ। ਰਿਮੈਂਬਰ, ਸਪਿਰਿਚੁਅਲਿਟੀ ਦੇ ਨਾਲ ਅਸੀਂ ਆਪਣਾ ਰਸਤਾ ਕਲੀਅਰ ਕਰ ਸਕਦੇ ਹਾਂ, ਰਸਤਾ ਸਾਫ਼ ਕਰ ਸਕਦੇ ਹਾਂ, ਪਰ ਪ੍ਰੈਕਟੀਕੈਲਿਟੀ ਦੇ ਨਾਲ ਸਾਨੂੰ ਉਸ ਰਸਤੇ ਤੇ ਚੱਲਣਾ ਪਊਗਾ। ਸੋ ਇਟ ਗੋਜ਼ ਹੈਂਡ ਇਨ ਹੈਂਡ। ਕਿਸਮਤ ਬਦਲਣ ਦੇ ਲਈ ਤੁਹਾਨੂੰ ਕਰਮ ਵੀ ਕਰਨੇ ਪਊਗੇ। ਜਦ ਤੱਕ ਤੁਸੀਂ ਸਹੀ ਕਰਮ ਨਹੀਂ ਕਰਦੇ, ਤੁਹਾਡੀ ਕਿਸਮਤ ਦੇ ਵਿੱਚ ਬਦਲਾਵ ਨਹੀਂ ਆਊਗਾ ਜਿਹੜਾ ਆਉਣਾ ਚਾਹੀਦਾ ਆ। ਸੋ ਰਿਮੈਂਬਰ, ਦਿਸ ਇਜ਼ ਸੋ ਇੰਪੋਰਟੈਂਟ, ਕਿਉਂਕਿ ਜੇ ਤੁਸੀਂ ਆਪਣੀ ਲਾਈਫ ਨੂੰ ਪੋਜ਼ਿਟਿਵ ਬਣਾਉਣਾ ਚਾਹੁੰਦੇ ਆ, ਯੂ ਵਿਲ ਹੈਵ ਟੂ ਡੂ ਸਮਥਿੰਗ ਅਬਾਊਟ ਇਟ ਯੋਰਸੈਲਫ। Get out of the denial zone. ਜੇ ਕੋਈ ਪ੍ਰੋਬਲਮ ਹੈਗੀ ਆ, face it and deal with it. ਜੇ ਤੁਹਾਨੂੰ ਪਤਾ ਹੈ ਕਿ ਕੋਈ ਨੈਗੇਟਿਵ ਐਨਰਜੀ ਤੁਹਾਡੇ ਆਸ-ਪਾਸ ਹੈ, ਤੁਹਾਡੇ ਘਰ ਪਰਿਵਾਰ ਦੇ ਵੀ ਫੈਮਿਲੀ ਮੈਂਬਰਸ ਹੀ ਤੁਹਾਡੇ ਖਿਲਾਫ ਨੈਗੇਟਿਵ ਹੈਗੇ ਆ, ਤੁਹਾਡਾ ਆਪਣਾ ਕੋਈ ਤੁਹਾਡਾ ਕੁਝ ਬੁਰਾ ਕਰ ਰਿਹਾ ਹੈਗਾ, deal with the situation at hand. ਮੈਂ ਤਾਂ ਨਹੀਂ ਤੁਹਾਨੂੰ ਕਹੂੰਗੀ ਕਿ ਕਿਸੇ ਨਾਲ ਲੜ ਕੇ ਆਓ ਜਾਂ ਝਗੜ ਕੇ ਆਓ, ਲੜਾਈ ਦੇ ਵਿੱਚ ਕੁਝ ਨਹੀਂ ਰੱਖਿਆ ਹੈਗਾ। That's not a solution. Find a solution, a solid solution that will help you the right way. ਸੋ ਕੋਈ ਸੋਲੂਸ਼ਨ ਲੱਭੋ ਇਸ ਪ੍ਰੋਬਲਮ ਦਾ। ਜੇ ਤੁਹਾਡੇ ਵੱਲ ਕੋਈ ਨੈਗੇਟਿਵ ਐਨਰਜੀ ਬਾਰ-ਬਾਰ ਭੇਜ ਰਿਹਾ ਆ, ਜਾਂ ਤੁਹਾਨੂੰ ਕੋਈ ਬਾਰ-ਬਾਰ ਨੈਗੇਟਿਵ ਐਨਰਜੀ ਦੇ ਰਿਹਾ ਹੈਗਾ ਆ, ਐਂਡ ਯੂ ਜਸਟ ਐਕਸੈਪਟਿੰਗ ਇਟ, ਵਾਈ? ਪੁੱਟ ਅ ਸਟਾਪ ਟੂ ਇਟ। ਤੁਸੀਂ ਉਸ ਨੈਗੇਟਿਵ ਐਨਰਜੀ ਨੂੰ ਐਕਸੈਪਟ ਕਰਨਾ ਬੰਦ ਕਰ ਦਿਓ। ਡੋਂਟ ਲੈਟ ਇਟ ਬਿਕਮ ਅ ਪਾਰਟ ਆਫ ਯੂਰ ਲਾਈਫ। ਕਿੰਨੀ ਵਾਰੀ ਮੇਰੇ ਸਾਹਮਣੇ ਦੇ ਕੇਸ ਆਉਂਦੇ ਹੈਗੇ ਕਿ ਜਿੱਥੇ ਲੋਕਾਂ ਨੂੰ ਇਹ ਵੀ ਪਤਾ ਹੁੰਦਾ ਕਿ ਉਹ ਨੈਗੇਟਿਵ ਐਨਰਜੀ ਕਿੱਥੋਂ ਆ ਰਹੀ ਹੈਗੀ ਆ। You know, so it's like they know all this information already. ਉਹਨਾਂ ਨੂੰ ਪਤਾ ਹੈ ਕਿ ਕਿਹਨੇ ਕੀ ਪ੍ਰੋਬਲਮ ਪਾਈ ਆ, ਕਿੱਦਾਂ ਆਈ ਆ, ਕਿਉਂ ਆਈ ਆ, ਕਾਹਦੇ ਲਈ ਆਈ ਆ। ਉਹਨਾਂ ਨੂੰ ਇਹ ਇਨਫੋਰਮੇਸ਼ਨ already ਪਤਾ ਹੁੰਦੀ ਹੈਗੀ ਆ, and all they need to know is what's the solution, how do we get rid of it. ਪਰ ਜੇ ਤੁਸੀਂ ਇੰਨੇ ਸਾਲਾਂ ਤੋਂ ਇਸ ਪ੍ਰੋਬਲਮ ਨੂੰ ਜਾਣਦੇ ਆ, ਤੁਸੀਂ ਉਹਦਾ ਸੋਲੂਸ਼ਨ ਕਿਉਂ ਨਹੀਂ ਕੀਤਾ ਅੱਜ ਤੱਕ?
दैट्स द थिंग, ਤੁਸੀਂ ਤਾਂ ਸੋਲੂਸ਼ਨ ਕਿਉਂ ਨਹੀਂ ਲੱਭਦੇ? ਪਰ ਇਫ ਯੂ ਜਦ ਤੱਕ ਤੁਸੀਂ ਆਪਣੇ ਵੱਲੋਂ ਸਹੀ ਕੋਸ਼ਿਸ਼ ਸਹੀ ਮਿਹਨਤ ਨਹੀਂ ਕਰਦੇ ਹੈਗੇ, ਇਟਸ ਨੋਟ ਗੋਇੰਗ ਟੂ ਹੈਪਨ। ਸਹੀ ਸੋਲੂਸ਼ਨ ਵੀ ਲੱਭੋ, ਆਪਣੀ ਲਾਈਫ ਨੂੰ ਪੋਜ਼ਿਟਿਵ ਵੀ ਬਣਾਓ, ਸਹੀ ਤਰੀਕੇ ਨਾਲ ਪੋਜ਼ਿਟਿਵ ਬਣਾਓ, ਐਂਡ ਦੈਟਸ ਵਾਟਸ ਗੋਇੰਗ ਟੂ ਹੈਲਪ ਯੂ ਮੂਵ ਫੋਰਵਰਡ। ਪਰ ਜੇ ਤੁਸੀਂ ਆਪਣੇ ਵੱਲੋਂ ਸਹੀ ਮਿਹਨਤ ਨਹੀਂ ਕਰਦੇ, ਸਹੀ ਕੋਸ਼ਿਸ਼ ਨਹੀਂ ਕਰਦੇ, ਇਟਸ ਸਿੰਪਲੀ ਨੋਟ ਗੋਇੰਗ ਟੂ ਹੈਪਨ। ਜੇ ਨਹੀਂ ਸਮਝ ਆ ਰਿਹਾ, ਨਹੀਂ ਪਤਾ ਲੱਗ ਰਿਹਾ ਕਿ ਵਾਟਸ ਦ ਰਾਈਟ ਸੋਲੂਸ਼ਨ, ਕਿੱਧਰ ਨੂੰ ਅਸੀਂ ਜਾਈਏ, ਕੀ ਕਰੀਏ, ਕਿਹੜਾ ਸਟੈਪ ਲਈਏ, then ask me or ask an expert। ਪਰ ਪੁੱਛੋ ਕਿਸੇ ਐਕਸਪਰਟ ਨੂੰ ਕਿ ਜਿਹਦੇ ਨਾਲ ਤੁਹਾਡੀ ਸਹੀ ਮਦਦ ਹੋ ਸਕੇ। ਡੋਂਟ ਵੇਸਟ ਟਾਈਮ। ਜਿੱਦਾਂ ਕਿ ਮੈਂ ਸ਼ੋਅ ਦੇ ਪਹਿਲੇ ਸੈਗਮੈਂਟ 'ਚ ਤੁਹਾਡੇ ਨਾਲ ਸ਼ੇਅਰ ਕੀਤਾ ਸੀਗਾ, ਟਾਈਮ ਇੱਕ ਇੱਦਾਂ ਦੀ ਚੀਜ਼ ਹੈ ਕਿ ਜੋ ਹਮੇਸ਼ਾ ਸਾਡੇ ਖਿਲਾਫ ਜਾਂਦੀ ਹੈ। Because we're always running out of time. We never have extra time. We never have more time. We're always running out. ਕਿਉਂਕਿ ਇੱਕ ਸੈਕਿੰਡ ਸਾਡੀ ਜ਼ਿੰਦਗੀ ਘੱਟਦੀ ਜਾਂਦੀ ਹੈਗੀ ਆ, ਉਹ ਵੱਧਦੀ ਨਹੀਂ ਹੈਗੀ। We should be, we're blessed, we're lucky, that we should be thankful for the time that God's given us on this plane, on this earth, but we need to make the most of it. And I'm not being pessimistic at all when I'm saying this, but you need to make the most of each and every second that you've got, ਕਿਉਂਕਿ ਜ਼ਿੰਦਗੀ ਦਾ ਕੋਈ ਭਰੋਸਾ ਨਹੀਂ ਹੈਗਾ। ਫਿਰ ਅਸੀਂ ਆਪਣੇ ਵੱਲੋਂ ਕੋਸ਼ਿਸ਼ ਕਰਨੀ ਕਿ ਅਸੀਂ ਆਪਣੇ ਆਪ ਨੂੰ ਪੋਜ਼ਿਟਿਵ ਬਣਾਉਣਾ ਆ ਜਾਂ ਆਪਣੀ ਐਨਰਜੀ ਨੂੰ ਸਟਰੋਂਗ ਰੱਖਣਾ ਹੈਗਾ ਆ। ਸੋ ਤੁਸੀਂ ਆਪਣੀ ਲਾਈਫ ਦੇ ਵਿੱਚ ਜਿਹੜੇ ਸਹੀ ਸਟੈਪ ਲੈ ਸਕਦੇ ਹੈਗੇ, ਜਿਹੜੇ ਪੋਜ਼ਿਟਿਵ ਕਰਮ ਕਰ ਸਕਦੇ ਤੁਸੀਂ ਕਰੋ। ਬਿਕੋਜ਼ ਜਿਸ ਵੇਲੇ ਅਸੀਂ ਇਸ ਧਰਤੀ ਤੋਂ ਜਾਣਾ ਵੀ ਆ, ਸਾਡੇ ਨਾਲ ਸਿਰਫ ਸਾਡੇ ਕਰਮ ਜਾਣੇ ਆ, ਹੋਰ ਕੁਛ ਨਹੀਂ। your bank balance, your status, even your name, your body, everything's going to stay here. Nothing's going to go with you. Your family, your parents, ਸਾਡੇ ਭੈਣ ਭਰਾ, ਸਾਡੇ ਬੱਚੇ, ਸਾਰਾ ਕੁਝ ਇੱਥੇ ਧਰਿਆ ਰਹਿ ਜਾਣਾ ਹੈਗਾ, ਕੁਛ ਨਾਲ ਨਹੀਂ ਜਾਣਾ ਹੈਗਾ, ਸਿਰਫ ਤੁਹਾਡੇ ਕਰਮ ਤੁਹਾਡੇ ਨਾਲ ਹੋਊਗੇ। ਜਿਸ ਵੇਲੇ ਇਨਸਾਨ ਦਾ ਜਨਮ ਵੀ ਹੁੰਦਾ ਹੈਗਾ ਆ, ਉਹਦੇ ਨਾਲ ਕੁਛ ਨਹੀਂ ਹੁੰਦਾ। ਕੋਈ ਵੀ ਇਨਸਾਨ ਕੱਪੜੇ ਪਾ ਕੇ ਨਹੀਂ ਪੈਦਾ ਹੁੰਦਾ, ਸਾਡੇ ਨਾਲ ਸਿਰਫ ਸਾਡੇ ਕਰਮ ਹੁੰਦੇ ਆ। ਉਹ ਕਰਮਾਂ ਦੇ ਅਨੁਸਾਰ ਹੀ ਡਿਸਾਈਡ ਕੀਤਾ ਜਾਂਦਾ ਕਿ ਸਾਡੇ ਪੇਰੈਂਟਸ ਕੌਣ ਹੋਊਗੇ, ਸਾਨੂੰ ਪੇਰੈਂਟਸ ਦਾ ਪਿਆਰ ਮਿਲੂਗਾ ਵੀ ਕਿ ਨਹੀਂ ਮਿਲੂਗਾ, ਸਾਡੇ ਸਿਬਲਿੰਗਸ ਹੋਣਗੇ ਕਿ ਨਹੀਂ, ਅਸੀਂ ਫੈਮਿਲੀ 'ਚ ਸਭ ਤੋਂ ਵੱਡੇ ਹੋਣਗੇ ਜਾਂ ਸਭ ਤੋਂ ਛੋਟੇ ਹੋਣਗੇ। all those things are predestined। ਇਹ ਚੀਜ਼ਾਂ ਨੂੰ ਅੰਡਰਸਟੈਂਡ ਕਰਨਾ ਬਹੁਤ ਜ਼ਰੂਰੀ ਹੈਗਾ ਆ। ਅੱਜ ਸਵੇਰੇ ਮੈਂ ਇੱਕ ਰਿਪੋਰਟ ਪੜ੍ਹ ਰਹੀ ਸੀਗੀ ਕਿ ਜਿੱਥੇ ਟੀਨੇਜਰ ਇਨ ਚਾਈਨਾ, she put her newborn baby in a shoe box and she was trying to throw it away, like ਜਿੱਦਾਂ ਕੋਈ ਰਬਿਸ਼ ਹੁੰਦਾ ਆ। ਸੋ ਬੱਚਿਆਂ ਦੀ ਵੀ ਕਿਸਮਤ ਆਪਣੀ ਆਪਣੀ ਮਿਲਦੀ ਹੈਗੀ ਉਹਦੇ ਕਰਮਾਂ ਦੇ ਅਨੁਸਾਰ। ਕਈ ਬੱਚੇ ਹੁੰਦੇ ਹੈਗੇ ਉਹ ਮਾਂ ਪਿਓ ਤਰਸ ਕੇ ਲੈਂਦੇ ਆ, ਕਈ ਬੱਚੇ ਹੁੰਦੇ ਹੈਗੇ ਕਿ ਉਹਨਾਂ ਨੂੰ ਪਿਆਰ ਹੀ ਨਹੀਂ ਮਿਲਦਾ। ਇਹ ਵੀ ਉਹਨਾਂ ਦੇ ਆਪਣੇ ਆਪਣੇ ਕਰਮ ਹੁੰਦੇ, ਉਹਨਾਂ ਦੀ ਆਪਣੀ ਉਹਨਾਂ ਦੀ ਕਿਸਮਤ ਹੁੰਦੀ ਹੈਗੀ ਆ। ਜਦੋਂ ਸਾਡਾ ਜਨਮ ਹੁੰਦਾ ਅਸੀਂ ਸਿਰਫ ਆਪਣੇ ਕਰਮ ਆਪਣੇ ਨਾਲ ਲੈ ਕੇ ਆਉਂਦੇ, ਆਪਣੇ ਕਰਮਾਂ ਦੇ ਅਨੁਸਾਰ ਸਾਡੀ ਲਾਈਫ ਦੇ ਵਿੱਚ ਜੋ ਸਾਡੀ ਅਰਲੀ ਲਾਈਫ ਵਿੱਚ ਸਾਡੇ ਸਾਹਮਣੇ ਚੀਜ਼ਾਂ ਆਉਂਦੀਆਂ ਹੈਗੀਆਂ ਆ, ਉਹ ਸਾਨੂੰ ਮਿਲਦੀਆਂ ਆ। ਸਾਡੇ ਨੈਣ ਨਕਸ਼ ਕਿੱਦਾਂ ਦੇ ਹੋਊਗੇ, ਸਾਡੀ ਵੈਲਬੀਇੰਗ ਕਿੱਦਾਂ ਦੀ ਹੋਊਗੀ, ਸਾਡੀ ਫੈਮਿਲੀ ਕਿੱਦਾਂ ਦੀ ਹੋਊਗੀ, ਇਹ ਚੀਜ਼ਾਂ ਦਾ। ਸਾਡਾ ਕਿਹੜੀ ਕੰਟਰੀ 'ਚ ਕਿਹੜੀ ਜਗ੍ਹਾ ਜਨਮ ਹੋਊਗਾ, ਕਿਸ ਘਰ ਦੇ ਵਿੱਚ ਜਨਮ ਹੋਊਗਾ। ਕੁਛ ਬੱਚਿਆਂ ਦਾ ਜਨਮ ਹੁੰਦਾ ਹੈਗਾ ਕਿਸੇ ਬਹੁਤ ਵੱਡੇ ਘਰ ਦੇ ਵਿੱਚ, ਕੁਛ ਬੱਚਿਆਂ ਦਾ ਜਨਮ ਹੁੰਦਾ ਹੈਗਾ ਸੜਕ ਦੇ ਉੱਤੇ। ਸੋ ਇਟ ਰੀਅਲੀ ਡਿਪੈਂਡਸ ਔਨ ਯੋਰ ਕਾਰਮਾ, ਔਨ ਯੋਰ ਐਨਰਜੀ। ਸੋ ਇਸ ਚੀਜ਼ ਨੂੰ ਅੰਡਰਸਟੈਂਡ ਕਰਨਾ ਬਹੁਤ ਜ਼ਰੂਰੀ ਆ। ਪਰ ਉਹ ਤੋਂ ਬਾਅਦ ਪਰਮਾਤਮਾ ਨੇ ਤੁਹਾਨੂੰ ਵੀ ਹੱਥ ਪੈਰ ਦਿੱਤੇ ਹੈਗੇ ਆ, ਤੁਹਾਨੂੰ ਫਰੀ ਵਿਲ ਦਿੱਤੀ ਆ ਕਿ ਜਿਹਦੇ ਨਾਲ ਤੁਸੀਂ ਖੁਦ ਡਿਸਾਈਡ ਕਰ ਸਕਦੇ ਕਿ ਐਕਚੁਅਲੀ ਤੁਸੀਂ ਕਰਨਾ ਕੀ ਚਾਹੁੰਦੇ ਆ ਲਾਈਫ ਦੇ ਵਿੱਚ। ਸੋ ਉਹਦੇ ਨਾਲ ਫਿਰ ਤੁਸੀਂ ਜਿੱਦਾਂ ਆਪਣੇ ਸਟੈਪ ਲੈਂਦੇ ਆ, even like the behavior that you have towards others or with others, ਉਹ ਵੀ ਤੁਹਾਡੇ ਕਰਮ ਆ, ਉਹ ਵੀ ਤੁਹਾਡੇ ਐਕਸ਼ਨਸ ਆ। ਜੇ ਤੁਸੀਂ ਕਹੋ ਨਾ ਕਿ ਆਰਤੀ ਜੀ ਮੇਰੇ ਕੋਲ ਪੈਸੇ ਹੈ ਨਹੀਂ, ਮੈਂ ਅੱਛੇ ਕਰਮ ਕਿੱਦਾਂ ਕਰਾਂ, you can't buy good karma। ਪਰ ਕਿਸੇ ਨੂੰ ਪੈਸੇ ਦੇਣ ਦੇ ਨਾਲ ਅੱਛੇ ਕਰਮ ਨਹੀਂ ਬਣ ਜਾਂਦੇ ਹੈਗੇ। ਤੁਹਾਡੀ ਨੇਕੀ ਸਭ ਤੋਂ ਵੱਡਾ ਅੱਛਾ ਕਰਮ ਆ। just be a good human being, be a kind hearted soul, ਉਹੀ ਬਹੁਤ ਆ। just make someone smile, ਉਹੀ ਬਹੁਤ ਆ। ਕਿਸੇ ਨੂੰ ਦੁੱਖ ਨਾ ਦਿਓ, ਉਹੀ ਇਨਫ ਆ। ਪਰ I would say to you, ਜਿੱਥੇ ਤੱਕ ਹੋ ਸਕੇ make your energy positive। ਇਹ ਬਹੁਤ ਇੰਪੋਰਟੈਂਟ ਆ। ਜਦ ਤੱਕ ਤੁਸੀਂ ਆਪਣੇ ਵੱਲੋਂ ਸਹੀ ਪੋਜ਼ਿਟਿਵ ਸਟੈਪ ਲਈ ਜਾਓਗੇ, ਤੁਹਾਨੂੰ ਸਹੀ ਪੋਜ਼ਿਟਿਵ ਰਿਜ਼ਲਟ ਮਿਲੀ ਜਾਣਗੇ। ਪਰ the moment you start taking negative steps, that's where the problems start। ਸੋ ਉਸ ਚੀਜ਼ ਨੂੰ ਕਿਸੇ ਨੂੰ ਤੁਸੀਂ ਕੋਈ ਨੈਗੇਟਿਵ ਸਟੈਪ ਨਹੀਂ ਲੈਣਾ ਹੈਗਾ, ਕਿਉਂਕਿ ਉਹਦੇ ਨਾਲ ਫਿਰ ਪ੍ਰੋਬਲਮਾਂ ਸ਼ੁਰੂ ਹੋ ਜਾਂਦੀਆਂ ਹੈਗੀਆਂ। ਅਤੇ ਬਾਕੀ ਜਿੱਦਾਂ ਕਿ ਮੈਂ ਤੁਹਾਨੂੰ ਦੱਸਿਆ ਹੈਗਾ ਕਿ ਜੇ ਕਿਸੇ ਨੂੰ ਦੁੱਖ ਦੇਣਾ ਪਾਪ ਆ ਅਤੇ ਦੁੱਖ ਸਹਿਣਾ ਵੀ ਪਾਪ ਹੈਗਾ ਆ। ਸੋ ਇਫ ਸਮਥਿੰਗ ਇਜ਼ ਰੋਂਗ, ਡੋਂਟ ਟੋਲਰੇਟ ਇਟ।
ਜੇ ਤੁਹਾਡੇ ਆਸ-ਪਾਸ ਕੋਈ ਨੈਗੇਟਿਵ ਐਨਰਜੀ ਹੈਗੀ ਹੈ ਜਾਂ ਕੋਈ ਪ੍ਰੋਬਲਮ ਹੈਗੀ ਹੈ, ਕਿਸੇ ਵੀ ਕਿਸਮ ਦੀ ਕੋਈ ਇਸ਼ੂ ਚੱਲ ਰਹੀ ਹੈਗੀ ਆ, ਯੂ ਲੈਟਿੰਗ ਇਟ ਗੋ ਔਨ, ਯੂ ਲੈਟਿੰਗ ਇਟ ਕੈਰੀ ਔਨ, ਤੁਸੀਂ ਆਪਣੇ ਮਨ ਦੇ ਵਿੱਚ ਇਹ ਨਾ ਸੋਚੋ ਕਿ ਇਹ ਸਿਚੁਏਸ਼ਨ ਆਪਣੇ ਆਪ ਬਦਲ ਜਾਊਗੀ। It won't change until you change it. ਤੁਹਾਨੂੰ ਉਹ ਸਿਚੁਏਸ਼ਨ ਖੁਦ ਬਦਲਣੀ ਪਊਗੀ ਤਾਂ ਕਿਤੇ ਜਾ ਕੇ ਉਹ ਬਦਲਾਵ ਆ ਸਕਦਾ ਹੈ, ਉਹ ਚੇਂਜ ਆ ਸਕਦਾ ਹੈਗਾ ਜਿਹੜਾ ਆਉਣਾ ਚਾਹੀਦਾ ਹੈਗਾ ਆ। ਪਰ ਜੇ ਤੁਸੀਂ ਆਪਣੇ ਵੱਲੋਂ ਉਹ ਸੱਚੀ ਕੋਸ਼ਿਸ਼ ਨਹੀਂ ਕਰਦੇ ਹੈਗੇ, it's not going to happen any sooner. So if you want things to change, ਆਪਣੇ ਵੱਲੋਂ ਸਹੀ ਟਾਈਮ ਤੇ ਸਹੀ ਸਟੈਪ ਲਓ and that's what's going to help you move forward. याद रखना जी तुसीं अज दे शो च हिस्सा लेना चाहते हैं, डेफिनेटली गिव मी अ कॉल ऑन द नंबर एट द बॉटम ऑफ द स्क्रीन। हुण मैं चली छोटी ब्रेक के बाद I'll see you guys. Are you living in the UK? Are you tired of paying a fortune for your phone contracts? Leica Mobile's contract-free UK Plan Ultra comes with unlimited national calls and texts, plus 12 gigabytes of 4G data, all for just £25. If you're a new customer, order your SIM online with our UK Plan Ultra and get it for just £12. Terms and conditions apply. For more information, visit leicamobile.co.uk. Make a change today. Choose freedom. Choose Leica Mobile. ਵਸੀਅਤਨਾਮਾ ਔਰ ਟਰਸਟ ਬਣਾਉਣ ਦੇ ਨਾਲ ਹੀ ਤੁਸੀਂ ਆਪਣੇ ਪਰਿਵਾਰ ਔਰ ਜਾਇਦਾਦ ਦੀ ਹਿਫਾਜ਼ਤ ਕਰ ਸਕਦੇ ਹੋ। ਐਬੈਕਸ ਵਿਲਸ ਐਂਡ ਟਰਸਟਸ ਮਾਹਿਰ ਹੈ ਵਸੀਅਤਨਾਮਾ ਔਰ ਟਰਸਟ ਬਣਾਉਣ ਦੇ ਵਿੱਚ, ਇਨਹੈਰੀਟੈਂਸ ਟੈਕਸ ਪਲੈਨਿੰਗ ਔਰ ਪਾਵਰ ਆਫ ਅਟਾਰਨੀ ਬਣਾਉਣ ਦੇ ਵਿੱਚ। ਸਾਡੀ ਲੀਗਲ ਟੀਮ ਕਾਗਜ਼ਾਤ ਬਣਾਉਂਦੇ ਨੇ ਤੁਹਾਡੇ ਹਾਲਾਤ ਔਰ ਜ਼ਰੂਰਤ ਦੇ ਮੁਤਾबिक। ਹੁਣੇ ਫੋਨ ਕਰੋ on 0845 025 0111। हेस्टन हाइड वेस्ट लंदन के सबसे शानदार होटल्स में से एक, with 303 air conditioned rooms and suites, one of the largest banquet spaces in London, meeting room for up to 1200 people, conferences, musical function, weddings या कोई भी गैदरिंग, मनपसंद भोजन, शानदार आयोजन और बेहतरीन वेन्यू, 400 गाड़ियों की पार्किंग के साथ। Heston Hyde. For bookings, call 0208 572 1818. Hi, this is Saif Ali Khan and you're watching Kismat Karma with Aarti. नमस्कार जी, सत श्री अकाल जी। उम्मीद करते ਤੁਹਾਨੂੰ ਸਾਰਿਆਂ ਨੂੰ ਬ੍ਰੇਕ ਪਸੰਦ ਆਇਆ ਹੋਊਗਾ। ਤੁਹਾਨੂੰ ਸਾਰਿਆਂ ਨੂੰ ਯਾਦ ਲਾ ਦੂ ਜੀ ਤੁਸੀਂ ਹਜੇ ਵੀ ਲਾਈਵ ਇੰਟਰੈਕਟਿਵ ਸ਼ੋਅ ਦੇ ਵਿੱਚ ਹਿੱਸਾ ਲੈਣਾ ਚਾਹੁੰਦੇ ਹੈਗੇ ਆ, ਹਜੇ ਵੀ ਤੁਹਾਡੇ ਕੋਲ ਘੰਟੇ ਕੁ ਦਾ ਟਾਈਮ ਹੈਗਾ, ਘੰਟੇ ਦਾ ਥੋੜਾ ਜਿਹਾ ਘੱਟ ਟਾਈਮ ਹੈਗਾ ਆ। ਗਿਵ ਮੀ ਅ ਕਾਲ, ਗੈਟ ਇਨ ਟੱਚ ਵਿਦ ਮੀ। ਸ਼ੋਅ ਦੇ ਵਿੱਚ ਜੇ ਤੁਸੀਂ ਹਿੱਸਾ ਲੈਣਾ ਚਾਹੁੰਦੇ ਹੈਗੇ ਆ, ਲੈਟ ਮੀ ਨੋ ਐਂਡ ਆਈ ਵਿਲ ਡੂ ਮਾਈ ਐਬਸੋਲੂਟ ਬੈਸਟ ਟੂ ਹੈਲਪ ਯੂ ਇਨ ਐਵਰੀ ਵੇ ਪੋਸੀਬਲ। ਹੁਣ ਜਿੱਦਾਂ ਕਿ ਬ੍ਰੇਕ ਤੋਂ ਪਹਿਲਾਂ ਅਸੀਂ ਗੱਲ ਕਰ ਰਹੇ ਸੀ ਕਿ ਦੁੱਖ ਸਹਿਣਾ ਵੀ ਪਾਪ ਹੁੰਦਾ ਹੈਗਾ, ਸੋ ਡੋਨਟ ਲੈਟ ਨੈਗੇਟਿਵ ਐਨਰਜੀ ਬਿਕਮ ਅ ਪਾਰਟ ਆਫ ਯੂਰ ਲਾਈਫ। ਜੇ ਤੁਸੀਂ ਇਸ ਚੀਜ਼ ਨੂੰ ਰੀਅਲਾਈਜ਼ ਕਰ ਰਹੇ ਹੈਗੇ ਕਿ ਤੁਸੀਂ ਮਿਹਨਤ ਕਰ ਰਹੇ ਹੋ ਪਰ ਘਰ ਦੇ ਵਿੱਚ ਬਰਕਤ ਨਹੀਂ ਆ ਰਹੀ ਹੈਗੀ, ਤੁਸੀਂ ਕੰਮ ਕਰ ਰਹੇ ਹੈਗੇ ਪਰ ਤੁਹਾਨੂੰ ਆਪਣੇ ਕੰਮ ਦਾ ਸਹੀ ਫਲ ਨਹੀਂ ਮਿਲ ਰਿਹਾ ਹੈਗਾ, ਜਾਂ ਕਿਸੇ ਚੀਜ਼ ਦੇ ਸਹੀ ਰਿਜ਼ਲਟ ਨਹੀਂ ਆ ਰਹੇ ਹੈਗੇ, ਦੈਨ ਯੂ ਨੋ ਕਿ ਕਿਤੇ ਨਾ ਕਿਤੇ ਕੁਛ ਨਾ ਕੁਛ ਤਾਂ ਕਮੀ ਹੈਗੀ ਆ, ਸਮਥਿੰਗ ਇਜ਼ ਵੈਰੀ ਰੋਂਗ। ਫਿਰ ਇਸ ਚੀਜ਼ ਨੂੰ ਰੀਅਲਾਈਜ਼ ਕਰਨਾ ਜ਼ਰੂਰੀ ਹੈਗਾ ਕਿ ਕਿੱਥੇ ਪ੍ਰੋਬਲਮ ਹੈਗੀ ਆ ਤੇ ਕਿੱਦਾਂ ਦੀ ਪ੍ਰੋਬਲਮ ਹੈਗੀ ਆ। ਕਿਉਂਕਿ ਜੇ ਅਸੀਂ ਕਹੀਏ ਨੈਗੇਟਿਵ ਐਨਰਜੀ ਇਜ਼ ਸਮਥਿੰਗ ਐਨ ਅੰਬ੍ਰੇਲਾ ਟਰਮ ਦੈਟ ਆਈ ਯੂਜ਼ ਇਨ ਮਾਈ ਸ਼ੋਜ਼। ਕਿਉਂਕਿ ਲਾਈਵ ਸ਼ੋਜ਼ ਹੁੰਦੇ ਆ, ਕੁਛ ਚੀਜ਼ਾਂ ਇੱਦਾਂ ਦੀ ਹੁੰਦੀ ਕਿ ਜਿਹੜੀ ਅਸੀਂ ਕਹਿ ਸਕਦੇ ਹਾਂ, ਕੁਛ ਗੱਲਾਂ ਇੱਦਾਂ ਦੀ ਹੁੰਦੀ ਸੀ ਕਿ ਜਿਹੜੀ ਮੈਂ ਨਹੀਂ ਕਹਿ ਸਕਦੀ ਹੈਗੀ। ਸੋ ਦੈਟਸ ਵਾਈ ਆਈ ਯੂਜ਼ ਦ ਟਰਮ ਨੈਗੇਟਿਵ ਐਨਰਜੀ। ਪਰ ਨੈਗੇਟਿਵ ਐਨਰਜੀ can be anything. There's a whole spectrum of different types of energy and entities as well. ਹੁਣ ਜੇ ਅਸੀਂ entity ਦੀ ਗੱਲ ਕਰਦੇ ਹੈਗੇ ਆ, an entity is a human entity. I'm a human entity. ਇਹਦਾ ਮਤਲਬ ਕਿ ਮੈਂ ਇੱਕ ਇਨਸਾਨ ਆ, ਮੈਂ ਇੱਕ ਅਲੱਗ ਟਾਈਪ ਦੀ ਚੀਜ਼ ਆ, I'm a human being, you know। ਇੱਦਾਂ ਹੀ ਹੋਰ ਐਂਟੀਟੀਜ਼ ਹੁੰਦੀਆਂ, ਲਾਈਕ ਅ ਪਲਾਂਟ ਵੀ ਇੱਕ ਐਂਟੀਟੀ ਹੈਗੀ ਆ, ਪਰ ਉਹ ਆਪਣੀ ਜਗ੍ਹਾ ਉਹ ਐਂਟੀਟੀ ਆ। ਜਿਸ ਟੇਬਲ 'ਤੇ ਮੈਂ ਤੁਹਾਡੇ ਕਾਰਡਸ ਦੇਖਦੀ ਹਾਂ, ਇਹ ਟੇਬਲ ਵੀ ਆਪਣੀ ਅਲੱਗ ਜਗ੍ਹਾ ਦੀ ਐਨਰਜੀ ਹੈਗੀ ਆ। ਸੋ ਇੱਦਾਂ ਹਰ ਇੱਕ ਚੀਜ਼ ਦੀ ਆਪਣੀ ਐਨਰਜੀ ਹੁੰਦੀ ਹੈਗੀ ਆ। ਅ ਪਲਾਂਟ, ਅ ਹਿਊਮਨ, ਐਨ ਐਨੀਮਲ, ਦੇ ਆਲ ਡਿਫਰੈਂਟ ਟਾਈਪਸ ਆਫ ਐਂਟੀਟੀਜ਼।
ਇੱਦਾਂ ਹੀ ਹੋਰ ਡਿਫਰੈਂਟ ਟਾਈਪਸ ਆਫ ਐਂਟੀਟੀਜ਼ ਵੀ ਹੁੰਦੀਆਂ ਆ ਅਤੇ ਹੋਰ ਡਿਫਰੈਂਟ ਟਾਈਪਸ ਆਫ ਐਨਰਜੀਜ਼ ਵੀ ਹੁੰਦੀਆਂ ਆ। ਹੁਣ ਐਨਰਜੀ ਨੂੰ ਅਸੀਂ ਐਨਰਜੀ ਨੂੰ ਵੀ ਕਹਿ ਸਕਦੇ ਹੈਗੇ ਕਿ ਪੋਜ਼ੀਟਿਵ ਐਨਰਜੀ ਆ ਜਾਂ ਨੈਗੇਟਿਵ ਐਨਰਜੀ ਆ। ਫੋਰ ਐਗਜ਼ਾਮਪਲ ਬਲੈਸਿੰਗ, ਜੇ ਕੋਈ ਤੁਹਾਨੂੰ ਆਸ਼ੀਰਵਾਦ ਦੇਵੇ ਜਾਂ ਤੁਹਾਨੂੰ ਕੋਈ ਬਲੈਸਿੰਗ ਦੇਵੇ, a blessing is a positive energy, a pure energy, a positive energy ਆ। ਕੋਈ ਸਾਨੂੰ ਸਿਰ 'ਤੇ ਪਿਆਰ ਦੇਵੇ, ਨੋਰਮਲੀ ਸਾਡੇ ਬਜ਼ੁਰਗ ਸਾਨੂੰ ਸਿਰ 'ਤੇ ਪਿਆਰ ਦਿੰਦੇ ਆ। So that's a pure energy, once again, a very positive energy. Blessing up, pyara, it's a pure energy, a positive energy. ਉਹਦੇ ਰੱਬ ਨਾ ਕਰੇ ਪਰ say someone's really angry with you, ਜਾਂ ਤੁਸੀਂ ਕਿਸੇ ਨੂੰ ਬਹੁਤ ਦੁਖੀ ਕੀਤਾ ਹੈਗਾ ਆ and they curse you, ਉਹ ਜਿਹੜਾ ਸ਼ਰਾਫ ਆ ਜਾਂ ਉਹ ਕਰਸ ਆ ਜਾਂ ਉਹ ਬਦਦੂ ਆ ਜਾਂ ਦੁਰਾਸੀਸ ਆ, ਜੋ ਵੀ ਤੁਸੀਂ ਉਹਨੂੰ ਕਹਿ ਲਓ, that's a negative energy. ਪਰ ਉਹ ਨੈਗੇਟਿਵ ਐਨਰਜੀ ਤਾਂ ਹੀ ਆਊਗੀ ਵੀ ਇਫ ਯੂ ਟ੍ਰਿਗਰਡ ਇਟ ਆਫ ਸਮਹਾਉ। ਸੋ ਜਦ ਤੱਕ ਤੁਸੀਂ ਕਿਸੇ ਦੀ ਆਤਮਾ ਨੂੰ ਨਹੀਂ ਤਰਫਾਉਂਦੇ, ਜਦ ਤੱਕ ਤੁਸੀਂ ਕਿਸੇ ਦੀ ਰੂਹ ਨੂੰ ਨਹੀਂ ਤਰਫਾਉਂਦੇ, ਉਹਨਾਂ ਨੇ ਤੁਹਾਨੂੰ ਬਦਦੁਆ ਨਹੀਂ ਦੇਣੀ ਹੈਗੀ, ਅਤੇ ਜੇ ਦਿੱਤੀ ਵੀ ਤੁਹਾਨੂੰ ਲੱਗੂਗੀ ਨਹੀਂ। ਪਰ ਜੇ ਤੁਸੀਂ ਅਗਲੇ ਦੀ ਆਤਮਾ ਤਰਫਾਈ ਆ, ਰੂਹ ਤਰਫਾਈ ਆ, ਫਿਰ ਜ਼ਰੂਰ ਲੱਗੂਗੀ। there's no miss, it's definitely going to hit you. ਸੋ ਇਸ ਚੀਜ਼ ਤੋਂ ਬਚਣਾ ਬਹੁਤ ਜ਼ਰੂਰੀ ਹੈਗਾ ਆ ਕਿ ਕਦੇ ਕਿਸੇ ਨੂੰ ਕੁਝ ਦੁੱਖ ਦੇ ਹੀ ਨਾ ਕਹੋ, ਕਦੇ ਕਿਸੇ ਨੂੰ ਹਰਟ ਨਾ ਕਰੋ, ਕਦੇ ਵੀ ਕਿਸੇ ਦੀ ਲਾਈਫ ਦੇ ਵਿੱਚ ਨੈਗੇਟਿਵਿਟੀ ਨਾ ਲੈ ਕੇ ਆਓ। ਬਹੁਤ ਜ਼ਰੂਰੀ ਆ ਜਿੱਥੇ ਤੱਕ ਹੋ ਸਕੇ ਆਪਣੀ ਲਾਈਫ ਨੂੰ ਪੋਜ਼ੀਟਿਵ ਬਣਾਓ। ਇਫ ਯੂ ਕੈਨ ਕਿਸੇ ਨੂੰ ਹਸਾਓ, ਮੇਕ ਸਮਨ ਹੈਪੀ, ਮੇਕ ਸਮਨ ਸਮਾਈਲ, ਕਿਸੇ ਦੇ ਦੁੱਖ ਦੂਰ ਕਰਨ 'ਚ ਉਹਨਾਂ ਦੀ ਮਦਦ ਕਰੋ। ਉਹਨਾਂ ਦੇ ਉੱਤੇ ਹੋਰ ਪ੍ਰੈਸ਼ਰ ਨਹੀਂ ਪਾਉਣਾ, ਹੋਰ ਬਰਡਨ ਵੀ ਨਹੀਂ ਪਾਉਣਾ, ਬਿਕੋਜ਼ that's not going to help anyone. ਸੋ ਇਸ ਚੀਜ਼ ਨੂੰ ਅੰਡਰਸਟੈਂਡ ਕਰਨਾ ਬਹੁਤ ਜ਼ਰੂਰੀ ਆ। ਸੋ ਜਿੱਦਾਂ ਕਿ ਹੁਣ ਅਸੀਂ ਐਨਰਜੀ ਨੂੰ ਜਾਣਦੇ ਕਿ ਪੋਜ਼ੀਟਿਵ ਐਨਰਜੀ ਹੁੰਦੀ ਹੈ ਜਾਂ ਨੈਗੇਟਿਵ ਐਨਰਜੀ ਹੁੰਦੀ ਆ, ਇੱਦਾਂ ਡਿਫਰੈਂਟ ਐਂਟੀਟੀਜ਼ ਜਾਂ ਡਿਫਰੈਂਟ ਐਨਰਜੀ ਫੀਲਡਸ ਵੀ ਹੁੰਦੇ ਆ। ਫੋਰ ਐਗਜ਼ਾਮਪਲ ਉਸ ਇਨਸਾਨ ਦੀ ਐਨਰਜੀ, ਕਿ ਉਸ ਇਨਸਾਨ ਦੀ ਐਨਰਜੀ ਕਿੱਦਾਂ ਦੀ ਆ। ਹੋ ਸਕਦਾ ਕਿ ਤੁਹਾਡੇ ਕੋਈ ਫਰੈਂਡ ਹੋਵੇ ਜਾਂ ਤੁਹਾਡੇ ਕੋਈ ਸਹੇਲੀ ਹੋਵੇ ਜਾਂ ਫਰੈਂਡ ਹੋਵੇ ਕਿ ਜਦੋਂ ਤੁਸੀਂ ਉਹਨਾਂ ਨਾਲ ਫੋਨ 'ਤੇ ਗੱਲ ਕਰਦੇ ਆ ਯੂ ਫੀਲ ਰੀਲੀ ਪੋਜ਼ੀਟਿਵ। ਪਰ ਕਈ ਵਾਰੀ ਕੁਛ ਇੱਦਾਂ ਦੇ ਫਰੈਂਡਸ ਹੁੰਦੇ ਆ ਜਾਂ ਕੋਲੀਗਸ ਹੁੰਦੇ ਆ ਕਿ ਜਦੋਂ ਅਸੀਂ ਉਹਨਾਂ ਨੂੰ ਮਿਲਦੇ ਆ ਜਾਂ ਉਹਨਾਂ ਨਾਲ ਫੋਨ 'ਤੇ ਗੱਲ ਕਰਦੇ ਹਾਂ, ਯੂ ਫੀਲ ਰੀਲੀ ਡਰੇਨਡ ਆਊਟ, ਤੁਸੀਂ ਬਹੁਤ ਨੈਗੇਟਿਵ ਫੀਲ ਕਰਦੇ ਆ। ਆਮ ਤਾਂ ਤੁਹਾਨੂੰ ਇੱਦਾਂ ਲੱਗਦਾ ਕਿ ਸਾਰੀ ਦੁਨੀਆ ਦੇ ਦੁੱਖ ਬਸ ਤੁਹਾਡੀ ਕਿਸਮਤ 'ਚ ਹੀ ਲਿਖੇ ਹੋਏ ਆ, ਐਂਡ ਯੂ ਫੀਲ ਵੈਰੀ ਵੈਰੀ ਨੈਗੇਟਿਵ। ਸੋ ਇੱਦਾਂ ਦੇ ਲੋਕ ਜਿਹੜੇ ਹੈਗੇ ਆ, ਆਈ ਕਾਲ ਦੈਮ ਐਨਰਜੀ ਵੈਂਪਾਇਰਸ। ਸੋ ਇੱਦਾਂ ਦੇ ਨੈਗੇਟਿਵ ਲੋਕਾਂ ਤੋਂ ਤੁਸੀਂ ਦੂਰ ਰਹੋ, because if they're draining out all your positive energy, then they can't be good for you. ਪਰ ਜੇ ਉਹ ਤੁਹਾਨੂੰ ਇਨਕਰੇਜ ਕਰ ਰਹੇ ਹੈਗੇ ਆ ਕਿ ਤੁਸੀਂ ਆਪਣੀ ਉਸ ਨੈਗੇਟਿਵ ਐਨਰਜੀ ਦੇ ਨਾਲ ਹੋਰ ਜ਼ਿਆਦਾ ਦੇਰ ਨਾ ਸਟਕ ਰਹੋ ਅਤੇ ਆਪਣੀ ਲਾਈਫ ਨੂੰ ਪੋਜ਼ੀਟਿਵ ਬਣਾਓ, then that's a good thing. ਸੋ ਆਪਣੀ ਲਾਈਫ ਨੂੰ ਤੁਸੀਂ ਨੈਗੇਟਿਵ ਨਹੀਂ ਰਹਿਣ ਦੇਣਾ, ਜਿੱਥੇ ਤੱਕ ਹੋ ਸਕੇ ਆਪਣੀ ਲਾਈਫ ਨੂੰ ਟਰਨ ਅਰਾਊਂਡ ਕਰੋ, ਆਪਣੀ ਲਾਈਫ ਨੂੰ ਪੋਜ਼ੀਟਿਵ ਬਣਾਓ, ਬਹੁਤ ਜ਼ਰੂਰੀ ਆ। ਜਦੋਂ ਤੁਸੀਂ ਆਪਣੀ ਲਾਈਫ ਨੂੰ ਪੋਜ਼ੀਟਿਵ ਬਣਾਓਗੇ, ਦੈਟ ਮੀਨਸ ਯੂ ਗੋਇੰਗ ਟੂ ਟੇਕ ਦ ਰਾਈਟ ਸਪਿਰਿਚੁਅਲ ਸਟੈਪਸ। ਤੁਸੀਂ ਪਰਮਾਤਮਾ ਦੀ ਸੱਚੀ ਸ਼ਕਤੀ ਦਾ ਸਹਾਰਾ ਲਓਗੇ ਅਤੇ ਉਹਦੇ ਨਾਲ ਤੁਸੀਂ ਆਪਣੀ ਲਾਈਫ ਜਾਂ ਆਪਣੀ ਐਨਰਜੀ ਨੂੰ ਹੋਰ ਵੀ ਜ਼ਿਆਦਾ ਸਟਰੋਂਗ ਬਣਾ ਸਕੋਗੇ। ਪਰ ਉਹਦੇ ਲਈ ਤੁਹਾਨੂੰ ਕੋਸ਼ਿਸ਼ ਕਰਨੀ ਪਊਗੀ, ਤੁਹਾਨੂੰ ਮਿਹਨਤ ਕਰਨੀ ਪਊਗੀ, ਓਨਲੀ ਦੈਨ ਇਜ਼ ਇਟ ਪੋਸੀਬਲ। ਸੋ ਜਦੋਂ ਅਸੀਂ ਐਨਰਜੀ ਦੀ ਗੱਲ ਕਰਦੇ ਹੈਗੇ ਹਾਂ, ਪੋਜ਼ੀਟਿਵ ਐਨਰਜੀ ਕੈਨ ਕਮ ਇਨ all different forms। ਜਦੋਂ ਇਫ ਯੂ ਸੇ ਪੋਜ਼ੀਟਿਵ ਐਫਰਮੇਸ਼ਨ, ਉਹ ਵੀ ਪੋਜ਼ੀਟਿਵ ਐਨਰਜੀ ਹੈਗੀ ਆ। ਤੁਸੀਂ ਬਲੈਸਿੰਗ ਲੈਂਦੇ ਆ ਕਿਸੇ ਦੀ, ਤੁਸੀਂ ਪ੍ਰੇਅਰ ਕਰਦੇ ਆ, ਉਹ ਵੀ ਪੋਜ਼ੀਟਿਵ ਐਨਰਜੀ ਹੈਗੀ ਆ। ਜੇ ਕੋਈ ਤੁਹਾਡੇ ਕੋਲੋਂ ਜੈਲਸੀ ਕਰਦਾ ਆ, ਉਹ ਨੈਗੇਟਿਵ ਐਨਰਜੀ ਆ। ਸੋ ਦੈਟ ਵਿਲ ਬੀ ਕਾਊਂਟਡ ਐਜ਼ ਅ ਨੈਗੇਟਿਵ ਐਨਰਜੀ। ਜੇ ਕੋਈ ਤੁਹਾਨੂੰ ਦੇਖ ਕੇ ਖੁਸ਼ ਹੁੰਦਾ ਹੈਗਾ, ਦੈਟਸ ਅ ਪੋਜ਼ੀਟਿਵ ਐਨਰਜੀ। ਸੋ ਇਟਸ ਇੰਪੋਰਟੈਂਟ ਫॉर ਯੂ ਟੂ ਅੰਡਰਸਟੈਂਡ ਥੀਸ ਡਿਫਰੈਂਟ ਟਾਈਪਸ ਆਫ ਐਨਰਜੀਜ਼ that are out there within the field। ਇਹਦੇ ਬਾਰੇ ਅਸੀਂ ਹੋਰ ਗੱਲ ਕਰਾਂਗੇ, ਪਹਿਲਾਂ ਅਸੀਂ ਸਿੱਧਾ ਚੱਲਦੇ ਹਾਂ ਆਪਣੇ ਅਗਲੇ ਕਾਲਰ ਦੇ ਕੋਲ। ਹੈਲੋ ਜੀ। Hello. Hello, Hanji. How can I help you? Hi. Yeah. I like to get my cards read. Yes, of course. What would you like to ask? I would like to know what's happening with my job. I've been in my job for like 16 years, but I'm not moving on. Okay. I'm in the same position. I just want to see what's going on that side. Sure, definitely. And you've been in the same have you been at the same location for 16 years as well? Yeah, I've been in the same location, same position for so long. But I'm not moving on anything like above, you know. Hello? Hello? Sorry, I can't hear you. Hello?
शायद कॉलर डिस्कनेक्ट हो चुके ने जी हो सके गिव मी अ कॉल अगेन कॉल मी बैक अगेन एंड आई डू माय एब्सोल्यूट बेस्ट टू हेल्प यू समटाइम्स क्योंकि लाइव शो ਹੁੰਦਾ ਹੈਗਾ ਜਾਂ ਕੁਝ ਤਾਂ ਨਹੀਂ ਟੈਕਨੀਕਲ ਇਸ਼ੂਜ਼ ਆ ਜਾਂਦੀਆਂ ਹੈਗੀਆਂ ਵਿਚ ਆਈ ਡੂ ਅਪੋਲੋਜਾਈਜ਼ ਫॉर ਪਰ ਮੈਂ ਇਹ ਚੀਜ਼ ਨੂੰ ਜ਼ਰੂਰ ਕਹੂੰਗੀ ਕਿ ਇਫ ਪੋਸੀਬਲ ਗਿਵ ਮੀ ਅ ਕॉल बैक एंड आई डू माय बेस्ट टू हेल्प यू ਬਾਕੀ ਇੰਨੀ ਗੱਲ ਤੁਸੀਂ ਜ਼ਰੂਰ ਯਾਦ ਰੱਖਣੀ ਹੈਗੀ ਹੈ that say for example if you're noticing a certain pattern in your life ਤੇ ਉਹ ਪੈਟਰਨ ਚੇਂਜ ਨਹੀਂ ਹੋ ਰਿਹਾ ਹੈਗਾ ਜਾਂ ਉਹਦੇ ਵਿੱਚ ਕੋਈ ਖਾਸ ਬਦਲਾਵ ਨਹੀਂ ਆ ਰਿਹਾ ਹੈਗਾ then ਉਹਦਾ ਤੁਸੀਂ ਕਾਰਨ ਲੱਭੋ ਕਿ what is the reason ਇਹਦਾ ਰੀਜ਼ਨ ਕੀ ਹੈ ਕਿ ਇਹ ਪੈਟਰਨ ਤੁਹਾਡੀ ਲਾਈਫ ਦੇ ਵਿੱਚ ਕਾਹਦੇ ਲਈ ਆ ਰਿਹਾ ਹੈਗਾ ਜਾਂ ਕਿ ਕਿਉਂ ਇੰਨੀ ਦੇਰ ਤੋਂ ਕੁਝ ਸਹੀ ਨਹੀਂ ਹੋ ਰਿਹਾ there must be a reason behind it ਉਸ ਰੀਜ਼ਨ ਨੂੰ ਲੱਭਣਾ ਜ਼ਰੂਰੀ ਹੈ because once we know the reason or once we know the purpose of that pattern then you will know how to break it properly ਕਿਉਂਕਿ ਜੇ ਸਾਨੂੰ ਕਿਸੇ ਚੀਜ਼ ਦੇ ਰੂਟਸ ਦੇ ਬਾਰੇ 'ਚ ਨਹੀਂ ਪਤਾ ਸੀ ਕਿਸੇ ਚੀਜ਼ ਦੀ ਜੜ ਦੇ ਬਾਰੇ 'ਚ ਨਹੀਂ ਜਾਣਦੇ ਹੈਗੇ how are we going to get rid of the problem ਲਾਈਫ ਦੇ ਵਿੱਚ ਜਦੋਂ ਕੋਈ ਪ੍ਰੋਬਲਮ ਆਉਂਦੀ ਹੈਗੀ ਹੈ ਜਾਂ ਕੋਈ ਵੀ ਨੈਗੇਟਿਵ ਸਿਚੁਏਸ਼ਨ ਆਉਂਦੀ ਹੈਗੀ ਹੈ ਕੋਈ ਨੈਗੇਟਿਵ ਪ੍ਰੋਬਲਮ ਆਉਂਦੀ ਹੈਗੀ ਆ ਇਟਸ ਬੈਸਟ ਟੂ ਗੈਟ ਰਿਡ ਆਫ ਇਟ ਫਰਮ ਦ ਰੂਟ ਕੋਜ਼ ਉਸ ਪ੍ਰੋਬਲਮ ਨੂੰ ਅਸੀਂ ਹਮੇਸ਼ਾ ਦੇ ਲਈ ਆਪਣੀ ਜ਼ਿੰਦਗੀ 'ਚ ਨਹੀਂ ਰਹਿਣ ਦੇਣਾ ਜਿੱਥੇ ਤੱਕ ਹੋ ਸਕੇ ਆਪਾਂ ਨੇ ਆਪਣੀ ਲਾਈਫ ਨੂੰ ਪੋਜ਼ਿਟਿਵ ਬਣਾਉਣਾ ਹੈ ਸਟਰੋਂਗ ਬਣਾਉਣਾ ਹੈਗਾ ਉਹਦੇ ਨਾਲ ਸਾਡੀ ਸਹੀ ਹੈਲਪ ਹੋ ਸਕੇਗੀ ਪਰ ਜੇ ਅਸੀਂ ਆਪਣੇ ਵੱਲੋਂ ਸੱਚੀ ਕੋਸ਼ਿਸ਼ ਨਹੀਂ ਕਰਾਂਗੇ ਇਮਾਨਦਾਰ ਕੋਸ਼ਿਸ਼ ਨਹੀਂ ਕਰਾਂਗੇ ਸਾਨੂੰ ਰਾਈਟ ਰਿਸਪੌਂਸ ਨਹੀਂ ਮਿਲਣੀ ਹੈਗੀ ਜਿਹੜੀ ਮਿਲਣੀ ਚਾਹੀਦੀ ਹੈਗੀ ਆ So remember this is your life, your energy and it's up to you to make it positive. ਜੇ ਤੁਸੀਂ ਆਪਣੀ ਲਾਈਫ ਨੂੰ ਚੇਂਜ ਕਰਨਾ ਚਾਹੁੰਦੇ ਆ ਆਪਣੀ ਲਾਈਫ ਨੂੰ ਸਟਰੋਂਗ ਬਣਾਉਣਾ ਚਾਹੁੰਦੇ ਆ definitely give me a call if you feel that I can help you ਜਿੰਨੀ ਵੀ ਮੇਰੇ ਕੋਲ ਹੋ ਸਕੇ ਤੁਹਾਡੀ ਮਦਦ ਜ਼ਰੂਰ ਕਰੂੰਗੀ ਚਲੋ ਸਿੱਧਾ ਅਸੀਂ ਚੱਲਦੇ ਆਪਣੀ ਕਾਲਰ ਦੇ ਕੋਲ hello Hi, it's me again. Oh, hi there. Sorry about that. And you were asking about your job. And what is it that you do? I'm a sales consultant. Okay. I work for the jewelers. All right then. And it's been 16 years, you said, and Yeah. there's been no moving forward. Okay, keep focusing on this for me. Just tell me when to stop on the first card, and we'll take it forward from there. Thank you. Okay. Hello? Hello. Yes. As soon as you say stop, that will be the first card. Sure. Thank you. Stop. Okay, perfect. That's your first card. And once again, please. Stop. Acha, that's perfect. That's your second card. And once again for your third card, please. Stop. Acha, that's great. These are your three cards. What I'm going to do is just take out some extra cards as well for you, just so that I can check in a bit more detail. Let's have a look. Okay, you know, one thing that's coming up in your cards quite strongly is that I don't really feel like you're in the right field for your energy type. Right. The way that your cards are coming out, I'm seeing that you were meant to be destined for a lot of success. Yeah. And you were meant to be a people's person. So I'm not surprised you're in a sales field, but to be honest, that was maybe meant to be like you know, a starter job or somewhere where you get a bit of experience in life. That's right. You know? But it was never ever meant to be something that's like your career. I really don't feel, I don't know, I'm not picking that up at all. Like, you were meant to be a people's person, so I wouldn't be surprised. Like, to be honest, I would definitely recommend that even if you try for a job like in maybe publishing, in media, like even if it's like on TV or radio, but you know, somewhere where you're at the front and you're the one communicating and you're the one kind of leading or hosting or entertaining, but you're the one taking things forward. And I really feel that is something much more positive for you, because at the moment the job that you're in, it would have been okay as maybe a starter job, but it's not a career. This is not the right career for you at all, and that's why you do your best, because the sort of person you are, or the way that your energy is, you always give everything your best shot. Yeah. You know, no matter what it is. But to be honest, every cell in your body is telling you, I'm not happy here, this is not me. Yeah. You know, and you just don't feel comfortable, because this is, I'm being honest with you, I mean, the way that your cards are coming out, this is just not you. This is not what you were born to do. The good news is there's still time. Yes. You know, so I would say to you, definitely spread your wings.
I feel that sometimes what happens is, you know, when we want to spread our wings, other people are very quick to come and trim them down and say, nay, you can't do this, or this is not for you, or that dream's way too big. But you know, who are they to judge how high you can fly when even you don't know how high you can fly? Yeah, you know, it's been a long time since I've been saying there is something in me. I need to move. Yeah. You know, do something better. You really do. Oh my God, you should have listened to that heart of yours a long time ago. I really wish you did. But you know, but I would say to you, it's not. This year is going to be best for me because yes, I am looking. I want to move on now. Yeah, you definitely it's just should. that I'm not finding the right field. I have been looking around. Yeah. And I don't want to get into the same position in sales again. I don't want that anymore. I want something very different. No, I mean, to be honest, I didn't feel that this is something that's right for you anyway. Yeah. You know, because you're not meant to be at that level. Like, I do see you communicating with people. I do see you kind of talking to people and interacting. But I see you being more of a leader rather than a follower. And I see you kind of making others happy in a way where you're actually kind of almost like hosting something or entertaining something or being in the field where you're pretty much kind of right in front of people and not one or two people but thousands of people. Yeah. You know, so I definitely see something like that for you. So I would recommend that if you can to try to kind of follow the field of media, because I really feel that will be positive for you. Explore your I would say your artistic skills. Yeah. You know, that's something so important for you, because I just don't feel like that's even been kind of explored. It's almost like, oh no, don't even look at that, don't even go down there. Yeah. You know, but you've got so much creativity and you've not even had a chance to explore your creativity. No, there's so much has happened in my life. Gosh. With all honesty, that's why I just stuck to the same job, because I've got young kids as well, and it's too much was going on. No, so including my illness as well. So. You know, you can move forward. Like sometimes there are kind of setbacks and some things do make it a bit more difficult for us. But you know, there's a really famous, I'm not going to say the name of the food chain now, a fast food chain, but they sell chicken, so you'll know who I'm talking about. But he started that chain at around the age of 40. Right. So if that person can start something around the age of 40, then you've got the whole world at your feet. You can do anything, you know. So you've still got a brilliant chance, and you can turn things around for yourself. And you know what? To be honest, it takes that one moment for you to be discovered. And that's it. Your life's going to turn around amazingly. It can be something that it is not now. I mean, I don't know what it is. Yeah. What I would suggest to you is, because I know it's a big step to take as well, and it's difficult to kind of take that step just kind of spontaneously. Like, I just spoke to Aarti on the show, and now I'm going to kind of resign tomorrow. You know, I don't want you to do that, but I want you to make a kind of a well-informed decision. So what I would suggest is, whenever you get a chance, definitely speak to me off air at least once. And before you speak to me off air, you yourself list down what you feel are your best talents, your best skills. I'm seeing that the way that your energy is, the way that I'm picking it up in your cards, you know, I'm seeing that there are so many skills that you've not even touched base with, you've not even explored, because it's almost like life's not giving you a chance to even look that way. You know, but you need to start, and you need to start exploring that field yourself. Look at your own talents yourself, because one thing that I'm seeing for you is that you've always cared about others. You always worry about others, like, is everyone else comfortable? Is everyone else okay? Is everyone else doing okay? But you know, you need to start thinking about you as well now. Because no one's going to think about you. I promise you. Like, even your kids, they're going to grow up, do their own thing, and they're going to be like, Mum, why didn't you do anything? I mean, who stopped you? Yeah, no, that's what I have been thinking. As they're going to be growing up, I want to do something completely different. Yeah. You know, I want to be out there.
how I've always felt from day one. Yeah, but you I still can't want to be out there. Yeah, but you can't be hidden somewhere, like where no one can even see you, and you're not meant to be doing sales stuff. I don't see you selling jewelry or anything. I just don't see you doing that. But I see you kind of coming in front of people and I would say explore, explore your talents, explore your skills, and try to make the most of that. But I really feel as if there's a lot of creativity in you that's yet to shine, and that needs to come forward. Yeah. You know, I still remember I was reading this one blog, and it was about Oprah Winfrey, and she said that she was told that she's not good enough for television, and she was basically like thrown out of her job. Right. You know, as a weather reader, and then she was told she's not good, and look at her now, and she's making millions. I know. You know, she just kind of she doesn't even have to talk. She just has to kind of make an appearance, and that's it. Job done. You know. But the thing is, like, I feel like you can turn your energy field around so quickly as well. Don't go on what other people have told you in the past, because I just feel like as if you've got so much talent, so much creativity, and you've been locked up in a cage, and you've not been able to explore that. That's right. And every time you try to spread your wings, they get trimmed again. You know, so those people, don't even discuss it with them. Think about it, what you want to do yourself, and just do it. And when you do it, and when you succeed, and they see you fly, then we're like, who's that going so high? And they're gonna, oh my God, this is her. Like, we've known her our whole lives, but she wasn't like this. But the truth is, you know what? That is inside you. That gem is inside you, but it just needs to be polished. So definitely speak to me off it when you get a chance. But you know, don't let this dream die down, whatever happens, because you deserve to give yourself this. That's right. Don't let this life go to waste. Honestly, this is what you're doing. This is not what you were created for. No, I know I'm not created for this from day one when I was young anyway, but it's just that you needed a job to get on with life, you know. Yeah. Make the ends meet, though. But you will be able to, I would say to you, like, you will be able to fulfill your financial needs as well. But it doesn't mean that you have to be in a job or you have to be doing something that you just don't enjoy. You know, and like, if this was your field, there would have been at least 1% growth, but you're still stuck there. Yeah. You know, so like on your back, someone's getting really rich, but you're still stuck there. And it's like, okay, hang on a minute, something's not adding up. But I would say to you, like, you know, if your taxes can rise and your bills can rise, then so can your wage. And if you're just on like a basic, then something's got to change. And to be honest, this field isn't right for you altogether. So I wouldn't even say stay here or try harder. Why? You're trying your best already. I am. You know, and where's that got you? And the more I've been trying hard, the more they pushed me down. So it's just, No, change it. Change yourself. Please do. Whatever happens, just don't give up on I can sense that spark in your voice as well. Like you have got something to give. And you're much more than what meets the eye. So I feel there's so much more to you. What the world can see is just the tip of the iceberg, but there's so much more to you that the world needs to see. But I just feel it's not come forward as yet for whatever reason. It hasn't, but I'm sure one day it will. Yeah, and let's make it happen sooner rather than later. How do I get your number then? It's at the bottom of the screen. You know the pre-booking number. If you just jot that down, if you just jot that down for now, and if you can call tomorrow morning after 7 o'clock in the morning till 10 at night. We're open 7 days a week. Okay. So give them a call at any time, and then hopefully I'll speak to you really soon. And then we should see a new star rising. I wish you every success. Thank you so much. I hope it does. I really got a good feeling about this one, but let's pray and hope for the best. Thank you so much. That's all right. Thank God you for your bless you. time. Thank you. Bye. Take care. Bye. ਤੇ ਹਾਂਜੀ ਪਰਮਾਤਮਾ ਕਰੇ ਕਿ ਸਾਰਿਆਂ ਦੀ ਲਾਈਫ 'ਚ ਪੋਜ਼ਿਟਿਵ ਐਨਰਜੀ ਆਵੇ. You know, I've met so many people like this that have, unfortunately, they've left it too late. You know, they have so many dreams, and ਉਹਨਾਂ ਦਾ ਇੱਕ ਰੋਮ ਉਹਨਾਂ ਨੂੰ ਚੀਕਾਂ ਮਾਰ ਕੇ ਕਹਿੰਦਾ ਆ
that this is not my life, this is not the way things are meant to be, ਪਰ ਕਿਉਂਕਿ ਉਹ ਉਹਦੇ ਬਾਰੇ ਚ right time ਤੇ right step ਨਹੀਂ ਲੈਂਦੇ ਹੈਗੇ, they just get stuck like that and they end up doing a dead end job that they don't enjoy, ਜਾਂ ਕਈ ਵਾਰੀ unfortunately ਕੁਝ ਲੋਕ ਤਾਂ ਉਹਨਾਂ ਕੋਲ job ਵੀ ਨਹੀਂ ਹੁੰਦੀ, they end up being like a housewife and they're just not happy, they're not happy doing what, you know, just being stuck like that and having no progress or not moving forward. But you know, God's made us all unique. So ਤੁਸੀਂ ਇਹ ਦੇਖਣਾ ਹੈਗਾ that are you happy in what you're doing? You know, are you happy in your career, in your job? Are you happy in your life? ਜੇ ਤੁਸੀਂ ਆਪਣੀ ਜ਼ਿੰਦਗੀ 'ਚ ਖੁਸ਼ ਨਹੀਂ ਹੈਗੇ, ਤੁਸੀਂ ਖੁਸ਼ੀ ਕਿਤੇ ਖਰੀਦ ਨਹੀਂ ਸਕਦੇ ਹੈਗੇ, then you need to do something about that, but don't leave it too late. ਮੈਂ ਇੱਦਾਂ ਦੇ ਬਹੁਤ ਲੋਕਾਂ ਨੂੰ ਮਿਲ ਚੁੱਕੀ ਹੈ ਕਿ who have unfortunately those people have left it too late. ਪਰ ਮੈਂ ਤੁਹਾਨੂੰ ਕਹੂੰਗੀ be like this young lady and you know what, don't give up on your dreams. Try, if you feel even now ਕਿ ਹਾਂ ਅਸੀਂ change ਕਰ ਸਕਦੇ, ਅਸੀਂ ਬਦਲ ਸਕਦੇ ਹੈਗੇ ਆ, and then try to take a step sooner rather than later. ਕਿਉਂਕਿ ਜਦ ਅਸੀਂ right direction ਦੇ ਵਿੱਚ ਅਸੀਂ ਇੱਕ step ਵੀ ਲੈਂਦੇ ਹੈਗੇ ਆ, in order for us to get on the right path, 2-3 step ਤਾਂ ਲੱਗੂਗੇ and that's going to take a bit of time. And then when we start walking on the right path, that's going to take a time as well. So ਆਪਣੀ ਮੰਜ਼ਿਲ ਤੱਕ ਪਹੁੰਚਣ ਦੇ ਲਈ realistically ਸਾਨੂੰ time ਤਾਂ ਲੱਗਣਾ ਹੈਗਾ ਆ, ਪਰ ਕਿੰਨਾ time ਲੱਗੂਗਾ I can't tell you just like this. ਉਹਦੇ ਲਈ ਮੈਨੂੰ ਤੁਹਾਡੀ reading ਕਰਨੀ ਪਊਗੀ, ਤੁਹਾਡੀ energy check ਕਰਨੀ ਪਊਗੀ, and then I'll be able to tell you. But main ਚੀਜ਼ ਇਹ ਹੈਗੀ ਹੈ that if you want to turn your life around, if you want to make your energy positive, ਤੁਸੀਂ ਖੁਦ ਆਪਣੇ ਵੱਲੋਂ ਸਹੀ strong step ਲਓ, ਖੁਦ ਆਪਣੇ ਵੱਲੋਂ ਮਿਹਨਤ ਕਰੋ and you can succeed. ਕਿੰਨੀ ਵਾਰੀ ਜਿਹੜੇ ਸਾਡੇ ਆਸ-ਪਾਸ ਵਾਲੇ ਹੁੰਦੇ ਆ ਨਾ, they bring us down, the so-called family, the so-called friends, the so-called colleagues, ਉਹੀ ਸਾਨੂੰ ਕਹਿ ਦਿੰਦੇ ਕਿ ਨਹੀਂ ਤੇਰੇ ਤੋਂ ਨਹੀਂ ਹੋਣਾ, ਆਹ ਕੰਮ ਰਹਿਣ ਦਿਓ, ਜਾਂ ਇਹਨੂੰ ਹੱਥ ਨਾ ਲਗਾਓ, ਤੁਹਾਡੇ ਕੋਲੋਂ ਨਹੀਂ ਹੋਣਾ, ਤੁਹਾਡੇ ਬਸ ਦੀ ਗੱਲ ਨਹੀਂ ਹੈਗੀ. But who is anyone else to tell you what you can and what you can't achieve in life? Only you know your true potential. ਜਦ ਤੱਕ ਤੁਸੀਂ ਆਪਣੇ ਵੱਲੋਂ ਸੱਚੀ ਇਮਾਨਦਾਰ ਕੋਸ਼ਿਸ਼ ਨਹੀਂ ਕਰਦੇ ਹੈਗੇ, ਤੁਹਾਨੂੰ ਨਹੀਂ ਪਤਾ ਕਿ ਤੁਸੀਂ ਆਪਣੀ ਜ਼ਿੰਦਗੀ 'ਚ ਕਿੰਨੀ ਅੱਗੇ ਵੱਧ ਸਕਦੇ ਆ ਜਾਂ ਕਿੰਨੀ ਅੱਗੇ ਜਾ ਸਕਦੇ ਹੈਗੇ ਆ. You know, some people say the sky's the limit, but I would say reach for the stars and go beyond. You can do whatever you want in life. ਤੁਸੀਂ ਮਿਹਨਤ ਕਰਨ ਵਾਲੇ ਤਾਂ ਬਣੋ. ਜੇ ਅਸੀਂ ਆਪਣੇ ਵੱਲੋਂ ਸੱਚੀ ਇਮਾਨਦਾਰ ਕੋਸ਼ਿਸ਼ ਕਰਦੇ ਹੈਗੇ ਆ, ਜੇ ਅਸੀਂ ਆਪਣੇ ਵੱਲੋਂ ਸੱਚੀ ਮਿਹਨਤ ਕਰਦੇ ਹੈਗੇ ਆ, then nothing is impossible in life. ਅਸੀਂ ਡੈਫੀਨੇਟਲੀ ਆਪਣੀ ਲਾਈਫ ਨੂੰ ਚੇਂਜ ਕਰ ਸਕਦੇ ਹਾਂ ਜਾਂ ਇਹਨੂੰ ਟਰਨ ਅਰਾਊਂਡ ਕਰ ਸਕਦੇ ਹਾਂ, ਪਰ ਉਹਦੇ ਲਈ ਸਾਨੂੰ ਖੁਦ ਆਪਣੇ ਵੱਲੋਂ ਸਹੀ ਮਿਹਨਤ ਕਰਨੀ ਪਊਗੀ, ਸਹੀ ਕੋਸ਼ਿਸ਼ ਕਰਨੀ ਪਊਗੀ, then we can change our life and turn things around. ਪਰ ਜੇ ਅਸੀਂ ਆਪਣੇ ਵੱਲੋਂ ਸਹੀ ਸਟੈਪ ਨਹੀਂ ਲੈਂਦੇ ਹੈਗੇ ਜਾਂ ਰਾਈਟ ਟਾਈਮ ਤੇ ਰਾਈਟ ਸਟੈਪ ਨਹੀਂ ਲੈਂਦੇ ਹੈਗੇ, it's not going to happen. ਜੇ ਤੁਸੀਂ ਖੁਦ ਆਪਣੇ ਆਪ ਨੂੰ ਨਹੀਂ ਪੁਸ਼ ਕਰਾਂਗੇ, no one else is going to do it for you. ਹਾਂ, ਤੁਹਾਨੂੰ ਥੱਲੇ ਸਿੱਟਣ ਵਾਲੇ ਬਹੁਤ ਮਿਲ ਜਾਣਗੇ, ਤੁਹਾਨੂੰ ਪਿੱਛੇ ਰੋਕ ਕੇ ਰੱਖਣ ਵਾਲੇ ਬਹੁਤ ਮਿਲ ਜੂਗੇ, ਤੁਹਾਨੂੰ ਨਾ ਕਹਿਣ ਵਾਲੇ ਬਹੁਤ ਮਿਲ ਜਾਣਗੇ, ਪਰ ਕੋਈ ਹੋਊਗਾ ਕਿ ਜਿਹੜਾ ਤੁਹਾਨੂੰ ਇਨਕਰੇਜ ਕਰੂਗਾ that you know what, live your dreams, fulfill your dreams, be who you want to be. But if you want to be your true self, then you will have to work hard for it. ਤੁਹਾਨੂੰ ਆਪਣੇ ਆਪ ਉੱਠਣਾ ਪਊਗਾ. ਵੇਟ ਨਾ ਕਰੋ ਕਿ ਕੋਈ ਮੇਰੀ ਆ ਕੇ ਬਾਂਹ ਫੜੂਗਾ ਜਾਂ ਕੋਈ ਮੇਰਾ ਆ ਕੇ ਸਹਾਰਾ ਬਣੂਗਾ. ਕਿਸੇ ਨੇ ਸਹਾਰਾ ਨਹੀਂ ਬਣਨਾ, ਕਿਸੇ ਨੇ ਆ ਕੇ ਬਾਂਹ ਨਹੀਂ ਫੜਨੀ ਹੈਗੀ. ਜਿਸ ਵੇਲੇ ਤੁਸੀਂ ਉੱਠਾਂਗੇ ਤੁਸੀਂ ਖੁਦ ਉੱਠਾਂਗੇ, ਜਿਸ ਵੇਲੇ ਤੁਸੀਂ ਆਪਣੇ ਵੱਲੋਂ ਮਿਹਨਤ ਕਰਾਂਗੇ, ਕੋਸ਼ਿਸ਼ ਕਰਾਂਗੇ, ਤੁਸੀਂ ਖੁਦ ਕਰਾਂਗੇ, and you will soar, you will move forward in such a strong way and you will leave all these negativities, all these negative people behind. ਪਰ ਤੁਹਾਨੂੰ ਖੁਦ ਮਿਹਨਤ ਕਰਨੀ ਪਊਗੀ, ਤੁਸੀਂ ਕੋਸ਼ਿਸ਼ ਕਰਕੇ ਤਾਂ ਦੇਖੋ. ਐਂਡ ਜੇ ਤੁਹਾਨੂੰ ਨਹੀਂ ਸਮਝ ਆ ਰਹੀ ਜਾਂ ਨਹੀਂ ਪਤਾ ਲੱਗ ਰਿਹਾ ਹੈਗਾ ਕਿ ਤੁਹਾਡੀ ਲਾਈਫ ਦੇ ਵਿੱਚ ਬੈਸਟ ਡਾਇਰੈਕਸ਼ਨ ਕੀ ਆ ਜਾਂ ਬੈਸਟ ਰਸਤਾ ਕੀ ਆ ਜਾਂ ਤੁਹਾਡੇ ਲਈ ਸਭ ਤੋਂ ਪੋਜ਼ਿਟਿਵ ਸਟੈਪ ਕਿਹੜਾ ਹੈਗਾ ਆ, then ask someone, ask an expert. ਮੈਂ ਇਹ ਨਹੀਂ ਕਹਿੰਦੀ ਕਿ ਜ਼ਰੂਰੀ ਹੈ ਕਿ ਤੁਸੀਂ ਮੈਨੂੰ ਹੀ ਪੁੱਛੋ, but if you want to ask me, you can ask me. ਜੇ ਤੁਸੀਂ ਕਿਸੇ ਹੋਰ ਨੂੰ ਪੁੱਛਣਾ, ਕਿਸੇ ਹੋਰ ਨੂੰ ਪੁੱਛੋ, make sure they are a qualified expert, make sure ਕਿ ਉਹ person experienced ਹੋਵੇ ਆਪਣੇ ਫੀਲਡ ਦੇ ਵਿੱਚ, ਤਾਂ ਕਿ ਉਹ ਤੁਹਾਡੀ ਸਹੀ ਮਦਦ ਕਰ ਸਕੇ ਜਾਂ ਤੁਹਾਡੀ ਸਹੀ ਹੈਲਪ ਕਰ ਸਕੇ. So it's really important to understand that. If you want to clear your energy, then there are so many ways that you can do this in. ਜੇ ਤੁਸੀਂ ਆਪਣੀ ਲਾਈਫ ਨੂੰ ਪੋਜ਼ਿਟਿਵ ਬਣਾਉਣਾ ਚਾਹੁੰਦੇ ਹੈਗੇ ਆ, there are so many ways that you can make your life positive in. You know, but you have to take that first step, the initial step needs to come from you. ਤਾਂ ਹੀ ਤੁਸੀਂ ਆਪਣੀ ਲਾਈਫ ਨੂੰ ਪੋਜ਼ਿਟਿਵ ਬਣਾ ਸਕਦੇ ਹੈਗੇ ਆ.
ਕਿੰਨੀ ਵਾਰੀ ਸਾਡੀ ਲਾਈਫ ਦੇ ਵਿੱਚ ਇੱਦਾਂ ਹੁੰਦਾ ਹੈ ਕਿ ਸਾਨੂੰ ਇਹ ਤਾਂ ਪਤਾ ਹੁੰਦਾ ਕਿ ਅਸੀਂ ਸਾਰਾ ਕੁਝ ਸਹੀ ਕਰਨਾ ਆ, ਆਪਣੀ ਲਾਈਫ ਨੂੰ ਪੋਜ਼ਿਟਿਵ ਬਣਾਉਣਾ ਆ, ਪਰ ਸਾਨੂੰ ਸਮਝ ਨਹੀਂ ਆਉਂਦੀ ਹੈ ਕਿ ਕਿਸੇ ਨੂੰ ਪੋਜ਼ਿਟਿਵ ਕਿੱਦਾਂ ਬਣਾਈਏ, ਉਹਨੂੰ ਸਹੀ ਕਿੱਦਾਂ ਕਰੀਏ। ਸੋ ਇਫ ਯੂ ਵਾਂਟ ਟੂ ਕਲੀਅਰ ਯੋਰ ਐਨਰਜੀ ਇਨ ਦੈਟ ਵੇ, ਸਭ ਤੋਂ ਇੰਪੋਰਟੈਂਟ ਚੀਜ਼ ਤੁਹਾਡੇ ਲਈ ਇਹ ਹੈਗੀ ਆ ਕਿ ਸਭ ਤੋਂ ਪਹਿਲਾਂ ਤੁਸੀਂ ਆਪਣੇ ਵੱਲੋਂ ਇਹ ਦੇਖੋ ਕਿ ਪ੍ਰੋਬਲਮ ਕਿੱਥੇ ਆ। once we know where the problem is and what the problem is, ਫਿਰ ਅਸੀਂ ਉਹਦਾ ਸਹੀ ਸੋਲੂਸ਼ਨ ਲੱਭ ਸਕਦੇ ਹਾਂ। ਪਰ ਜੇ ਸਾਨੂੰ ਪੂਰੀ ਤਰ੍ਹਾਂ ਇਹੀ ਨਹੀਂ ਪਤਾ ਕਿ ਪ੍ਰੋਬਲਮ ਕਿੱਥੋਂ ਆਈ ਆ, ਕੀ ਆ, ਕਿਹੜੀ ਪ੍ਰੋਬਲਮ ਆ, ਕਿੱਦਾਂ ਦੀ ਪ੍ਰੋਬਲਮ ਆ, ਹਾਊ ਵਿਲ ਵੀ ਫਾਈਂਡ ਦ ਸੋਲੂਸ਼ਨ। ਹੁਣ ਜੇ ਤੁਸੀਂ ਉਸ ਪ੍ਰੋਬਲਮ ਨੂੰ ਸਪੈਸੀਫਿਕਲੀ ਦੇਖਦੇ ਹੈਗੇ ਆ ਕਿ ਐਗਜ਼ੈਕਟਲੀ ਦਿਸ ਇਜ਼ ਦ ਬਲੋਕੇਜ, ਕੋਈ ਨੈਗੇਟਿਵ ਐਨਰਜੀ ਆ, ਤੁਹਾਡੇ ਨੈਗੇਟਿਵ ਕਰਮ ਆ, ਕਿਸੇ ਨੇ ਜਾਣ ਕੇ ਤੁਹਾਡੇ ਰਸਤੇ 'ਚ ਰੁਕਾਵਟ ਪਾਈ ਆ, what is it? What's stopping you? Or is it just circumstances? What is it? Once you know what it is, then you can deal with it. ਪਰ ਤੁਸੀਂ ਆਪਣੇ ਮਨ ਦੇ ਵਿੱਚ ਇਹ ਵੀ ਵਹਿਮ ਵੀ ਕਰ ਸਕਦੇ ਹੈਗੇ ਕਿ ਹਾਏ ਕਿਸ ਨੇ ਕੁਝ ਕਰਤਾ ਜਾਂ ਪ੍ਰੋਬਲਮ ਜਾਣ ਕੇ ਪਾਤੀ ਤਾਂ ਨਹੀਂ ਅੱਗੇ ਵੱਧ ਰਹੇ ਹੈਗੇ। ਹੋ ਸਕਦਾ ਕਿ ਤੁਹਾਡੇ ਮਨ ਦਾ ਵਹਿਮ ਹੋਵੇ, ਹੋ ਸਕਦਾ ਉਹ ਚੀਜ਼ ਹਕੀਕਤ ਹੋਵੇ, ਸੱਚਾਈ ਹੋਵੇ, ਪਰ ਜੋ ਵੀ ਆ ਸੋਰਟ ਇਟ ਆਊਟ। ਜੇ ਤੁਹਾਨੂੰ ਤੁਸੀਂ ਆਪਣੇ ਮਨ ਦੇ ਵਿੱਚ ਸਟੋਰੀਆਂ ਬਣਾਈ ਜਾਂਦੇ ਕਿ ਇਹ ਹੋ ਸਕਦਾ, ਉਹ ਹੋ ਸਕਦਾ, ਉਹਦੇ ਨਾਲ ਨਹੀਂ ਕੋਈ ਮਦਦ ਹੋਣੀ ਹੈਗੀ ਤੁਹਾਡੀ। sort the problem out. What's the solution? ਤੁਸੀਂ ਪ੍ਰੋਬਲਮ ਦੇ ਉੱਤੇ ਫੋਕਸ ਕਰਾਂਗੇ ਨਾ, ਤੁਹਾਨੂੰ ਪ੍ਰੋਬਲਮ ਦੇ ਸਿਵਾ ਕੁਝ ਨਹੀਂ ਨਜ਼ਰ ਆਣਾ, ਕੁਝ ਨਹੀਂ ਮਿਲਣਾ। ਆਪਾਂ ਨੇ ਹੁਣ ਸੋਲੂਸ਼ਨ ਦੇ ਉੱਤੇ ਫੋਕਸ ਕਰਨਾ ਆ। ਲੈਟਸ ਫੋਕਸ ਔਨ ਦ ਸੋਲੂਸ਼ਨ, ਲੈਟਸ ਚੇਂਜ ਆਵਰ ਪਰਸੈਪਸ਼ਨ। So once you change your perception, then you'll notice that your whole world is changing. You know, when you change the way you look at things, the things that you're looking at change. It's magical, but it happens. ਸੋ ਜੇ ਤੁਸੀਂ ਚਾਹੁੰਦੇ ਹੈਗੇ ਕਿ ਤੁਹਾਡੇ ਆਸ-ਪਾਸ ਦੀ ਐਨਰਜੀ ਪੋਜ਼ਿਟਿਵ ਹੋਵੇ, ਮੇਕ ਇਟ ਪੋਜ਼ਿਟਿਵ, ਮੇਕ ਇਟ ਹੈਪਨ, ਤਾਂ ਹੀ ਉਹ ਚੀਜ਼ ਪੋਸੀਬਲ ਤੁਹਾਡੇ ਲਈ ਹੋ ਸਕਦੀ ਹੈਗੀ ਆ। ਚਲੋ ਸੋਚੋ ਇਹਦੇ ਬਾਰੇ ਥੋੜ੍ਹਾ ਜਿਹਾ। ਆਲ ਸੀ Are you living in the UK? Are you tired of paying a fortune for your phone contracts? Leica Mobile's contract-free UK Plan Ultra comes with unlimited national calls and texts, plus 12 gigabytes of 4G data, all for just £25. If you're a new customer, order your SIM online with our UK Plan Ultra and get it for just £12. Terms and conditions apply. For more information, visit leicamobile.co.uk. Make a change today. Choose freedom. Choose Leica Mobile. ਵਸੀਅਤਨਾਮਾ ਔਰ ਟਰਸਟ ਬਣਾਉਣ ਦੇ ਨਾਲ ਹੀ ਤੁਸੀਂ ਆਪਣੇ ਪਰਿਵਾਰ ਔਰ ਜਾਇਦਾਦ ਦੀ ਹਿਫਾਜ਼ਤ ਕਰ ਸਕਦੇ ਹੋ। ਐਬੈਕਸ ਵਿਲਸ ਐਂਡ ਟਰਸਟਸ ਮਾਹਿਰ ਹੈ ਵਸੀਅਤਨਾਮਾ ਔਰ ਟਰਸਟ ਬਣਾਉਣ ਦੇ ਵਿੱਚ, ਇਨਹੈਰੀਟੈਂਸ ਟੈਕਸ ਪਲੈਨਿੰਗ ਔਰ ਪਾਵਰ ਆਫ ਅਟਰਨੀ ਬਣਾਉਣ ਦੇ ਵਿੱਚ। ਸਾਡੀ ਲੀਗਲ ਟੀਮ ਕਾਗਜ਼ਾਤ ਬਣਾਉਂਦੇ ਨੇ ਤੁਹਾਡੇ ਹਾਲਾਤ ਔਰ ਜ਼ਰੂਰਤ ਦੇ ਮੁਤਾबिक। ਹੁਣੇ ਫੋਨ ਕਰੋ on 0845 025 0111। राजनीति, धार्मिक, आर्थिक, सामाजिक या कभी कभी अंतर्राष्ट्रीय,
राजनीति के गलियारों में अलग अलग नुक्कड़ों पर व्यक्तियों के बीच, धार्मिक संस्थाओं के बीच, कभी कभी राष्ट्रों के बीच या कभी कभी व्यक्तिगत एक राजनीति लगातार चलती रहती है। और यही राजनीति हम लेके आ रहे हैं हर बुधवार शाम 7 बजे आपके एमए टीवी पर। देखना मत भूलिए राजनीति। अरे दोस्तों सत श्री अकाल, तुसी देख रहे हो किस्मत कर्मा आरती के साथ। नमस्कार जी, सत श्री अकाल जी। उम्मीद करते ਤੁਹਾਨੂੰ ਸਾਰਿਆਂ ਨੂੰ ਬ੍ਰੇਕ ਪਸੰਦ ਆਇਆ ਹੋਗਾ। ਤੁਹਾਨੂੰ ਸਾਰਿਆਂ ਨੂੰ ਯਾਦ ਲਾ ਦੋ ਕਿ ਜੇ ਤੁਸੀਂ ਹਜੇ ਵੀ ਲਾਈਵ ਸ਼ੋਅ 'ਚ ਹਿੱਸਾ ਲੈਣਾ ਚਾਹੁੰਦੇ ਹੈਗੇ ਆ ਤੇ ਜਿਹੜਾ ਨੰਬਰ ਸਕਰੀਨ ਦੇ ਥੱਲੇ ਲਿਖਿਆ ਆ ਰਿਹਾ ਹੈਗਾ ਆ, ਐਸੀ ਨੰਬਰ ਦੇ ਜ਼ਰੀਏ ਮੈਨੂੰ ਕੰਟੈਕਟ ਕਰ ਸਕਦੀ ਆ। ਜਿੰਨੀ ਵੀ ਮੇਰੇ ਕੋਲ ਹੋ ਸਕੇ ਕਾਰਡ ਦੇ ਹਿਸਾਬ ਦੇ ਨਾਲ, ਪੱਤਿਆਂ ਦੇ ਹਿਸਾਬ ਦੇ ਨਾਲ ਤੁਹਾਡੀ ਮਦਦ ਜ਼ਰੂਰ ਕਰੂੰਗੀ। ਬ੍ਰੇਕ ਦੇ ਵਿੱਚ ਸਾਡੇ ਕੁਝ ਮੈਸੇजेस ਆਏ ਹੋਏ ਨੇ, ਉਹ ਪੜ੍ਹਨ ਦੀ ਕੋਸ਼ਿਸ਼ ਕਰ ਰਹੀ ਸੀਗੀ। ਥੈਂਕ ਯੂ ਸੋ ਮਚ ਫॉर योर लव, योर appreciation. Honestly, it does mean a lot to me, but you know, unfortunately I can't answer your personal questions via Facebook Messenger. It's just not possible. So ਜੇ ਤੁਸੀਂ ਉਹ ਆਪਣੇ ਸਵਾਲਾਂ ਦਾ ਜਵਾਬ ਪੁੱਛਣਾ ਚਾਹੁੰਦੇ ਹੈਗੇ ਆ then ਉਹਦੇ ਲਈ obviously ਮੈਨੂੰ ਤੁਹਾਡੀ ਰੀਡਿੰਗ ਕਰਨੀ ਪਊਗੀ। ਤੁਹਾਡੀ ਰੀਡਿੰਗ ਕਰਕੇ ਹੀ ਫਿਰ ਮੈਂ ਤੁਹਾਨੂੰ ਦੱਸ ਸਕੂੰਗੀ ਕਿ ਤੁਹਾਡੇ ਲਈ ਸਭ ਤੋਂ ਪੋਜ਼ਿਟਿਵ ਸਟੈਪ ਜਾਂ ਸਭ ਤੋਂ ਸਟਰੋਂਗ ਸਟੈਪ ਕਿਹੜਾ ਹੋ ਸਕਦਾ ਹੈਗਾ ਆ। but I will need to do your reading first, so please do bear that in mind. ਬਾਕੀ ਇੰਨੀ ਗੱਲ ਤੁਸੀਂ ਜ਼ਰੂਰ ਯਾਦ ਰੱਖਣੀ ਹੈਗੀ ਹੈ ਕਿ ਜੇ ਤੁਸੀਂ ਆਪਣੇ ਬਾਰੇ 'ਚ ਕੋਈ ਵੀ ਗੱਲ ਪੁੱਛਣਾ ਚਾਹੁੰਦੇ ਹੈਗੇ ਆ, ਆਪਣੇ ਸਵਾਲ, ਆਪਣੇ ਕੁਐਸਚਨ ਪਹਿਲਾਂ ਤੋਂ ਹੀ ਰੈਡੀ ਰੱਖਣਾ, ਤਿਆਰ ਰੱਖਣਾ, ਤਾਂ ਕਿ ਤੁਹਾਡੀ ਪੂਰੀ ਮਦਦ ਕਰ ਸਕਾਂ। ਜਿੰਨੀ ਵੀ ਮੇਰੇ ਕੋਲ ਹੋ ਸਕੇ ਤੁਹਾਡੀ ਹੈਲਪ ਜ਼ਰੂਰ ਕਰੂੰਗੀ। ਐਟ ਦੀ ਐਂਡ ਆਫ ਦ ਡੇ ਮੇਰੀ ਹਮੇਸ਼ਾ ਇਹੀ ਕੋਸ਼ਿਸ਼ ਰਹਿੰਦੀ ਹੈਗੀ ਕਿ ਜ਼ਿਆਦਾ ਤੋਂ ਜ਼ਿਆਦਾ ਲੋਕਾਂ ਦੀ ਹੈਲਪ ਕਰਾਂ। ਐਂਡ ਆਈ ਡੂ ਵਾਂਟ ਟੂ ਹੈਲਪ ਯੂ ਦ ਰਾਈਟ ਵੇ ਐਜ਼ ਵੈਲ, ਬਟ ਆਈ ਕੈਨ ਓਨਲੀ ਹੈਲਪ ਯੂ ਇਫ ਯੂ ਕਮਿਊਨੀਕੇਟ ਵਿਦ ਮੀ। ਸੋ ਕਮਿਊਨੀਕੇਸ਼ਨ ਹੋਣੀ ਬਹੁਤ ਜ਼ਰੂਰੀ ਹੈਗੀ ਆ। ਬਾਕੀ ਯਾਦ ਰੱਖਣਾ ਕਿ ਜਿੱਦਾਂ ਕਿ ਤੁਹਾਡੇ ਨਾਲ ਬ੍ਰੇਕ ਤੋਂ ਪਹਿਲਾਂ ਗੱਲ ਕਰ ਰਹੀ ਸੀਗੀ, ਤਾਂ ਇਟਸ ਅਪ ਟੂ ਯੂ ਟੂ ਰਿਮੂਵ ਦ ਨੈਗੇਟਿਵ ਐਨਰਜੀ ਫਰਮ ਯੋਰ ਲਾਈਫ। ਜੇ ਤੁਸੀਂ ਕਿਸੇ ਵੀ ਚੀਜ਼ ਦੇ ਬਾਰੇ 'ਚ ਅਨਸ਼ੋਰ ਹੈਗੇ ਆ, ਆਸਕ ਐਨ ਐਕਸਪਰਟ। ਐਕਸਪੈਰੀਮੈਂਟ ਨਾ ਕਰੋ ਆਪਣੇ ਆਪ ਦੇ ਨਾਲ, ਬਿਕੋਜ਼ ਸਮਟਾਈਮਸ ਦੈਟ ਕੈਨ ਬੀ ਮੋਰ ਡੈਮੇਜਿੰਗ ਐਂਡ ਹਾਰਮਫੁਲ ਦੈਨ ਐਨੀਥਿੰਗ ਗੁੱਡ। ਸੋ ਐਸ ਚੀਜ਼ ਦਾ ਖਿਆਲ ਰੱਖਣਾ ਜ਼ਰੂਰੀ ਹੈਗਾ। ਡੋਂਟ ਐਕਸਪੈਰੀਮੈਂਟ ਵਿਦ योरसेल्फ। चलो सीधा चलते हैं अपने अगले कॉलर के कॉल। हेलो आरती। हेलो जी, हाँ जी, हाउ आर यू? फाइन थैंक यू। पहचान लिया ना? हाँ जी, हाउ कैन आई हेल्प यू टुडे? I'm good, thank you. Good. Mana, just a quick question. At about 10:26, just a little while ago, I actually, just before that, I went to put the rubbish out. Now I don't know whether it's happened because of that, but I came in and I started watching TV, and in the kitchen there was a white, very light grey white feather. Right. In the kitchen, on the floor. But the kitchen tiles are grey. First I couldn't see it. It was exactly at 10:26, just a little while ago. Okay. Now, little while ago, sorry. I know you've told me not to sort of touch it, but I picked it up and I put it at the front. I just wanted to know, was that okay? But I don't know whether it actually came in with my foot. I did not see it until it was just lying there. Sure. I mean, where did you put it at the front of the house, outside, or is it inside the house? No, I put it straight outside. Okay. I put it outside, so now we've got like flower pots. Yeah. I've just left it there in the flower pot. All right, then that's absolutely but further, fine. not on the step. It's further to the step, like. Okay. On the right-hand side. Hanji, I understand. Oh, theek hai fir. That's not a problem at all. But you know, normally the way that the energies of the universe at the moment, khas karke if our ancestors are wanting to communicate with us, jere aha din hege na, like I would say, even starting from I would say today around 1ish. Okay. Until the next 4 or 5 days is going to be like this. That one of the communication jada strong honi hai. Okay. You know, so I wouldn't be surprised at all. I wouldn't even be surprised like if you have a window open or a patio door open and maybe a bird or a robin, something just flies inside for a little while. Oh, okay. You know, that would be a brilliant sign. Okay. But I'll tell you what, I have seen a lot of white feathers recently. Wow. You know, we've got the big tree at the front. Hanji. Wow, that is really in the last week, should I say.
I'm not surprised at all because the way that the energy is in the home is very pure already, and it's definitely a good sign. I mean, जिन्ने भी थानू दिखणगे, it's just showing that a lot of paths are going to open for you now. Like, you know, almost like it's like every time you see one, just think it's like it's a key to unlock a problem or unlock some sort of a blockage that's there at the moment. And सानू पता ही है कि इस वेले सब तो बड़ी blockages कुछ हैगियां या, and we know what they are, but hopefully they will be unlocked very soon, and they will be resolved very soon. I'm working hard at it. I definitely, I do pray for you. I will pray for all of you. But you know, मैंने यही ਹੁੰਦਾ है कि बस सारा कुछ ठीक हो जाए. You know what? I got a bit worried because I didn't know whether I was. I know you've told me before, and I've learned my lesson. I know you said to me, don't touch him normally. I thought, oh my God, मैं हम क्या करा? You know, then I picked it up slowly and I put it outside in the pot, like past the step outside. Yeah, on that's the right hand side. And I just thought, should I have done that? Should I have not done that? You know, I was a bit unsure. So that's why I picked up the phone. नहीं, अच्छा better to किया. be sure than, you know, sorry, if you know what I mean. No, I understand. But you know, the thing is, because it's inside the house, वो तो सानू हिलाना पैना ही है. Of course, of course. But I'm so glad you took it towards the front, not the back. Okay. It's so much more positive. And I think somebody's probably made me do that. Yeah. To the front, you know who I'm talking about. Yeah, definitely. So You know, if it flies in, if something flies in, like, oh, it's okay, is it? Yeah, it's a very positive sign. It's a very positive sign. I would say to you, कि जितने like as well as like especially within the next week or so, because this in itself, because of the color of the feather, it's really pure. So even within the next week or so, if you notice कि जिदा थोड़े कार दे विच जिदा कोई मक्खी भी आंदी ना, anything that flies that has wings basically. हाँ कोई भी चीज़, and I won't be surprised if you do get like a small bird come in as well. Okay. You know, but if anything that comes in, don't try not to kind of force it out. Okay. If they leave the window or the doors open so it can go out by itself. Okay. You know, all बहुत ज़रूरी है गया. But even if a fly comes in, try not to force it out. Okay. And so just let it kind of go out by itself. Okay. You know, all better होगा. But if you do find anything else in the house, in your home as well, which I won't be surprised if you do, to be honest. Okay. And even if it's like you've not opened the door or anything, and you just think, okay, why is this feather just lying here? Just make sure you place it at the front of the house. Okay. And ये बहुत ज़रूरी है guys. I'm so pleased I took it to the front and not to the back. Yeah, because if you recall, like not so long ago, there was a few there was a remedy that was done at the front of the house. That way the blessings are coming from the front of the house at the moment. So it's really, really important that now we kind of make the most of that opportunity window and turn it into a golden opportunity. And फिर वो सडली ज़्यादा better होगा. But it's really positive. Also, I would say to you, keep a pen and paper next to you, or maybe a pencil and paper on your bedside table, and start making a note of any dreams that you have as well. Any dreams? Yeah, it's really, even if it's a small dream, जिदा तुम ज़्यादा होगा कि ज़्यादा पूरा याद नहीं आ रहा, you just remember a little bit. But sometimes some dreams are very significant. But I do feel like your angels are trying to communicate with you. तो तुम कोई ना कोई message देना चाह रहे हैं. But I would say to you, hopefully for the better. But whatever the message is, पहला सदले वो message लेना ज़रूरी है ना तो. You know, so definitely keep a pencil and paper. And the reason why I'm saying pencil, क्योंकि कई वैसे pen रखते हैं, and a lot of the time, a lot of my the people that come to see me, they say to me, "Aarti ji, the pen stops working." Okay, of course. You know, so it's just really, really important. Yeah, use a pencil, any pencil, but or better hoga, and make a note. Write the dreams down. Yeah, and write them down. Anything significant in the dreams, write it down. And can you believe it? I just picked up the iPad. I was just going to email you about a few things. Oh my gosh, huh? And this goes and happens. Wow. So yeah, I think one of your angels wanted you to speak to me. Yes, of course. They just wanted to make their presence known. Sometimes it's talking, but I don't need to say anything to you. You know. So it's from tonight, from 1 o'clock. The next 4 or 5 days. Yeah. Okay. Yeah, just be super. I would say super careful and just keep an eye out for these things because it's prone to happen. Okay. So if I see anything with wings, not to sort of
panic or not to sort No, of, no. don't sort of, okay, I Yeah. am with you. All right, brilliant. Lovely. And Lovely I'll to look see you forward to anyway. your You take care. email. God bless you. Thank you. Bye. Thank you. Bye. Bye-bye. ਤੇ ਰੱਬ ਕਰੇ ਕਿ ਸਾਰਿਆਂ ਦੀ ਲਾਈਫ 'ਚ ਪੋਜ਼ਿਟਿਵ ਐਨਰਜੀ ਆਵੇ। ਪਰ ਕਈ ਵਾਰੀ ਸਾਡੇ ਨਾਲ ਇੱਦਾਂ ਹੀ ਹੁੰਦਾ ਹੈਗਾ ਕਿ ਜਿਹੜੇ ਸਾਡੇ ਫਰਿਸ਼ਤੇ, ਸਾਡੇ ਐਂਜਲਸ, ਸਾਡੇ ਗਾਈਡਸ, ਉਹ ਸਾਨੂੰ ਕਈ ਵਾਰੀ ਰਸਤਾ ਦਿਖਾਉਣ ਦੀ ਕੋਸ਼ਿਸ਼ ਕਰਦੇ ਹੈਗੇ ਆ, ਪਰ ਅਸੀਂ ਉਹਨਾਂ ਦੀ ਲੈਂਗੁਏਜ ਸਮਝਦੇ ਹੀ ਨਹੀਂ। So because we don't understand what they're saying or what their language is or what the symbolism is, it just goes way overhead and it's another like that, oh, ਘਰ 'ਚ mess ਪੈ ਗਿਆ। But it's not a mess, it's a message. ਉਸ ਮੈਸੇਜ ਨੂੰ ਅੰਡਰਸਟੈਂਡ ਕਰਨਾ ਬਹੁਤ ਜ਼ਰੂਰੀ ਹੈ। ਹੁਣ ਕਿੰਨੀ ਵਾਰੀ ਇੱਦਾਂ ਹੁੰਦਾ ਹੈਗਾ ਕਿ ਅਸੀਂ ਖੁਦ ਉਸ ਮੈਸੇਜ ਨੂੰ ਇੰਟਰਪ੍ਰੀਟ ਨਹੀਂ ਕਰ ਪਾਉਂਦੇ ਹੈਗੇ, ਬਿਕੋਜ਼ ਵੀ ਕੈਨ ਇੰਟਰਪ੍ਰੀਟ ਦੈਟ ਮੈਸੇਜ। ਸਾਨੂੰ ਲੱਗਦਾ ਕਿ ਕੋਈ ਮੈਸੇਜ ਆਇਆ ਹੀ ਨਹੀਂ, ਪਰ ਦ ਥਿੰਗ ਇਜ਼ ਦੈਟ ਮੈਸੇਜ ਇਜ਼ ਦੇਅਰ। ਸੋ ਜੇ ਤੁਸੀਂ ਕਦੇ ਵੀ ਇੱਦਾਂ ਦੀ ਸਿਚੁਏਸ਼ਨ 'ਚ ਵੀ ਤੁਸੀਂ ਹੋ, ਆਸਕ ਐਨ ਐਕਸਪਰਟ, ਜਸਟ ਡਰੌਪ ਮੀ ਐਨ ਈਮੇਲ, ਆਈ'll see what I can do for you. ਜਿਹਨੇ ਸਾਡੇ 'ਚ ਕੋਈ ਵੀ ਹੋਵੇ, just drop me an email, say Aarti, look, this is what happened, I had this dream or this significance and I just need help with XYZ and I'll do my best to help you. ਜਿੰਨੀ ਵੀ ਮੇਰੇ ਕੋਲ ਹੋ ਸਕੇ ਤੁਹਾਡੀ ਮਦਦ ਜ਼ਰੂਰ ਕਰੂੰਗੀ, because it's important to recognize these messages. ਤੇ ਸਾਡੇ ਫਰਿਸ਼ਤੇ ਹੁੰਦੇ ਸਾਡੇ ਆਸ-ਪਾਸ, ਸਾਡੇ ਐਂਜਲਸ, ਸਾਡੇ ਗਾਰਡੀਅਨਸ, ਸਾਡੇ ਗਾਈਡਸ, ਇਹ ਡੈਫੀਨਿਟਲੀ ਸਾਡੀ ਮਦਦ ਕਰਦੇ ਹੈਗੇ ਆ। So many times I've experienced people's angels around them, I've experienced people's guardians around them, so many times. ਇੱਕ ਵਾਰੀ ਨਹੀਂ ਹੋਇਆ, ਬਹੁਤ ਵਾਰੀ ਹੋਇਆ ਆ। So many times when I'm doing readings for people, I sense their guardians, their angels, their saviors, I would say, around them. And I can sense their energy so strongly. It wasn't so long ago, I done a reading for a young gentleman on a live TV show, ਤੇ ਮੈਨੂੰ ਉਹਨਾਂ ਦੀ ਮਦਰ ਦੀ ਐਨਰਜੀ ਇੰਨੀ ਸਟਰੋਂਗ ਮਹਿਸੂਸ ਹੋ ਰਹੀ ਸੀਗੀ, it was almost like as if she's just here with me. So sometimes these things do happen, but ਮੈਂ ਇੰਨੀ ਚੀਜ਼ ਤੁਹਾਨੂੰ ਜ਼ਰੂਰ ਕਹਿਣਾ ਚਾਹੂੰਗੀ, it's nothing to be kind of afraid of or shocked about. It's a natural part of life. This is what happens in nature. Our soul doesn't just disappear once our body goes. Our soul carries on living. So ਇਸ ਚੀਜ਼ ਨੂੰ ਅੰਡਰਸਟੈਂਡ ਕਰਨਾ ਬਹੁਤ ਜ਼ਰੂਰੀ ਹੈਗਾ ਆ। There are pure energies and entities in the world as well. ਜਦੋਂ ਕਿ ਸ਼ੋਅ ਦੇ ਸਟਾਰਟ 'ਤੇ ਨਹੀਂ ਮੈਂ ਤੁਹਾਨੂੰ ਕਹਿ ਰਹੀ ਸੀਗੀ, ਕੋਈ ਪੋਜ਼ੀਟਿਵ ਐਨਰਜੀ ਵੀ ਹੁੰਦੀ ਆ, ਐਂਟੀਟੀ ਵੀ ਹੁੰਦੀ ਆ, ਅਤੇ ਕਈ ਵਾਰੀ ਨੈਗੇਟਿਵ ਐਨਰਜੀਜ਼ ਜਾਂ ਐਂਟੀਟੀਜ਼ ਵੀ ਹੁੰਦੀਆਂ ਹੈਗੀਆਂ ਆ। ਸੋ ਜਿਹੜੇ ਪੋਜ਼ੀਟਿਵ ਐਨਰਜੀਜ਼ ਆ, these are our angels, our guardians, our guides, and they help us. They actually show us the way. ਜੇ ਅਸੀਂ ਉਹਨਾਂ ਦੀ ਲੈਂਗੁਏਜ ਸਿੱਖ ਜਾਈਏ, life would be amazing. You'll never have to ask me any questions ever again. Honestly, enna simple thode le ho jaga, because once you start listening to the universe and you realize the universe responds to your calls and you can understand those responses, life will become one amazing miracle. It thode nal vi ho sakda hai ga ya कि once you put out something to the universe, you can hear the response. Thanu wo response thanu sunai dindi a, thanu mehsoos hundi a. ਪਰ ਜਿੱਦਾਂ ਕਿ ਅਸੀਂ ਬੋਲਦੇ ਹਾਂ, the universe doesn't speak like this. ਇੱਦਾਂ ਨਹੀਂ ਕਿ ਪੰਜਾਬੀ 'ਚ ਬੋਲੇ, ਹਿੰਦੀ 'ਚ ਬੋਲੋ, ਇੰਗਲਿਸ਼ ਬੋਲੋ, it's not like that. ਉਹਦੀ ਲੈਂਗੁਏਜ ਹੀ ਡਿਫਰੈਂਟ ਆ। So try to understand this language of the universe and try to understand the messages. If I can sum it up in one word, I would say maybe the language of the universe is love. So you have to feel. It's more about feeling the essence of the energy than anything else. बहुत important as चीज़ understand करना. And remember, if you don't understand anything, and if you're a bit confused about anything, if you want more answers, definitely get in touch with me. जिन्नी भी मेरे को हो सके थोड़ी help, थोड़ी मदद जरूर करूँगी. किन्नी वारी मेरे को लोग आते हैं हेल्प के लिए, मदद के लिए, and all they want to do is they just want to make sure they want to connect with their spirit guide, or they want to connect with their spirit animal. So ਇੱਦਾਂ ਦੇ ਕਾਫੀ ਤੁਸੀਂ ਸਟੈਪਸ ਲੈ ਸਕਦੇ ਆ ਕਿ ਜਿਹਦੇ ਨਾਲ ਤੁਸੀਂ ਆਪਣੇ ਸਪਿਰਿਟ ਐਨੀਮਲ ਜਾਂ ਸਪਿਰਿਟ ਗਾਈਡ ਦੇ ਨਾਲ ਤੁਸੀਂ ਕਨੈਕਟ ਹੋ ਸਕਦੇ ਹੈਗੇ ਆ। And so many of these things are done through shamanism. But it's amazing the way that it works. ਜਿੱਦਾਂ ਲੋਕਾਂ ਦੀ ਜ਼ਿੰਦਗੀ ਦੇ ਵਿੱਚ ਉਹਨਾਂ ਨੂੰ ਐਕਸਪੀਰੀਅੰਸ ਹੁੰਦੇ ਹੈਗੇ ਆ, the way that their life changes or that they feel the changes in the energy field, it's amazing. And I'm so happy to be a part of that experience, ਕਿ ਜਦੋਂ ਉਹਨਾਂ ਦੀ ਜ਼ਿੰਦਗੀ 'ਚੋਂ ਬਦਲਾਵ, ਉਹ ਚੇਂਜਸ ਆਉਂਦੇ ਆ।
to open up their energies like that, it's really something. To know who your power guide is, what your power symbol is, it's a big thing. बहुत बड़ा step ਆ। पर एक बारी ਤੁਹਾਨੂੰ ਇਹ ਚੀਜ਼ਾਂ ਪਤਾ ਲੱਗ ਗਈਆਂ ਤੇ ਤੁਸੀਂ ਆਪਣੀ ਸਪਿਰਿਚੁਅਲ ਜਰਨੀ ਦੇ ਵਿੱਚ ਤੁਸੀਂ ਬਹੁਤ ਜਲਦੀ ਅੱਗੇ ਵੱਧ ਸਕਦੇ ਹੈਗੇ ਆ, ਬਹੁਤ ਜਲਦੀ ਤੁਸੀਂ ਉਹ 'ਚ ਐਡਵਾਂਸ ਹੋ ਸਕਦੇ ਹੈਗੇ ਆ ਤੇ ਤੁਸੀਂ ਉਹਨੂੰ ਜਿੰਨਾ ਸਕਸੈਸਫੁਲ ਬਣਾਉਣਾ ਚਾਹੁੰਦੇ ਆ ਓਨਾ ਸਕਸੈਸਫੁਲ ਬਣਾ ਸਕਦੇ ਹੈਗੇ ਆ। ਪਰ ਇਹਦੇ ਲਈ ਬਹੁਤ ਜ਼ਰੂਰੀ ਹੈ ਕਿ ਤੁਸੀਂ ਆਪਣੀ ਸਪਿਰਿਚੁਅਲਿਟੀ ਨੂੰ ਥੋੜ੍ਹਾ ਜਿਹਾ ਨਰਿਸ਼ ਕਰੋ, ਬਿਕੋਜ਼ at the moment your spirituality is very weak. ਜੇ ਤੁਹਾਡੀ ਸਪਿਰਿਚੁਅਲਿਟੀ ਸਟਰੋਂਗ ਹੋਵੇ ਐਂਡ ਯੂ ਨਰਿਸ਼ ਯੂਰ ਸਪਿਰਿਚੁਅਲਿਟੀ, ਫਿਰ ਤੁਸੀਂ ਬਹੁਤ ਕੁਝ ਸਿੱਖ ਸਕਦੇ ਹੈਗੇ। ਯੂ ਕੈਨ ਗੇਨ ਸੋ ਮਚ and it's amazing, and all this knowledge is for free. It's just there in the universe. It's just ready for the taking. But problem ਇਹ ਹੈਗੀ ਹੈ because ਤੁਸੀਂ ਉਸ ਲੈਂਗੁਏਜ ਨੂੰ ਅੰਡਰਸਟੈਂਡ ਨਹੀਂ ਕਰਦੇ ਹੈਗੇ ਜਾਂ ਤੁਸੀਂ ਉਹ ਕਨੈਕਸ਼ਨ ਉਸ ਲੈਵਲ 'ਤੇ ਤੁਹਾਡੀ ਐਨਰਜੀ ਲੈਵਲ ਨਹੀਂ ਹੈਗੀ। You don't resonate at the same frequency, but you need to resonate at the same frequency. You need to make your energy higher, make your energy stronger, ਕਿ ਜਿਹਦੇ ਨਾਲ ਤੁਸੀਂ ਉਸ ਪੋਜ਼ਿਟਿਵ ਐਨਰਜੀ ਦੇ ਨਾਲ ਤੁਸੀਂ ਕਨੈਕਟ ਹੋ ਸਕੋ ਤੇ ਆਪਣੀ ਲਾਈਫ ਨੂੰ ਪੋਜ਼ਿਟਿਵ ਬਣਾ ਸਕੋ। ਹੁਣ ਜਦੋਂ ਮੈਂ ਐਨਰਜੀ ਦੀ ਗੱਲ ਕਰਦੀ ਹੈਗੀ ਹਾਂ, ਜਦੋਂ ਮੈਂ ਫਰੀਕੁਐਂਸੀ ਦੀ ਗੱਲ ਕਰਦੀ ਹੈਗੀ ਹਾਂ, ਉਸ ਐਨਰਜੀ ਦੀ ਗੱਲ ਕਰਦੀ ਹਾਂ, ਤੇ ਉਹਦੇ ਵਿੱਚ ਹੀ ਜਦੋਂ ਪੋਜ਼ਿਟਿਵ ਜਾਂ ਨੈਗੇਟਿਵ ਹੁੰਦੀ ਆ। ਹੁਣ ਜਿਹੜੇ ਫੋਰ ਐਗਜ਼ਾਮਪਲ ਕੋਈ ਘਰ ਹੋਊਗਾ ਕਿ ਜਿਨ੍ਹਾਂ ਦੇ ਘਰ ਦੇ ਵਿੱਚ ਇੰਟਰਨੈਟ ਅੱਜ ਕੱਲ੍ਹ ਨਾਲ ਲੱਗਿਆ ਹੋਵੇ, ਕੋਈ ਘਰ ਆਊਗਾ, ਨਹੀਂ ਤਾਂ ਸਾਰਿਆਂ ਦੇ ਹੁੰਦਾ ਹੀ ਆ ਇੰਟਰਨੈਟ। ਜੇ ਤੁਹਾਡੇ ਘਰ ਇੰਟਰਨੈਟ ਲੱਗਿਆ ਹੋਊਗਾ, ਤੁਹਾਡੇ ਘਰ ਦੇ ਵਿੱਚ ਕੋਈ ਇੱਦਾਂ ਦਾ ਕੋਈ ਬਾਕਸ ਹੋਊਗਾ ਜਾਂ ਕੋਈ ਇੱਦਾਂ ਦਾ ਕੋਈ ਸਿਸਟਮ ਹੋਊਗਾ ਕਿ ਜਿਹਦੇ ਥਰੂ ਵਾਈਫਾਈ ਸਿਗਨਲ ਜਾਂਦਾ ਆ। ਇਹਦਾ ਮਤਲਬ ਇਹ ਹੈ ਕਿ ਬਿਨਾਂ ਤਾਰ ਜੁੜੇ ਤੁਹਾਡੇ ਲੈਪਟਾਪ ਜਾਂ ਤੁਹਾਡੇ ਫੋਨ ਦੇ ਉੱਤੇ ਉਹ ਸਿਗਨਲ ਆਉਂਦਾ ਆ। ਹੁਣ ਜਿਹੜਾ ਉਹ ਸਿਗਨਲ ਆਉਂਦਾ ਹੈਗਾ, ਜਿਹੜੀ ਉਹਦੀ ਫਰੀਕੁਐਂਸੀ ਹੁੰਦੀ ਹੈਗੀ ਆ, ਜਿਹੜਾ ਉਹਦਾ ਐਨਰਜੀ ਲੈਵਲ ਹੁੰਦਾ ਹੈਗਾ ਆ, ਇਟਸ ਵੈਰੀ ਨੈਗੇਟਿਵ। ਕਾਫੀ ਜ਼ਿਆਦਾ ਇੱਦਾਂ ਦੀਆਂ ਸਟੱਡੀਜ਼ ਵੀ ਕੀਤੀਆਂ ਗਈਆਂ ਹੈਗੀਆਂ ਆ ਕਿ ਜਿਹਨੂੰ ਮੇਨ ਸਟਰੀਮ ਦੇ ਵਿੱਚ ਉਸ ਵੇਲੇ ਜਦੋਂ ਕਾਫੀ ਜਿਹੜੇ ਮੇਨ ਸਟਰੀਮ ਸਾਇੰਟਿਸਟ ਹੈਗੇ ਆ, ਵਿਗਿਆਨਿਕ ਆ, ਉਹਨੂੰ ਵੈਰੀਫਾਈ ਨਹੀਂ ਕਰਨਾ ਚਾਹੁੰਦੇ ਕਿਉਂਕਿ ਸ਼ਾਇਦ ਉਹਨਾਂ ਨੂੰ ਇਹ ਡਰ ਹੈਗਾ ਆ ਕਿਉਂਕਿ ਐਡਾ ਵੱਡਾ ਬਿਜ਼ਨਸ ਹੈਗਾ ਆ, ਇੰਨੇ ਜ਼ਿਆਦਾ ਬਿਜ਼ਨਸਿਸ ਆ, ਉਹਨਾਂ ਦੇ ਉੱਤੇ ਸ਼ਾਇਦ ਬੁਰਾ ਜਿਹਾ ਅਸਰ ਹੋਊਗਾ। ਪਰ ਕੁਛ ਰਿਸਰਚਰਸ ਦਾ ਇਹ ਮੰਨਣਾ ਹੈਗਾ ਆ ਕਿ ਇਹਨਾਂ ਦੀ ਜਿਹੜੇ ਸਿਗਨਲਸ ਹੁੰਦੇ ਆ, ਇਹਨਾਂ ਦੀ ਫਰੀਕੁਐਂਸੀ ਇੰਨੀ ਡੈਮੇਜਿੰਗ ਹੁੰਦੀ ਆ ਕਿ ਉਹਦੀ ਵਜ੍ਹਾ ਨਾਲ ਕਈ ਵਾਰੀ ਇਨਸਾਨ ਡਿਪਰੈਸ਼ਨ ਵਿੱਚ ਚਲੇ ਜਾਂਦੇ ਆ, ਅਪਸੈਟ ਫੀਲ ਕਰਦੇ ਆ, ਉਹਨਾਂ ਦੀ ਸੈਲਫ ਇਸਟੀਮ ਲੋ ਹੋ ਜਾਂਦੀ ਹੈਗੀ ਆ। ਅਤੇ ਕੁਛ ਰਿਸਰਚਰਸ ਦਾ ਇਹ ਵੀ ਮੰਨਣਾ ਹੈਗਾ ਆ ਕਿ ਕਈ ਵਾਰੀ ਇਹਦੇ ਵਿੱਚ ਨਾਲ ਨੈਗੇਟਿਵ ਐਨਰਜੀ ਸਾਡੇ ਆਸ ਪਾਸ ਸਾਨੂੰ ਜ਼ਿਆਦਾ ਮਹਿਸੂਸ ਹੁੰਦੀ ਹੈਗੀ ਆ। ਹੁਣ ਜਦੋਂ even when me and my team go for paranormal investigations, ਜੇ ਅਸੀਂ ਕਿਸੇ ਦੇ ਘਰ ਜਾਈਏ paranormal investigation ਦੇ ਲਈ, even we have tools to measure these. It's called like an EMF reader. ਉਹਦੇ ਨਾਲ ਅਸੀਂ ਵੀ ਇਲੈਕਟ੍ਰੋਮੈਗਨੈਟਿਕ ਫੀਲਡ ਅਸੀਂ ਰੀਡ ਕਰਦੇ ਹਾਂ, ਅਸੀਂ ਉਹਦੀ ਐਨਰਜੀ ਚੈੱਕ ਕਰਦੇ ਹੈਗੇ ਹਾਂ। ਸੋ ਉਹਦੇ ਨਾਲ ਜਦੋਂ ਅਸੀਂ ਚੈੱਕ ਕਰਦੇ ਹੈਗੇ ਹਾਂ ਐਂਡ ਅਸੀਂ ਨੋਰਮਲੀ ਅਸੀਂ ਜਦੋਂ ਦੇਖਦੇ ਹੈਗੇ ਹਾਂ ਕਿ ਹਾਂ ਦਿਸ ਆਫ ਐਨ ਐਨਰਜੀ ਅਰਾਊਂਡ, the first thing we do to like debunk it or find out what's going on, ਅਸੀਂ ਪਹਿਲਾਂ ਚੈੱਕ ਕਰਦੇ ਕਿ ਇਹਨਾਂ ਦਾ ਵਾਈਫਾਈ ਦਾ ਮੀਟਰ ਕਿੱਥੇ ਲੱਗਿਆ ਹੋਇਆ ਆ, ਇਹਨਾਂ ਦੇ ਸਿਗਨਲ ਕਿੱਥੋਂ ਆ ਰਹੇ ਹੈਗੇ ਆ, ਬਿਕੋਜ਼ ਉਹਦੇ ਨਾਲ ਵੀ ਬਹੁਤ ਫਰਕ ਪੈਂਦਾ ਹੈਗਾ ਆ। ਸੋ ਇੱਦਾਂ ਦੀਆਂ ਸਿੰਪਲ ਚੀਜ਼ਾਂ ਤੁਸੀਂ ਆਪਣੇ ਘਰ 'ਚ ਹੀ ਕਰ ਸਕਦੇ ਹੈਗੇ ਆ ਕਿ ਜਿਹਦੇ ਨਾਲ ਤੁਸੀਂ ਆਪਣੀ ਸਪਿਰਿਚੁਅਲਿਟੀ ਨੂੰ ਸਟਰੋਂਗ ਬਣਾ ਸਕਦੇ ਹੈਗੇ ਆ। ਫੋਰ ਐਗਜ਼ਾਮਪਲ ਜਿੱਦਾਂ ਹੁਣ ਰਾਤ ਵੇਲੇ ਤਾਂ ਕਿਸੇ ਨੇ ਇੰਟਰਨੈਟ ਯੂਜ਼ ਕਰਨਾ ਨਹੀਂ ਹੈਗਾ, ਦੈਨ ਸਵਿਚ ਇਟ ਆਫ, ਯੂ ਡੋਂਟ ਨੀਡ ਇਟ, ਸਵਿਚ ਇਟ ਆਫ। ਜਿਸ ਟਾਈਮ 'ਤੇ ਦਿਨ ਵੇਲੇ ਵੀ ਘਰ ਕੋਈ ਇੰਟਰਨੈਟ ਨਹੀਂ ਯੂਜ਼ ਕਰ ਰਿਹਾ ਹੈਗਾ, ਜੇ ਤੁਸੀਂ ਨੋਰਮਲ TV ਦੇਖ ਰਹੇ ਆ, ਜਿੱਦਾਂ ਹੁਣ ਤੁਸੀਂ TV ਜਿੱਦਾਂ ਜੇ ਤੁਸੀਂ YouTube ਦੇ ਰਾਹੀਂ ਨਹੀਂ ਦੇਖ ਰਹੇ, ਤੁਸੀਂ ਆਪਣੇ TV ਸੈੱਟ ਦੇ ਥਰੂ ਦੇਖ ਰਹੇ ਹੈਗੇ ਆ, ਇੰਟਰਨੈਟ ਦੀ ਲੋੜ ਨਹੀਂ ਹੈਗੀ, ਸਵਿਚ ਆਫ, ਸਵਿਚ ਆਫ ਦ ਰੂਟਰ, ਯੂ ਡੋਂਟ ਨੀਡ ਇਟ। ਬਹੁਤ ਇੰਪੋਰਟੈਂਟ ਹੈ ਕਿ ਉਹਦੇ ਨਾਲ ਕਿ ਤੁਸੀਂ ਆਪਣੀ ਐਨਰਜੀ ਨੂੰ ਪਿਓਰ ਜਾਂ ਪੋਜ਼ੀਟਿਵ ਬਣਾ ਸਕਦੇ ਹੈਗੇ ਆ। ਜੇ ਤੁਸੀਂ ਆਪਣਾ ਫੂਡ ਰੀਹੀਟ ਕਰਦੇ ਆ ਜਾਂ ਆਪਣਾ ਖਾਣਾ ਗਰਮ ਕਰਦੇ ਹੈਗੇ ਆ, you know traditionally you would reheat it on the stove, on the cooker, on the gas, ਪਰ ਕਾਫੀ ਲੋਕੀ ਸੋਚਦੇ ਕਿ ਜ਼ਿਆਦਾ ਕਨਵੀਨੀਅੰਟ ਹੋਊਗਾ ਜਾਂ ਜ਼ਿਆਦਾ ਈਜ਼ੀ ਹੋਊਗਾ ਕਿ ਤੁਸੀਂ ਇਹਨੂੰ ਮਾਈਕ੍ਰੋਵੇਵ ਦੇ ਵਿੱਚ ਹੀਟ ਅਪ ਕਰੋ। But once again, that's dead energy. That dense energy, that dead energy is going to kill all the nutrients in your food. ਤੇ ਇਹਦੇ ਬਾਰੇ 'ਚ ਵੀ ਰਿਸਰਚ ਹੋ ਚੁੱਕੀ ਆ। This research is already out there. You know, I would say to you, try to kind of explore this research a little bit more. ਜੇ ਤੁਹਾਨੂੰ ਨਹੀਂ ਪਤਾ ਲੱਗਦਾ ਹੈਗਾ ਜਾਂ ਨਹੀਂ ਪਤਾ ਕਿ like where to get this information from, then there are so many ways. I mean, ਤੁਸੀਂ ਸਾਡੀ Facebook ਦੀ page ਨੂੰ ਵੀ like ਕਰ ਸਕਦੇ ਆ, go on the Kismet Karma page, like us there. We've got a group as well, KK Planet K. Go there, check out the information. It's all there.
You know, our group members always posting up things over there. So it's बहुत important है that you have that right information, you've got the resources and you understand how this energy is damaging you. ਕਿਹੜੀ ਚੀਜ਼ ਸਾਡੇ ਲਈ ਪੋਜ਼ਿਟਿਵ ਆ ਤੁਸੀਂ ਇਹ ਦੇਖੋ, ਜਿਹੜੀ ਚੀਜ਼ ਸਾਡੇ ਲਈ ਨੈਗੇਟਿਵ ਆ ਉਹ ਨੋਟਿਸ ਕਰੋ ਐਂਡ ਸਟੇ ਅਵੇ ਫਰਮ ਦ ਨੈਗੇਟਿਵ। ਕਿੰਨੀਆਂ ਇੱਦਾਂ ਦੀਆਂ ਚੀਜ਼ਾਂ ਸਾਨੂੰ ਸ਼ੌਪਸ ਤੋਂ ਮਿਲਦੀਆਂ ਹੈਗੀਆਂ ਕਿ ਜਿਹਦੇ ਵਿੱਚ ਇੱਦਾਂ ਦੇ ਕੈਮੀਕਲ ਹੁੰਦੇ ਆ, ਕੁਛ ਇੱਦਾਂ ਦੀਆਂ ਚੋਕਲੇਟਾਂ, ਕੁਛ ਇੱਦਾਂ ਦੀ ਸਵੀਟਸ, because I know Easter is just around the corner as well, so many certain sweets ਉਹਦੇ ਵਿੱਚ ਉਹ E numbers ਆ ਜਾਂ ਉਹ chemicals ਹੈਗੇ ਆ, ਉਹ ਕਲਰਿੰਗ ਹੁੰਦੀ ਹੈਗੀ ਆ ਕਿ ਜਿਹਦੇ ਨਾਲ ਪਤਾ ਲੱਗਦਾ ਕਿ ਇਹ ਚੀਜ਼ ਦੇ ਨਾਲ ਜਿੱਦਾਂ ਬਹੁਤ ਪ੍ਰੋਬਲਮਾਂ ਆਉਂਦੀਆਂ ਹੈਗੀਆਂ ਆ, ਕੁਛ ਇੱਦਾਂ ਦੀਆਂ ਬਿਮਾਰੀਆਂ ਲੱਗ ਜਾਂਦੀਆਂ ਕਿ ਜਿਨ੍ਹਾਂ ਦਾ ਕੋਈ ਇਲਾਜ ਹੀ ਨਹੀਂ ਹੈਗਾ ਇਸ ਵੇਲੇ। ਸੋ ਉਸ ਚੀਜ਼ ਤੋਂ ਬਚਣਾ ਬਹੁਤ ਜ਼ਰੂਰੀ ਹੈਗਾ ਆ। ਅਸੀਂ ਆਪਣੀ ਲਾਈਫ ਦੇ ਵਿੱਚ ਅਸੀਂ ਆਪਣੇ ਆਸ-ਪਾਸ ਕਿਸ ਤਰ੍ਹਾਂ ਦੀ ਐਨਰਜੀ ਰੱਖਦੇ ਹਾਂ ਉਹ ਸਾਡੀ ਰਿਸਪੌਂਸਿਬਿਲਿਟੀ ਆ। ਅਸੀਂ ਆਪਣੀ ਬਾਡੀ 'ਚ ਕਿਸ ਤਰ੍ਹਾਂ ਦੀ ਐਨਰਜੀ ਆਉਣ ਦਿੰਦੇ ਹਾਂ ਉਹ ਵੀ ਸਾਡੀ ਰਿਸਪੌਂਸਿਬਿਲਿਟੀ ਆ। So they don't just say you are what you eat for fun. This is actually, there is some reality to this. ਕਿਉਂਕਿ ਤੁਸੀਂ ਜੋ ਵੀ ਕੁਝ ਖਾਂਦੇ ਆ, that's what becomes the blood in your veins, that's what becomes your bones, that's what becomes the cells in your body, your tissue, your muscle, that is it, that's what becomes your energy. So ਜੋ ਵੀ ਕੁਝ ਤੁਸੀਂ ਖਾਂਦੇ ਆ ਜਾਂ ਪੀਂਦੇ ਹੈਗੇ ਆ, ਸੋਚ ਸਮਝ ਕੇ ਲਓ, because that energy is going to affect you. ਤੇ ਜੇ ਤੁਸੀਂ ਸੋਚਦੇ ਹੈ ਕਿ ਤੁਸੀਂ ਇੱਕ ਦਿਨ ਨੂੰ ਕੋਈ ਚੀਜ਼ ਨਹੀਂ ਖਾਓਗੇ ਤੇ ਉਹਦੇ ਨਾਲ ਉਹਦੇ ਕੋਈ ਬੁਰਾ ਅਸਰ ਨਹੀਂ ਹੋਊਗਾ, it's still in your body. Who are you kidding? You know, to be very, very kind of careful about the steps that you take. ਕਿਉਂਕਿ ਆਪਣੀ ਲਾਈਫ ਨੂੰ ਆਪਾਂ ਨੇ ਨੈਗੇਟਿਵ ਨਹੀਂ ਬਣਾਉਣਾ, ਪੋਜ਼ਿਟਿਵ ਬਣਾਉਣਾ ਆ। ਆਪਣੀ ਐਨਰਜੀ ਨੂੰ ਪੋਜ਼ਿਟਿਵ ਰੱਖੋ, ਬਿਲਕੁਲ ਉਸੇ ਤਰ੍ਹਾਂ ਜਿੱਦਾਂ ਕਿ ਤੁਸੀਂ ਜੋ ਚੀਜ਼ ਖਾਂਦੇ ਆ ਜਾਂ ਪੀਂਦੇ ਆ ਇਹਦਾ ਤੁਸੀਂ ਧਿਆਨ ਰੱਖਣਾ ਹੈਗਾ, ਖਿਆਲ ਰੱਖਣਾ ਹੈਗਾ ਆ। ਈਵਨ ਦ ਪੀਪਲ ਦੈਟ ਆਰ ਅਰਾਊਂਡ ਯੂ, ਤੁਹਾਡੇ ਫਰੈਂਡਸ, ਤੁਹਾਡੇ ਕੋਲੀਗਸ, ਤੁਹਾਡੇ ਰਿਸ਼ਤੇਦਾਰ ਜਿਹੜੇ ਤੁਹਾਡੇ ਲਈ ਪੋਜ਼ਿਟਿਵ ਆ, ਤੁਹਾਡੇ ਲਈ ਅੱਛੇ ਆ, ਤੁਸੀਂ ਉਹਨਾਂ ਨਾਲ ਜ਼ਿਆਦਾ ਟਾਈਮ ਸਪੈਂਡ ਕਰੋ। ਜਿਹੜੇ ਸਾਡਾ ਭਲਾ ਨਹੀਂ ਚਾਹੁੰਦੇ ਹੈਗੇ, ਸਾਡਾ ਚੰਗਾ ਨਹੀਂ ਚਾਹੁੰਦੇ ਹੈਗੇ, ਵਾਈ ਆਰ ਯੂ ਲੈਟਿੰਗ them drain your energy? It's not good. ਜਿਹੜੇ ਲੋਕ ਸਾਡਾ ਬੁਰਾ ਸੋਚਦੇ ਆ ਜਾਂ ਜਿਹੜੇ ਲੋਕ ਸਾਡਾ ਬੁਰਾ ਚਾਹੁੰਦੇ ਹੈਗੇ ਆ, ਅਸੀਂ ਉਹਨਾਂ ਨੂੰ ਸਾਡੀ ਐਨਰਜੀ ਨਹੀਂ ਡਰੇਨ ਕਰਨ ਦੇਣੀ ਹੈਗੀ। ਜਿੱਥੇ ਤੱਕ ਹੋ ਸਕੇ ਆਪਾਂ ਨੇ ਆਪਣੀ ਲਾਈਫ ਨੂੰ ਪੋਜ਼ਿਟਿਵ ਬਣਾਉਣਾ ਹੈ, ਆਪਾਂ ਨੇ ਆਪਣੀ ਜ਼ਿੰਦਗੀ ਨੂੰ ਸਟਰੋਂਗ ਬਣਾਉਣਾ ਹੈਗਾ ਆ। ਜੇ ਅਸੀਂ ਆਪਣੀ ਲਾਈਫ ਨੂੰ, ਆਪਣੀ ਜ਼ਿੰਦਗੀ ਨੂੰ ਪੋਜ਼ਿਟਿਵ ਬਣਾਉਣਾ ਚਾਹੁੰਦੇ ਹੈਗੇ ਆ, ਉਹਦੇ ਲਈ ਸਾਨੂੰ ਆਪਣੇ ਵੱਲੋਂ ਸਹੀ ਮਿਹਨਤ ਕਰਨੀ ਪਊਗੀ, ਸਹੀ ਕੋਸ਼ਿਸ਼ ਕਰਨੀ ਪਊਗੀ, ਫਿਰ ਹੀ ਕਿਤੇ ਕਿ ਗੱਲ ਬਣ ਸਕਦੀ ਆ। ਪਰ ਜੇ ਅਸੀਂ ਆਪਣੇ ਵੱਲੋਂ ਸਹੀ ਮਿਹਨਤ ਨਹੀਂ ਕਰਦੇ ਹੈਗੇ, ਅਸੀਂ ਕੋਸ਼ਿਸ਼ ਨਹੀਂ ਕਰਦੇ ਹੈਗੇ, ਫਿਰ ਸਾਡੀ ਲਾਈਫ ਦੇ ਵਿੱਚ ਉਹ ਰਾਈਟ ਐਨਰਜੀ ਕਦੇ ਵੀ ਨਹੀਂ ਆ ਸਕਦੀ ਹੈਗੀ ਜਿਹੜੀ ਆਉਣੀ ਚਾਹੀਦੀ ਆ। At the end of the day, remember, it's your life, your energy, and it's up to you to make it positive. ਜੇ ਤੁਹਾਨੂੰ ਇੱਦਾਂ ਲੱਗਦਾ ਹੈਗਾ ਕਿ ਤੁਹਾਡੇ ਆਸ-ਪਾਸ ਕੋਈ ਬੰਦਿਸ਼ ਹੈਗੀ ਹੈ ਜਾਂ ਕੋਈ ਰੁਕਾਵਟ ਹੈਗੀ ਆ ਜਾਂ ਕੋਈ ਇਹੋ ਜਿਹਾ ਰੀਜ਼ਨ ਹੈਗਾ ਆ ਕਿ ਜਿਹਦੀ ਵਜ੍ਹਾ ਨਾਲ ਤੁਹਾਡੀ ਲਾਈਫ ਇੰਨੀ ਸਟਰੋਂਗਲੀ ਅੱਗੇ ਨਹੀਂ ਵੱਧ ਰਹੀ ਹੈਗੀ, ਅੱਗੇ ਨਹੀਂ ਜਾ ਰਹੀ ਹੈਗੀ ਜਿੱਦਾਂ ਜਾਣੀ ਚਾਹੀਦੀ ਆ, then get in touch with an expert. ਜੇ ਤੁਹਾਨੂੰ ਲੱਗਦਾ ਕਿ ਡਾਕਟਰ ਆਰਤੀ ਸਾਡੀ ਮਦਦ ਕਰ ਸਕਦੀ ਹੈ, ਹੈਲਪ ਕਰ ਸਕਦੀ ਹੈ, ਕਿ then get in touch with me and I'll do my best to help you. ਜੇ ਤੁਸੀਂ ਮੇਰੇ ਨਾਲ ਲਾਈਵ ਟੀਵੀ ਸ਼ੋ ਤੇ ਗੱਲ ਕਰਨਾ ਚਾਹੁੰਦੇ ਹੈਗੇ, ਜਿਹੜਾ ਨੰਬਰ ਸਕਰੀਨ ਦੇ ਥੱਲੇ ਲਿਖਿਆ ਆ ਰਿਹਾ ਹੈਗਾ ਆ, ਐਸੇ ਨੰਬਰ ਦੇ ਜ਼ਰੀਏ ਮੈਨੂੰ ਕੰਟੈਕਟ ਕਰ ਸਕਦੇ ਆ। ਜੇ ਕਿਸੇ ਵੀ ਰੀਜ਼ਨ ਦੇ ਲਈ ਤੁਸੀਂ ਮੇਰੇ ਨਾਲ ਆਫ 에ਅਰ ਗੱਲ ਕਰਨਾ ਚਾਹੁੰਦੇ ਆ ਜਾਂ ਮੈਨੂੰ ਪਰਸਨਲੀ ਆ ਕੇ ਮਿਲਣਾ ਚਾਹੁੰਦੇ ਆ, ਉਹਦੇ ਲਈ ਪ੍ਰੀ ਬੁਕਿੰਗ ਨੰਬਰ ਦੇ ਉੱਤੇ ਤੁਸੀਂ ਸਵੇਰ ਨੂੰ 7 ਵਜੇ ਤੋਂ ਲੈ ਕੇ ਰਾਤ ਨੂੰ 10 ਵਜੇ ਦੇ ਵਿੱਚ 7 ਦਿਨ ਫੋਨ ਕਰ ਸਕਦੇ ਹੈਗੇ ਆ, 7 days a week, from 7 a.m. in the morning till 10 p.m. at night, 7 days a week you can call on the 0203 number. ਤੇ ਮੇਰੀ ਟੀਮ ਤੁਹਾਡੀ ਹੈਲਪ ਕਰ ਦੂਗੀ, ਤੁਹਾਡੀ ਮਦਦ ਕਰ ਦੂਗੀ। they will arrange a date, time, place for us to meet or speak. ਫਿਰ ਉਸ ਹਿਸਾਬ ਦੇ ਨਾਲ ਅਸੀਂ ਗੱਲ ਕਰ ਸਕਾਂਗੇ, ਅਸੀਂ ਮਿਲ ਸਕਾਂਗੇ ਐਂਡ ਮੈਂ ਤੁਹਾਡੀ ਹੈਲਪ ਕਰ ਸਕੂੰਗੀ। ਪਰ ਜਿਸ ਵੇਲੇ ਤੁਸੀਂ ਮੇਰੇ ਨਾਲ ਆਫਰ ਵੀ ਗੱਲ ਕਰਨ ਆਉਂਦੇ ਆ, ਮੈਨੂੰ ਮਿਲਣ ਆਉਂਦੇ ਹੈਗੇ, ਮੇਰੀ ਇਹੀ ਰਿਕੁਐਸਟ ਹੈ ਕਿ ਆਪਣੇ ਸਾਰੇ ਸਵਾਲ, ਆਪਣੇ ਕੁਐਸਚਨ ਤੁਸੀਂ ਲਿਖ ਕੇ ਲੈ ਕੇ ਆਈਓ, so you've got all your questions written down, so that I can do my best to help you in every way I can. But at the end of the day, I can only help you so much. ਬਹੁਤ ਇੰਪੋਰਟੈਂਟ ਹੈਗਾ ਆ ਕਿ ਤੁਸੀਂ ਆਪਣੀ ਲਾਈਫ ਨੂੰ ਪੋਜ਼ਿਟਿਵ ਬਣਾਉਣਾ ਆ, ਸਟਰੋਂਗ ਬਣਾਉਣਾ ਆ। ਇਫ ਯੂ ਅਨਸ਼ੋਰ ਅਬਾਊਟ ਐਨੀਥਿੰਗ, ਗਿਵ ਮੀ ਅ ਕਾਲ, ਲੈਟ ਮੀ ਨੋ ਵਾਟ ਇਟ ਇਜ਼ ਦੈਟ ਯੂ ਵਾਂਟ ਹੈਲਪ ਵਿਦ। ਤੇ ਜਿੰਨੀ ਵੀ ਮੇਰੇ ਕੋਲ ਹੋ ਸਕੇ ਤੁਹਾਡੀ ਮਦਦ ਤੇ ਤੁਹਾਡੀ ਹੈਲਪ ਜ਼ਰੂਰ ਕਰੂੰਗੀ। ਸਿੱਧਾ ਚੱਲਦੇ ਸੀ ਆਪਣੇ ਅਗਲੇ ਕਾਲਰ ਦੇ ਕੋਲ। ਹੈਲੋ ਹੈਲੋ, ਹਾਂਜੀ, ਹਾਊ ਕੈਨ ਆਈ ਹੈਲਪ ਯੂ? ਕਿੱਦਾਂ, ਠੀਕ ਹੋ? ਮੈਂ ਜਸਟ ਇਹ ਪੁੱਛਣਾ ਸੀ, ਐਕਚੁਅਲੀ ਮੈਂ ਆਪਣੇ ਵੀਜ਼ੇ ਵਾਸਤੇ ਬਹੁਤ ਵਾਰ ਟਰਾਈ ਕੀਤਾ ਹੈ ਜੈਨੂਇਨ ਵੇ ਨਾਲ, ਤੇ ਆਲਵੇਜ਼ ਮੇਰਾ ਕੋਈ ਨਾ ਕੋਈ ਪ੍ਰੋਬਲਮ ਆ ਰਹੀ ਹੈ। ਮੇਰਾ ਪਰਸੋਂ ਇੰਟਰਵਿਊ ਹੈ ਤੇ ਮੈਂ ਚਾਹੁੰਦੀ ਹਾਂ ਕਿ ਸਭ ਕੁਝ ਠੀਕ ਹੋਵੇ। ਤੁਸੀਂ ਦੱਸ ਸਕਦੇ ਹੋ ਕਿ ਹੋ ਸਕਦਾ ਕੁਝ ਠੀਕ?
ਜੀ तर ਇੰਟਰਵਿਊ ਕਿੰਨੇ ਟਾਈਮ ਦਾ ਉਹਨਾਂ ਨੇ ਦੱਸਿਆ ਤੁਹਾਨੂੰ ਕੁਝ? ਹਾਂਜੀ ਕਿੰਨੇ ਵਜੇ? ਹਾਂ 9 ਵਜੇ। 9 ਵਜੇ ਦਾ ਓਕੇ। ਤੁਸੀਂ ਇੱਦਾਂ ਕਰਨਾ, ਇਹੀ ਗੱਲ ਤੁਸੀਂ ਆਪਣੇ ਮਨ 'ਚ ਰੱਖਣਾ, ਮੈਨੂੰ ਸਟਾਪ ਕਹਿ ਦੇਣਾ, ਮੈਂ ਕਾਰਡ ਸੇ ਤੁਹਾਨੂੰ ਦੱਸ ਦੇਣੀ ਹੈ। ਸ਼ੁਰੂ ਕਰਦੀ ਹਾਂ ਜੀ। ਹਾਂਜੀ ਸਟਾਪ। ਅੱਛਾ ਜੀ, ਆ ਹੋ ਗਿਆ ਪਹਿਲਾ ਕਾਰਡ ਤੁਹਾਡਾ, ਤੇ ਇੱਕ ਵਾਰੀ ਹੋਰ ਕਹਿ ਦੇਣਾ ਪਲੀਜ਼। ਸਟਾਪ। परफेक्ट, आ हो गया तेरा सेकंड कार्ड, तो एक बारी और कह देना प्लीज। स्टॉप। अच्छा जी, आ हो गया तेरे 3 कार्ड। मैं तो कर दी कुछ एक्स्ट्रा कार्ड्स भी इकट्ठे कर दी कि डिटेल्स दस सका। ओके देखो, मैं इन्नी चीज़ तुहानूं जरूर कहना चाहूँगी, तुसीं हुण मैनूं दसता हैगा कि तुहाडा इंटरव्यू हैगा आ, ਆਪਾਂ ਨੇ ਹੋਰ ਕਿਸੇ ਨਾਲ ਗੱਲ ਨਹੀਂ ਕਰਨੀ ਹੈਗੀ। ਐਕਚੁਅਲੀ ਮੇਰੇ ਫਰੈਂਡਸ ਨੂੰ ਤਾਂ ਸਾਰਿਆਂ ਨੂੰ ਪਤਾ ਹੈ। ਓ ਨੋ, ਕਿਉਂਕਿ ਤੁਹਾਡੀ ਸਭ ਤੋਂ ਵੱਡੀ ਪ੍ਰੋਬਲਮ ਪਤਾ ਕਿ ਤੁਹਾਡੇ ਹਰ ਇੱਕ ਕੰਮ 'ਚ ਰੁਕਾਵਟ ਪੈਂਦੀ ਹੈ, ਤੁਸੀਂ ਦੱਸ ਦਿੰਦੇ ਆ। ਓਕੇ ਹੈ ਨਾ, ਅਸੀਂ ਅੱਗੇ ਤੋਂ ਕੋਈ ਗੱਲ ਕਿਸੇ ਨੂੰ ਕਹਿਣੀ ਨਹੀਂ ਹੈ, ਕਿਸੇ ਨੂੰ ਦੱਸਣੀ ਨਹੀਂ ਹੈਗੀ। ਬਾਕੀ ਮੈਂ ਤੁਹਾਨੂੰ ਇਹ ਚੀਜ਼, ਕਿਉਂਕਿ ਅਨਫੋਰਚੂਨੇਟਲੀ ਮੇਰੇ ਕੋਲ ਸ਼ੋਅ ਦੇ ਲਈ ਹੁਣ ਟਾਈਮ ਮੇਰਾ ਫਿਨਿਸ਼ ਹੋ ਗਿਆ ਹੈਗਾ, ਤੁਸੀਂ ਇੱਦਾਂ ਕਰ ਲੈਣਾ, ਤੁਸੀਂ ਜੇ ਮੈਨੂੰ ਈਮੇਲ ਕਰ ਸਕਦੇ ਹੈਗੇ ਆ ਨਾ, ਡੈਫੀਨਿਟਲੀ ਮੈਨੂੰ ਈਮੇਲ ਕਰ ਲੈਣਾ, ਤੇ ਈਮੇਲ ਰਾਹੀਂ ਜਿੰਨੀ ਵੀ ਮੇਰੇ ਕੋਲ ਹੋ ਸਕੇ ਮੈਂ ਤੇਰੀ ਹੈਲਪ ਜ਼ਰੂਰ ਕਰੂੰਗੀ। ਨਹੀਂ ਤਾਂ ਕੱਲ ਪਰਸੋਂ ਹੀ ਹੈ ਨਾ, ਪਰਸੋਂ ਇੰਟਰਵਿਊ ਹੈ। ਹਾਂ, ਕਿਉਂਕਿ ਪਰਸੋਂ ਇੰਟਰਵਿਊ ਹੈ ਨਾ, ਤਾਂ ਹੀ ਮੈਂ ਤੁਹਾਨੂੰ ਕਹਿ ਰਹੀ ਕਿ ਮੈਨੂੰ ਈਮੇਲ ਕਰ ਲਓ, ਈਮੇਲ ਮੈਨੂੰ ਤੁਸੀਂ ਕਰ ਲਓ, ਜਿੰਨੀ ਵੀ ਮੇਰੇ ਕੋਲ ਹੋ ਸਕੇ ਨਾ ਮੈਂ ਤੇਰੀ ਹੈਲਪ ਜ਼ਰੂਰ ਕਰੂੰਗੀ। ਜਾਂ ਫਿਰ ਤੁਸੀਂ ਮੇਰੀ ਟੀਮ ਦੇ ਨਾਲ ਤੁਸੀਂ ਕੱਲ ਸਵੇਰ ਨੂੰ ਕੰਟੈਕਟ ਕਰ ਲੈਣਾ, ਉਹਨਾਂ ਨੂੰ ਕਹਿ ਲੈਣਾ, ਚਾਹੇ ਤੁਸੀਂ ਐਮਰਜੈਂਸੀ 'ਚ ਗੱਲ ਕਰਨਾ ਚਾਹੁੰਦੇ ਆ, ਜਿੰਨੀ ਵੀ ਮੇਰੇ ਕੋਲ ਹੋ ਸਕੇ ਮੈਂ ਤੇਰੀ ਹੈਲਪ ਜ਼ਰੂਰ ਕਰੂੰਗੀ। ਪਰ ਕੋਸ਼ਿਸ਼ ਕਰੋ ਜ਼ਿਆਦਾ ਲੋਕਾਂ ਨੂੰ ਦੱਸਣਾ ਨਹੀਂ ਹੁਣ ਇਹਦੇ ਬਾਰੇ 'ਚ। ਓਕੇ ਹੈ ਨਾ, ਥੈਂਕ ਯੂ ਸੋ ਮਚ, ਗॉड ਬਲੈਸ ਯੂ। ਤੇ ਹਾਂਜੀ, ਅੱਜ ਦੇ ਸ਼ੋਅ ਦੇ ਲਈ ਮੇਰੇ ਕੋਲ ਇੰਨਾ ਹੀ ਟਾਈਮ ਸੀਗਾ, ਜਿਹਨਾਂ ਦੀ ਕੋਲਸ ਨਹੀਂ ਲੈ ਸਕੀ, ਤੇਰੇ ਕੋਲੋਂ ਮਾਫੀ ਮੰਗਦੀ ਹਾਂ। ਆਲ ਸੀ ਯੂ ਗਾਇਸ ਟੁਮਾਰੋ ਐਟ Keep in touch with friends and family across Europe with Leica Mobile's new EU Plus bundle for only £35. EU Plus bundle gives you unlimited calls to the UK and Europe, 3 gigabytes of data and unlimited text to the UK. And the best news is your minutes, data and texts are valid when you travel to Leica Mobile countries. To buy this bundle, text 535 to 3535. Order your free SIM at leicamobile.co.uk today. Terms and conditions apply. हेस्टन हाइड वेस्ट लंदन के सबसे शानदार होटल्स में से एक, with 303 air conditioned rooms and suites, one of the largest banquet spaces in London, meeting room for up to 1200 people, conferences, musical function, weddings या कोई भी गैदरिंग, मनपसंद भोजन, शानदार आयोजन और बेहतरीन वेन्यू, 400 गाड़ियों की पार्किंग के साथ। Heston Hyde. For bookings, call 0208 572 1818. Hi, this is Anil Kapoor and you're watching MATV. नमस्कार, आदाब। सरहद के दो रुख के शुमारे में आप सभी नाजरीन का इस्तकबाल है। आइए सबसे पहले नजर डालते हैं सुर्खियों पर। मकबूजा कश्मीर में हुकूमत की कारकर्दगी से नाराज है आवाम।
गिलगित बल्तिस्तान के अवाम जान बचाने वाले अद्वियात के बहरान का शिकार। और जदीद तकनीक के इस्तेमाल से रियासत जम्मू कश्मीर के सरकारी दफ्तरों में तेजी से हो रहे हैं काम। मकबूजा कश्मीर में राजा फारूक हैदर की हुकूमत जब से इक़्तिदार में आई है तब से लगातार सुर्खियों में बनी रहती है, अपने अच्छे कामों को लेकर नहीं बल्कि बदउनवानी, मफाद परस्ती और भाई भतीजवाद को लेकर। हालत ये है कि जिन मुद्दों को फारूक हैदर हिज़्ब इख्तिलाफ में रहकर उठाते थे, उस दौर की हुकूमत को तनकीद का निशाना बनाते थे, आज वही सब काम खुद उनकी हुकूमत कर रही है। मकबूजा कश्मीर हुकूमत के किरदार पर लगातार उंगली उठ रही है, लेकिन बदउनवानी में गले तक डूबी हुकूमत को मानो किसी इल्जाम की परवाह ही नहीं है। मकबूजा कश्मीर की राजा फारूक हैदर की हुकूमत सवालों के घेरे में है। हुकूमत को इक़्तिदार में आए 8 माह से ज्यादा का अरसा गुजर चुका है, लेकिन अब तक अवाम की फलाह बहबूद से मुतालिक एक भी काम हुकूमत नहीं कर सकी है। अवाम और हिज़्ब इख्तिलाफ की जमातें राजा फारूक हैदर को उनके वादों की याद दिला रहे हैं।